हाँ जी, सारिਆਂ ਨੂੰ प्यार भरी सत श्री अकाल। ਅੱਜ ਦਾ ਪੋਡਕਾਸਟ ਬੜਾ ਸਪੈਸ਼ਲ ਹੋਣ ਵਾਲਾ ਹੈ। ਐਕਟਰ ਸਿੰਗਰਾਂ ਦੀ ਤੇ ਹਰ ਕੋਈ ਇੰਟਰਵਿਊ ਲੈਂਦਾ, ਉਹਨਾਂ ਨਾਲ ਪੋਡਕਾਸਟ ਕਰਦਾ। ਅਸੀਂ ਸੋਚਿਆ ਕਿਉਂ ਨਾ ਇੱਕ ਆਮ ਨਾਗਰਿਕ ਨੂੰ ਲਿਆਂਦਾ ਜਾਵੇ। ਸਾਡੀ ਜ਼ਿੰਦਗੀ ਦੇ ਵਿੱਚ ਜਦੋਂ ਵੀ ਅਸੀਂ ਕੈਨੇਡਾ, ਅਮਰੀਕਾ, ਬਾਹਰਲੇ ਮੁਲਕਾਂ 'ਚ ਜਾਂਦੇ ਹਾਂ ਜਾਂ ਵਿਆਹ ਸ਼ਾਦੀ ਹੁੰਦੀ ਹੈ, ਉਦੋਂ ਆਪਾਂ ਟੈਕਸੀ ਬੁਲਾਈ ਦੀ। ਡਰਾਈਵਰ ਵੀਰ ਆਉਂਦਾ, ਸਾਰੇ ਘਰ ਦੇ ਰੋਂਦੇ ਹੁੰਦੇ ਨੇ, ਪੁੱਤ ਸਾਡਾ ਬਾਹਰ ਚੱਲਾ, ਪਰ ਇੱਕ ਟੈਕਸੀ ਵਾਲਾ ਵੀਰ ਹੁੰਦਾ ਜਿਹੜਾ ਨਹੀਂ ਰੋਂਦਾ ਹੁੰਦਾ। ਪਤਾ ਨਹੀਂ ਕਿਉਂ ਨਹੀਂ ਰੋਂਦਾ ਹੁੰਦਾ, ਪੁੱਛਾਂਗੇ ਅੱਜ। ਬਾਕੀ ਜਦੋਂ ਵਿਆਹ ਸ਼ਾਦੀ 'ਚ ਜਾਓ, ਕੁੜੀਆਂ ਵੀ ਬਹੁਤ ਡਿਸਟਰਬ ਕਰਦੀਆਂ, ਵੀਰੇ ਆਹ ਗਾਣਾ ਲਾ ਦੇ, ਵੀਰੇ ਆਹ ਗਾਣਾ ਲਾ ਦੇ। ਉਹ ਵਿਚਾਰਾ ਬੋਂਦਲ ਜਾਂਦਾ, ਮੈਂ ਕਿੱਥੇ ਆ ਗਿਆ। ਅਤੇ ਅੱਜ ਸਾਡੇ ਨਾਲ ਵੀਰ ਨੇ ਪੰਜਾਬ ਤੋਂ, ਮਿੰਟੂ ਵੀਰ, ਜਿਨ੍ਹਾਂ ਦੀ ਆਪਣੀ ਟੈਕਸੀ ਹੈ, ਪਤਾ ਨਹੀਂ ਆਪਣੇ ਡਰਾਈਵਰ ਨੇ, ਕੋਈ ਪਤਾ ਨਹੀਂ ਸਾਨੂੰ। ਉਹਨਾਂ ਕੋਲੋਂ ਪੁੱਛਾਂਗੇ। ਸਭ ਤੋਂ ਪਹਿਲਾਂ ਮੈਂ ਫਰੈਸ਼ੀ ਭਾਜੀ ਸਤਿ ਸ੍ਰੀ ਅਕਾਲ ਬੁਲਾਉਂਦੇ ਰਹਿੰਦੇ ਨੇ, ਉਹਨਾਂ ਦੀ ਆਪਾਂ ਅੱਜ ਸਤਿ ਸ੍ਰੀ ਅਕਾਲ ਨਹੀਂ ਲੈਣੀ, ਆਪਾਂ ਸਿੱਧਾ ਚੱਲਦੇ ਮਿੰਟੂ ਭਾਜੀ ਕੋਲ। ਸਤਿ ਸ੍ਰੀ ਅਕਾਲ ਮਿੰਟੂ ਭਾਜੀ। ਸਤਿ ਸ਼੍ਰੀ ਅਕਾਲ ਵੀਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਆਮ ਜੇ ਡਰਾਈਵਰ ਬੰਦੇ ਨੂੰ ਮੂਹਰੇ ਲਿਆਂਦਾ, ਬਹੁਤ ਧੰਨਵਾਦ ਤੁਹਾਡਾ। ਨਹੀਂ ਨਹੀਂ, ਕੋਈ ਚੱਕਰ ਨਹੀਂ। ਉਹ ਨਹੀਂ, ਅਸੀਂ ਵੀ ਆਮ ਜਿਹੇ ਹੀ ਆ ਭਾਜੀ, ਇਹਦੇ 'ਚ ਕੋਈ ਗੱਲ ਨਹੀਂ ਹੈ। ਤੁਸੀਂ ਇੱਦਾਂ ਨਾ ਤੁਸੀਂ ਗੱਲ ਵਧੀਆ ਕੀਤੀ, ਸਾਹਮਣੇ ਲਿਆਂਦਾ ਵੀ ਡਰਾਈਵਰ ਬੰਦੇ ਨੂੰ ਕੋਈ ਨਹੀਂ ਲਿਆਉਂਦਾ, ਤੁਸੀਂ ਲਿਆਂਦਾ, ਬਹੁਤ ਸੋਹਣੀ ਗੱਲ ਕੀਤੀ। ਨਹੀਂ ਨਹੀਂ, ਇਹ ਜਿਹੜੇ ਡਰਾਈਵਰ ਵੀਰ ਨੇ ਨਾ, ਸਾਡੀ ਜ਼ਿੰਦਗੀ ਦਾ ਬੜਾ ਅਹਿਮ ਹਿੱਸਾ ਨੇ। ਮੈਂ ਜਿੱਦਾਂ ਕਿਹਾ ਨਾ, ਅਸੀਂ ਏਅਰਪੋਰਟ 'ਤੇ ਜਾਣਾ ਹੋਵੇ ਤਾਂ ਵੀ ਟੈਕਸੀ ਫੋਨ ਲਾਈਦਾ, ਕੋਈ ਘਰ 'ਚ ਬਿਮਾਰ ਹੋ ਜੇ, ਹਸਪਤਾਲ ਲੈ ਕੇ ਜਾਣਾ ਹੋਵੇ ਤਾਂ ਡਰਾਈਵਰ ਨੂੰ ਫੋਨ ਲਾਈਦਾ। ਫਰੈਸ਼ੀ ਭਾਜੀ, ਤੈਨੂੰ ਕੋਈ ਯਾਦ ਹੈ ਆਪਣੀ ਜ਼ਿੰਦਗੀ ਦੀ ਘਟਨਾ ਜਿੱਥੇ ਤੁਸੀਂ ਟੈਕਸੀ ਕੀਤੀ ਹੋਵੇ? ਹਾਂਜੀ, ਬਹੁਤ ਵਾਰੀ ਭਾਜੀ, ਬਹੁਤ ਵਾਰੀ। ਜਦੋਂ ਮੈਂ ਕੈਨੇਡਾ ਆਇਆ ਸੀਗਾ, ਨਵਾਂ ਮਗੀ ਆਉਣਾ ਹੀ ਸੀ ਵੀਜ਼ਾ ਲਵਾਉਣ ਤੋਂ ਪਹਿਲਾਂ ਵੀ, ਤਾਂ ਇੱਕ ਮੈਡੀਕਲ ਨਹੀਂ ਹੁੰਦਾ, ਉਹ ਵੀ ਮੈਂ ਮੈਡੀਕਲ ਕਰਵਾਉਣ ਭਰਾ ਟੈਕਸੀ ਕਰਾ ਕੇ ਗਿਆ ਸੀ ਲੁਧਿਆਣੇ, ਕਿਉਂਕਿ ਜਾਣਾ ਪੈਂਦਾ ਕਦੇ ਕਦੇ ਬੰਦੇ ਨੂੰ ਐਮਰਜੈਂਸੀ ਹੈ ਨਾ, ਕਿਤੇ ਲੇਟ ਹੋ ਗਿਆ ਸੀ ਕੁਛ ਵੀ। ਅਤੇ ਉੱਦਾਂ ਵੀ ਬੰਦਾ ਯਾਰ ਮੇਨ ਜਾਂ ਕੈਨੇਡਾ ਆਉਣ ਲੱਗਿਆ ਹੀ ਮੇਨ ਹੁੰਦਾ ਸਫ਼ਰ, ਜਦੋਂ ਸਾਰੇ ਘਰ ਦੇ ਛੱਡਣ ਜਾਂਦੇ ਨੇ। ਆਪ ਗੱਡੀ ਚਲਾਉਣ ਨੂੰ ਕਿਹੜਾ ਦਿਲ ਕਰਦਾ ਉਦੋਂ ਟੈਕਸੀ ਕਰਾ ਕੇ ਜਾਂਦਾ ਬੰਦਾ। ਅੱਛਾ ਮਿੰਟੂ ਵੀਰ, ਇਹ ਤੁਹਾਡੀ ਆਪਣੀ ਟੈਕਸੀ ਹੈ ਕਿ ਜਾਂ ਤੁਸੀਂ ਡਰਾਈਵਰ ਹੋ? ਹਾਂਜੀ, ਆਪਣੀ ਹੈ ਜੀ, ਆਪਣੀ ਟੈਕਸੀ ਹੈ ਜੀ। ਠੀਕ। ਕਿੰਨੀਆਂ ਟੈਕਸੀਆਂ ਤੁਹਾਡੀਆਂ ਆਪਣੀਆਂ? ਦੋ ਆ ਵੀਰ ਜੀ ਆਪਣੇ ਕੋਲੇ ਗੱਡੀਆਂ, ਇੱਕ ਛੋਟੀ ਗੱਡੀ ਰੱਖੀ ਹੈ, ਇੱਕ ਵੱਡੀ ਰੱਖੀ ਆ। ਕਿਹੜੀਆਂ ਵਧੀਆ ਕੰਮ ਚੱਲਦਾ। ਛੋਟੀ ਵੱਡੀ ਕਿਹੜੀ ਗੱਡੀ ਆਪਣੇ ਕੋਲੇ ਵੀਰ ਜੀ? ਇਹ ਟੋਇਟਾ ਦੀ ਨਵੀਂ ਗੱਡੀ ਆਈ ਆ, 7 ਸੀਟਰ, ਰੋਮਿਓਨ ਕਹਿੰਦੇ ਉਹਨੂੰ, ਆਰਟਗਾ ਵਾਂਗੂ ਆ ਉਹ ਆ। ਅਤੇ ਇੱਕ ਆਪਣੇ ਕੋਲ ਗਲਾਂਜਾ ਆਟੋਮੈਟਿਕ ਗੱਡੀ ਰੱਖੀ ਛੋਟੀ, 5 ਸੀਟਰ। ਅੱਛਾ, ਅਤੇ ਡਰਾਈਵਰ ਬਣੇ ਨੂੰ ਕਿੰਨੇ ਚਿਰ ਹੋ ਗਏ ਨੇ, ਜਿਹੜੇ ਮਤਲਬ ਕਿ ਆਹ ਕੰਮ ਕਰਦੇ ਨੂੰ ਤੁਹਾਨੂੰ? ਆਪਾਂ ਨੂੰ ਵੀਰੇ ਵੈਸੇ ਤਾਂ 5 ਸਾਲ ਹੋ ਗਏ ਆ, ਅਤੇ ਜ਼ਿਆਦਾ ਯਾਨੀ ਕਿ ਇਹ ਟਾਈਮ 'ਚ ਆਏ ਨੂੰ ਆਪਾਂ ਨੂੰ 3 ਸਾਲ ਹੋ ਗਏ ਆ। ਠੀਕ ਠੀਕ। ਅਤੇ ਮਿੰਟੂ ਵੀਰ, ਹੁਣ ਤੱਕ ਕਿੰਨੇ ਕੁ ਗੇੜੇ ਲਾ ਲਏ ਨੇ ਦਿੱਲੀ ਏਅਰਪੋਰਟ ਦੇ ਤੁਸੀਂ? ਦਿੱਲੀ ਦੇ ਵੀਰੇ ਲੱਗ ਹੀ ਗਿਆ ਹੁਣ 350 ਗੇੜਾ ਮੇਰੇ ਹਿਸਾਬ ਨਾਲ। ਅੱਛਾ, ਅਤੇ ਇਹ ਕਿੰਨਾ ਪੈਸਾ ਲੈਂਦਾ ਤੁਸੀਂ ਹੁਣ ਦਿੱਲੀ ਤੋਂ, ਆਪਣਾ ਪੰਜਾਬ ਤੋਂ ਦਿੱਲੀ ਜਾਣ ਲੱਗਿਆ? ਆਪਣੇ ਵੀਰੇ ਜਿੱਦਾਂ ਮੇਰੇ ਇੱਥੋਂ ਮੋਗੇ ਤੋਂ ਕਹਿ ਲਓ ਵੀ 10,000 ਰੁਪਈਆ ਵਾ ਵੱਡੀ ਗੱਡੀ ਦਾ। ਅੱਛਾ। ਅਤੇ ਪਾਰਕਿੰਗ ਅਗਲੇ ਦੀ ਹੁੰਦੀ ਆ, ਜਿੱਦਾਂ ਸਵਾਰੀ ਦੀ ਹੁੰਦੀ ਹੈ ਪਾਰਕਿੰਗ। ਆਉਣ ਜਾਣ ਦਾ 10,000 ਰੁਪਇਆ ਹੈ? ਹਾਂਜੀ ਹਾਂਜੀ, ਆਉਣ ਜਾਣ ਦਾ। ਠੀਕ। ਅਤੇ ਪਾਰਕਿੰਗ ਅਗਰ ਸਵਾਰੀ ਦੀ ਹੁੰਦੀ, ਕਿਉਂਕਿ ਕਈ ਵਾਰੀ ਨਾ ਉਹ ਕਹਿੰਦੇ ਵੀ ਬਾਈ ਜਹਾਜ਼ ਤੋਰ ਕੇ ਜਾਣਾ ਆਪਾਂ। ਅੱਛਾ। ਅਤੇ ਫਿਰ ਬਾਅਦ ਪਾਰਕਿੰਗ 650-700 ਪੈ ਜਾਂਦੀ ਹੈ। ਬਹੁਤ ਸਵਾਰੀਆਂ ਇੱਦਾਂ ਦੀਆਂ ਮਿਲਦੀਆਂ ਵੀ ਜਹਾਜ਼ ਤੋਰ ਕੇ ਜਾਣਾ ਅਸੀਂ। ਮਿੰਟੂ ਵੀਰ, ਜਿਹੜਾ ਸਾਡਾ ਮੇਨ ਸਵਾਲ ਸੀ ਨਾ, ਪਹਿਲਾ ਸਵਾਲ ਹੀ ਉਹ ਇਹ ਵੇ ਕਿ ਜਦੋਂ ਫੋਨ ਲਾਉਂਦੇ ਨੇ ਤੁਹਾਨੂੰ ਬੰਦੇ ਕਿ ਕੈਨੇਡਾ ਜਾਣਾ ਹੈ, ਏਅਰਪੋਰਟ 'ਤੇ ਸਾਨੂੰ ਛੱਡਣ ਜਾਵੀਂ, ਦਿੱਲੀ ਜਾਂ ਅੰਬਰਸਰ, ਅਤੇ ਉਹ ਸਾਰੇ ਪਹਿਲੀ ਵਾਰੀ ਵੀਰ ਤੁਰਦਾ ਹੈ ਨਾ ਪ੍ਰਦੇਸ਼ ਨੂੰ, ਸਾਰੇ ਰੋਂਦੇ ਨੇ, ਹਾਂ ਮਾਂ ਪੁੱਤਰ ਮਰ ਜਾ। ਅਤੇ ਜਿਹੜਾ ਡਰਾਈਵਰ ਵੀਰ ਹੁੰਦਾ ਉਹ ਕਿਉਂ ਨਹੀਂ ਰੋਂਦਾ? ਉਹਨੂੰ ਪੈਸੇ ਮਿਲਣੇ ਹੁੰਦੇ ਵੀਰੇ। ਸਾਨੂੰ ਵਾਕਈ ਗੱਲ ਪੈਸੇ ਵੀ ਮਿਲਣੇ ਹੁੰਦੇ, ਇੱਕ ਸਾਡੀ ਜ਼ਿੰਮੇਵਾਰੀ ਹੁੰਦੀ ਵੀ ਬੰਦੇ ਨੂੰ ਪਹੁੰਚਾਉਣਾ ਟਾਈਮ 'ਤੇ। ਸਾਡਾ ਧਿਆਨ ਹੀ ਉੱਧਰ ਹੁੰਦਾ ਸਹੀ ਮੈਨੇ ਤਾਂ, ਵੀ ਆਪਾਂ ਟਾਈਮ 'ਤੇ ਤੁਰ ਜਾਈਏ, ਕਿਉਂਕਿ ਟਾਈਮ 'ਤੇ ਪਹੁੰਚਾ ਦੇਈਏ। ਸਾਡਾ ਧਿਆਨ ਉੱਧਰ ਡਿਵਰਟ ਹੁੰਦਾ ਉਸ ਟਾਈਮ। ਅੱਛਾ। ਤਾਂ ਕਰਕੇ ਨਹੀਂ ਰੋਂਦਾ। ਬਾਕੀ ਸਾਡਾ ਹੁਣ ਆਦਤ ਬਣ ਗਈ ਵੀਰੇ, ਕਿੰਨਿਆਂ ਨੂੰ ਤਾਂ ਚੜਾ ਆਏ ਆ। ਹਾਂ, ਢੀਠ ਜਿਹਾ ਹੋ ਜਾਂਦਾ ਬੰਦਾ। ਢੀਠ ਹੋ ਜਾਂਦਾ, ਸਹੀ ਗੱਲ ਆ। ਇਹ ਵੀ ਗੱਲ ਬੰਦਾ ਰੋਜ਼ ਹੀ ਰੋਂਦਾ ਹੀ ਰਹੂਗਾ। ਉਹੀ ਗੱਲ ਆ। ਫਿਰ ਤਾਂ ਜੇ ਆਪ ਰੋਣ ਲੱਗ ਗਿਆ, ਸਾਡੇ ਨਾਲ ਕਿਸੇ ਨੇ ਤੁਰਨਾ ਵੀ ਨਹੀਂ ਨਾ, ਉਹਨੇ ਕਹਿਣਾ ਬਾਈ ਤੁਸੀਂ ਤਾਂ ਆਪ ਰੋਈ ਜਾਂਦੇ, ਸਾਨੂੰ ਕਿਵੇਂ ਸਿਰੇ ਲਾਓਗੇ। ਨਹੀਂ, ਭਾਜੀ ਨਾਲ ਇੰਟਰਵਿਊ ਸ਼ੁਰੂ ਹੋਣ ਤੋਂ ਪਹਿਲਾਂ ਆਪਾਂ ਕਾਲ 'ਤੇ ਗੱਲ ਕਰਦੇ ਸੀ, ਅਤੇ ਮੈਂ ਕਿਹਾ ਭਾਜੀ ਕੰਮ ਕਾਰ ਕਿੱਦਾਂ ਚੱਲਦਾ? ਅਤੇ ਭਾਜੀ ਕਹਿੰਦੇ ਯਾਰ ਹੁਣ ਕੈਨੇਡਾ ਵੀਜ਼ੇ ਘਟੇ ਨੇ ਲੱਗਣੇ, ਅਤੇ ਕਹਿੰਦੇ ਹੁਣ ਗੇੜੇ ਘੱਟ ਗਏ ਨੇ ਕਦੇ ਉੱਧਰ ਦੇ। ਭਾਜੀ ਕਿੰਨਾ ਕੁ ਫਰਕ ਪਿਆ ਵੀਜ਼ਿਆਂ ਦੇ ਕਰਕੇ? ਲੋਕਾਂ ਦਾ ਕਰੇਜ਼ ਘੱਟ ਗਿਆ ਕੈਨੇਡਾ ਦਾ? ਬਹੁਤ ਫਰਕ ਪਿਆ ਵੀਰੇ। ਇਸ ਵਾਰੀ ਤਾਂ ਸਮਝ ਲਓ ਵੀ ਬਹੁਤ ਜ਼ਿਆਦਾ ਫਰਕ ਪਿਆ, ਥੋੜ੍ਹਾ ਨਹੀਂ। ਵੀ ਮੈਂ ਸਿਰਫ ਇੱਕ ਗੇੜਾ ਲਾਇਆ ਜਿੱਦਾਂ ਸਟੂਡੈਂਟ ਦਾ, ਵੈਸੇ ਤਾਂ ਗੇੜੇ ਲੱਗੀ ਜਾਂਦੇ, ਜਿੱਦਾਂ ਕਹਿ ਲਓ ਵੀ ਟੂਰਿਸਟ ਜਾਂਦੇ ਆ ਜਾਂਦੇ ਆ। ਹੁਣ ਟੂਰਿਸਟ ਗਏ ਸੀ, ਉਹ ਆ ਰਹੇ ਆ ਵਾਪਸ।
ਪਰ ਜੇ ਕਹਿ ਲਾਂ ਵੀ ਸਟੂਡੈਂਟ ਸਰ ਮੈਂ ਇੱਕ ਹੀ ਛੱਡ ਕੇ ਆਇਆ ਆ ਯਾਰ ਕਿ ਹੁਣ ਜਿਹੜਾ ਮਹੀਨਾ ਲੰਘਿਆ ਸਤੰਬਰ 'ਚ ਕਿਉਂਕਿ ਸਟੂਡੈਂਟ ਜਾਂਦੇ ਨਾ ਬਹੁਤ ਜ਼ਿਆਦਾ ਫਰਕ ਪਿਆ। ਮੈਂ ਕਿਹਾ ਇੱਕ ਗੱਲ ਕੱਢਦੇ ਆ ਕਿ ਦੇਖ ਲਓ ਆਪਾਂ ਕਹਿੰਦੇ ਕਿ ਏਜੰਟ ਹੀ ਪੈਸੇ ਕਮਾਉਂਦੇ ਨੇ ਵੀਜ਼ਾ ਬਾਹਰ ਭੇਜ ਕੇ ਜਾਂ ਕੋਈ ਹੋਰ ਪੈਸੇ ਕਮਾਉਂਦਾ ਜਾਂ ਲੋਕੀ ਬਾਹਰ ਕਮਾਉਣ ਜਾਂਦੇ ਨੇ। ਤੁਸੀਂ ਦੇਖ ਲਓ ਇੱਕ ਚੀਜ਼ ਨਾਲ ਕਿੰਨੇ ਲੋਕਾਂ ਦਾ ਰੋਜ਼ਗਾਰ ਜੁੜਿਆ ਹੁਣ ਬਸ ਵੀਜ਼ੇ ਕੱਟਣ ਕਰਕੇ ਭਾਈ ਦੇ ਗੇੜੇ ਘਟ ਗਏ ਨੇ। ਤੇ ਦੇਖ ਲਓ ਕਿੰਨੇ ਲੋਕਾਂ ਨੇ ਇਫੈਕਟ ਕਰਦੇ ਹੋਣਗੇ ਰਸਤੇ 'ਚ ਢਾਬਿਆਂ ਨੂੰ ਪਤਾ ਨਹੀਂ ਕਿੰਨਿਆਂ ਨੂੰ ਦੇਖ ਲਓ। ਹਾਂਜੀ ਢਾਬਿਆਂ ਨੂੰ ਵੀ ਕਮਾਈ ਹੁੰਦੀ ਆ। ਹਾਂ ਉਹ ਆਪਾਂ ਢਾਬਿਆਂ ਤੇ ਵੀ ਬਾਅਦ ਚਾਹਾਂਗੇ। ਢਾਬਿਆਂ ਨਾਲ ਵੀ ਬੜਾ ਗੂੜਾ ਰਿਸ਼ਤਾ ਹੁੰਦਾ ਡਰਾਈਵਰ ਵੀਰਾਂ ਦਾ। ਪਰ ਮਿੰਟੂ ਵੀਰ ਮੈਂ ਇਹ ਪੁੱਛਣਾ ਚਾਹੁੰਦਾ ਕਿ ਹੁਣ ਤੱਕ ਤੁਸੀਂ ਜ਼ਿਆਦਾ ਸਵਾਰੀਆਂ ਕਿਹੜੇ ਦੇਸ਼ ਨੂੰ ਛੱਡੀਆਂ ਨੇ? ਜ਼ਿਆਦਾ ਤਾਂ ਵੀਰੇ ਕੈਨੇਡਾ ਵਾਲੀਆਂ ਹੀ ਛੱਡੀਆਂ। ਇਟਲੀ ਨੂੰ ਹਾਂ ਇਟਲੀ ਨੂੰ ਵੀ ਛੱਡੇ ਆ ਬਹੁਤ ਘੱਟ ਛੱਡੇ ਆ ਕਿਉਂਕਿ ਇਟਲੀ ਨੂੰ ਮਤਲਬ ਤਕਰੀਬਨ ਛੱਡੇ ਆ ਮਤਲਬ ਜ਼ਿਆਦਾ ਕੈਨੇਡਾ ਵਾਲੀਆਂ ਛੱਡੀਆਂ ਭਰਾਵਾ। ਹਾਂ ਕਿਉਂਕਿ ਉਧਰ ਨੂੰ ਜ਼ਿਆਦਾ ਆਪਣੇ ਲੋਕ ਹੀ ਜ਼ਿਆਦਾ ਉੱਥੇ ਆ ਜੀ ਆਉਣ ਜਾਣ ਉਹਨਾਂ ਦਾ ਜ਼ਿਆਦਾ ਹੋਇਆ। ਇੱਕ ਟੂਰਿਸਟ ਜ਼ਿਆਦਾ ਜਾਂਦਾ ਹੀ ਮਤਲਬ ਕਹਿ ਲਓ ਵੀ ਕੈਨੇਡਾ ਨੂੰ ਜਾਂਦਾ 6-6 ਮਹੀਨਿਆਂ ਲਈ ਜਾਂ ਕੋਈ ਕਹਿ ਲਓ ਵਰਕ ਕਰਨ ਜਾਂਦੇ ਆ ਜਾਂ ਜਿੱਦਾਂ ਵੀ ਜਾਂਦੇ ਆ ਤੇ ਕੈਨੇਡਾ ਨੂੰ ਜ਼ਿਆਦਾ ਛੱਡੇ ਆ। ਤੁਸੀਂ ਵੀ ਗੱਡੀ ਦੇ ਝੰਡੇ ਲਾਏ ਫਿਰ ਵੱਖ ਵੱਖ ਦੇਸ਼ਾਂ ਦੇ ਹੈ ਜਦੋਂ ਲਾਉਂਦੇ ਹੁੰਦੇ ਟੈਕਸੀ ਵਾਲੇ ਛੋਟੇ ਛੋਟੇ ਝੰਡੇ ਹਰ ਦੇਸ਼ ਦੇ? ਹਾਂਜੀ ਪਰ ਮੈਂ ਨਹੀਂ ਲਾਏਗੇ ਮੈਂ ਥੋੜ੍ਹੀ ਸਿੰਪਲ ਰੱਖੀ ਆ ਵੀ ਸਿੰਪਲ ਸੋਹਣੀ ਲੱਗਦੀ ਆ ਪਰ ਕਈਆਂ ਵੀਰਾਂ ਦੇ ਬਹੁਤ ਲਾਏ ਹੁੰਦੇ ਆ। ਵਿੱਚ ਜ਼ਰੂਰ ਆਪਾਂ ਝੰਡਾ ਰੱਖਿਆ ਅਮਰੀਕਾ ਦਾ ਇੱਕ ਉਹ ਡੈਸ਼ਬੋਰਡ ਤੇ। ਠੀਕ ਹੈ ਡਰਾਈਵਰ ਵੀਰ ਆਪਾਂ ਇੱਕ ਹੋਰ ਬੜੀ ਗੱਲ ਨੋਟ ਕੀਤੀ ਕਿ ਜਦੋਂ ਡਰਾਈਵਰ ਵੀਰ ਗੱਡੀ 'ਚ ਬਹਿੰਦੇ ਨੇ ਨਾ ਤੇ ਸਭ ਤੋਂ ਪਹਿਲਾਂ ਮੱਥਾ ਟੇਕਦੇ ਨੇ। ਉਹ ਕੋਈ ਸਪੈਸ਼ਲ ਬਾਬਾ ਹੁੰਦਾ ਹੈ ਟੈਕਸੀ ਵੀਰਾਂ ਦਾ ਡਰਾਈਵਰ ਵੀਰਾਂ ਦਾ ਕਿ ਜਾਂ ਉਹ ਆਮ ਹੀ ਬਾਬਾ ਜਿਹਨੂੰ ਅਸੀਂ ਮੱਥਾ ਟੇਕਦੇ ਉਹਨੂੰ ਟੇਕ ਆਪਾਂ ਮੇਰੇ ਜਿਵੇਂ ਆਮ ਜਿਹੜਾ ਵਾਹਿਗੁਰੂ ਨੂੰ ਧਿਆ ਲਈਦਾ ਵੀ ਵਾਹਿਗੁਰੂ ਸੁੱਖ ਰੱਖੀ ਵੀ ਕੋਈ ਹਵੀ ਨਵੀ ਨਾ ਹੋਵੇ ਕਿਉਂਕਿ ਚਲੋ ਜਿਹੜਾ ਆਪਣੇ ਨਾਲ ਹਵੀ ਨਵੀ ਹੋਣੀ ਉਹ ਤਾਂ ਵੱਖਰੀ ਗੱਲ ਆ। ਜੇ ਆਪਾਂ ਕਿਸੇ ਨੂੰ ਛੱਡਣ ਚੱਲੇ ਹਾਂ ਆਪਣੀ ਜ਼ਿੰਮੇਵਾਰੀ ਹੁੰਦੀ ਹੈ ਇੱਕ ਵੀ ਟਾਈਮ ਤੇ ਪਹੁੰਚਾਉਣਾ ਹੈ ਨਾ। ਤੇ ਵਾਹਿਗੁਰੂ ਦਾ ਜੇ ਧਿਆ ਕੇ ਤੁਰ ਗਏ ਤਾਂ ਚਲੋ ਇੰਨੇ ਨਾਲ ਥੋੜ੍ਹਾ ਜਿਹਾ ਹੌਸਲਾ ਰਹਿੰਦਾ ਬੰਦੇ ਨੂੰ ਵੀ ਆਪਣੇ ਨਾਲ ਹੈਗਾ ਵਾਹਿਗੁਰੂ ਤੇ ਆਮ ਹੀ ਆਪਾਂ ਧਿਆਉਂਦੇ ਹਾਂ। ਹਾਂ ਕਈ ਸੋਚਣਗੇ ਵੀ ਇਹ ਕਿਹੜਾ ਕੁਐਸਚਨ ਹੈ ਬਾਬਾ ਤਾਂ ਇੱਕ ਹੀ ਹੁੰਦਾ ਪਰ ਨਹੀਂ ਹਰ ਇੱਕ ਨਾ ਵੱਖਰਾ ਵੱਖਰੇ ਬਾਬੇ ਵੀ ਹੁੰਦੇ ਨੇ ਜਿੱਦਾਂ ਕਈ ਮੈਂ ਵੇਖੇ ਵੱਖਰੇ ਵੱਖਰੇ ਜਿੱਦਾਂ ਸ਼ਰਾਬੀ ਕਾਹਨਦਾਸ ਬਾਬੇ ਨੂੰ ਧਿਆਉਂਦੇ ਨੇ ਸ਼ਰਾਬ ਪੀਣ ਤੋਂ ਪਹਿਲਾਂ ਹੈ ਨਾ। ਇੱਦਾਂ ਮੈਂ ਕਿਹਾ ਸ਼ਾਇਦ ਕੋਈ ਡਰਾਈਵਰ ਵੀਰਾਂ ਦਾ ਵੱਖਰਾ ਬਾਬਾ ਹੋਵੇ। ਫਰੈਸ਼ੀ ਭਾਜੀ ਆੜ ਦੋ ਕੋਈ ਸਵਾਲ ਪੁੱਛੋ ਚੋਂਦਾ। ਨਹੀਂ ਮੈਂ ਪੁੱਛਣਾ ਤਾਂ ਸੀਗਾ ਹੀ ਉਹੀ ਪਰ ਮੇਰਾ ਝੰਡੇ ਵਾਲਾ ਸਵਾਲ ਵਿੱਚੇ ਰਹਿ ਗਿਆ ਤੁਸੀਂ ਵਿੱਚ ਕੱਟਤਾ ਸਵਾਲ ਮੇਰਾ। ਮੈਂ ਪੁੱਛਣਾ ਸੀ ਝੰਡੇ ਦਾ ਕੀ ਲੌਜਿਕ ਹੁੰਦਾ ਜਾਂ ਤੁਸੀਂ ਉਹ ਚਾਹੁੰਦੇ ਕਿ ਉਹ ਦੇਸ਼ ਵਾਲਾ ਬੰਦਾ ਸਾਡੇ ਵੱਲ ਆ ਜਾਏ ਕਿ ਆ ਸਾਡੇ ਦੇਸ਼ ਝੰਡਾ ਲੱਗਾ ਹੈ? ਮੈਂ ਦੇਖਿਆ ਕਿਉਂਕਿ ਬੜੇ ਚਿਰ ਪਹਿਲਾਂ ਹਰਭਜਨ ਮਾਨ ਦੀ ਫਿਲਮ 'ਚ ਦੇਖਿਆ ਸੀ ਉਹਨੇ ਸਾਰੇ ਦੇਸ਼ਾਂ ਦੇ ਨਿੱਕੇ ਨਿੱਕੇ ਝੰਡੇ ਲਾਏ ਸੀਗੇ। ਝੰਡੇ ਵੀਰੇ ਹੁਣ ਐ ਨਾ ਵੀ ਇੱਕ ਉਹ ਦਿੱਖ ਜੀ ਬਣ ਜਾਂਦੀ ਆ ਗੱਡੀਆਂ ਦੀ ਵੀ ਇਹ ਟੈਕਸੀ ਗੱਡੀ ਜਾਂਦੀ ਆ ਸੋਹਣੀ ਲੱਗਦੀ ਆ। ਹੋਰ ਤਾਂ ਕੋਈ ਬਾਹਲਾ ਨਹੀਂ ਲੌਜਿਕ ਹੈਗਾ ਇਹਦੇ 'ਚ ਤੇ ਬਸ ਸੋਹਣੀ ਲੱਗਦੀ ਆ ਕਿਉਂਕਿ ਅੱਜ ਕੱਲ੍ਹ ਝੰਡੇ ਵੀ ਬੜੇ ਮਾਡਰਨ ਆ ਗਏ ਆ। ਉਹ ਮੈਂ ਵੀ ਇੱਕ ਭਾਲਦਾ ਫਿਰਦਾ ਹਜੇ ਤੱਕ ਮੈਨੂੰ ਨਹੀਂ ਮਿਲਿਆ ਗਾ ਝੰਡਾ ਅਮਰੀਕਾ ਵਾਲਾ ਚਾਹੀਦਾ ਉਹਦੇ ਵਿੱਚ ਸਟੀਲ ਦੀ ਇੱਕ ਰੋਡ ਜੀ ਹੁੰਦੀ ਹੈ ਤੇ ਪਰ ਮੈਨੂੰ ਮਿਲੇ ਨਹੀਂ ਗੇ ਹਜੇ। ਮੈਂ ਵੀ ਲੱਭਦਾ ਫਿਰਦਾ ਕਿਤੋਂ ਚੰਗਾ ਮਿਲ ਜੇ ਉਹ। ਠੀਕ ਹੈ ਅੱਛਾ ਵੀਰੇ ਜਿਹੜੇ ਤੁਸੀਂ ਕੈਨੇਡਾ ਦੇ ਗੇੜੇ ਲਾਏ ਨੇ ਉਹਨਾਂ 'ਚ ਜ਼ਿਆਦਾ ਕੁੜੀਆਂ ਸੀ ਕਿ ਮੁੰਡੇ ਸੀ ਸਟੂਡੈਂਟ ਜਿਨ੍ਹਾਂ ਨੂੰ ਤੁਸੀਂ ਛੱਡਣਗੇ? ਦੋਵੇਂ ਹੀ ਸੀ ਵੀਰੇ ਕਹਿ ਲਓ ਵੀ ਮੁੰਡੇ ਵੀ ਛੱਡੇ ਆ ਤੇ ਕੁੜੀਆਂ ਵੀ ਛੱਡੀਆਂ। ਵਿਆਹੇ ਬਾਰੇ ਵੀ ਬਹੁਤ ਛੱਡੇ ਆ ਜਿਹੜੇ ਨਵੇਂ ਵਿਆਹ ਹੋਏ ਆ ਤੇ ਸਮਝ ਲਓ ਵੀ ਤਕਰੀਬਨ ਸਾਰੇ ਹੀ ਛੱਡੇ ਆਪਾਂ। ਜਦੋਂ ਤੁਸੀਂ ਦਿੱਲੀ ਏਅਰਪੋਰਟ ਨੂੰ ਜਾਂਦੇ ਹੋ ਤੇ ਤੁਹਾਨੂੰ ਸਵਾਰੀ ਕਹਿੰਦੀ ਹੈ ਕਿ ਵੀਰੇ ਉਹ ਢਾਬੇ ਤੇ ਰੁਕੀ ਪਰ ਤੁਸੀਂ ਸਵਾਰੀ ਦੇ ਕਹਿਣ ਤੇ ਬਹੁਤ ਘੱਟ ਰੁਕਦੇ ਹੋ ਉਹਦੇ ਫੇਵਰੇਟ ਢਾਬੇ ਤੇ ਪਰ ਤੁਸੀਂ ਆਪਣੇ ਫੇਵਰੇਟ ਢਾਬੇ ਤੇ ਰੁਕਦੇ ਹੋ ਉਹ ਕਿਉਂ ਗਿੱਟਮਿੱਟ ਹੁੰਦੀ ਢਾਬੇ ਵਾਲੇ ਨਾਲ? ਨਹੀਂ ਗਿੱਟਮਿੱਟ ਦੀ ਨਹੀਂ ਗੱਲ ਵੀਰੇ ਜਿੱਦਾਂ ਕਹਿ ਲਓ ਵੀ ਸਾਡੀ ਵੀ ਬੌਂਡਿੰਗ ਬਣੀ ਆ ਹੈ ਨਾ ਵੀ ਕਹਿ ਲਓ ਵੀ ਢਾਬੇ ਵਾਲੇ ਸਾਡੀ ਹੈਲਪ ਬਹੁਤ ਕਰਦੇ ਆ ਜਿਹੜੇ ਚੰਗੇ ਢਾਬੇ ਆ ਨਾ ਡਰਾਈਵਰਾਂ ਦੀ ਹੈਲਪ ਬਹੁਤ ਕਰਦੇ ਆ। ਜੇ ਗੱਡੀ ਖਰਾਬ ਹੋ ਜੇ ਜਾਂ ਮੰਨ ਲਓ ਸਾਡੀ ਸਵਾਰੀ ਨੂੰ ਉਹਨਾਂ ਨੇ ਟਾਈਮ 'ਤੇ ਪਹੁੰਚਾਉਣਾ ਜੋ ਸਾਨੂੰ ਉਹਨਾਂ ਨੇ ਫੈਸਿਲਿਟੀ ਦੇਣੀ ਆ 2 ਮਿੰਟਾਂ 'ਚ ਹਾਜ਼ਰ ਹੋ ਜਾਂਦੇ ਆ। ਬਹੁਤ ਢਾਬਿਆਂ ਵਾਲੇ ਚੰਗੇ ਵਿੱਚ ਹੈਗੇ ਆ ਤੇ ਕਈ ਢਾਬੇ ਜਿੱਦਾਂ ਹੁਣ ਸਵਾਰੀ ਜਿਹੜੇ ਬਾਹਲੇ ਮਹਿੰਗੇ ਢਾਬੇ ਆ ਸਵਾਰੀ ਨੂੰ ਹੁੰਦਾ ਵੀ ਉੱਥੇ ਰੁਕੀ ਉਹ ਸਗੋਂ ਦੀ ਸਾਡੇ ਵਰਗੇ ਦੀ ਹੈਲਪ ਨਹੀਂ ਕਰਦੇ ਉਹ। ਹੋਰ ਸਾਡੀ ਬੌਂਡਿੰਗ ਕੋਈ ਨਹੀਂ ਹੁੰਦੀ ਸਾਨੂੰ ਸਿਰਫ ਇਹੀ ਹੁੰਦਾ ਵੀ ਕੱਲ੍ਹ ਨੂੰ ਕੋਈ ਹਵੀ ਨਵੀ ਹੁੰਦੀ ਆ ਉਹ ਤਕਰੀਬਨ ਸਾਡੇ ਕੋਲ ਆ ਜਾਂਦੇ ਕਿਉਂਕਿ ਉਹ ਸਾਡੇ ਕੋਲ ਉਹਨਾਂ ਦੇ WhatsApp ਗਰੁੱਪ ਆ ਤੇ ਉਹ ਸਾਡੀ ਬਹੁਤ ਹੈਲਪ ਕਰਦੇ ਢਾਬਿਆਂ ਵਾਲੇ ਵੀ ਜਿੰਨਾ ਢਾਬਿਆਂ 'ਤੇ ਅਸੀਂ ਰੁਕਦੇ ਹਾਂ। ਰੋਟੀ ਪਾਣੀ 'ਚ ਡਿਸਕਾਊਂਟ ਕਰਦੇ ਨੇ ਤੁਹਾਨੂੰ ਢਾਬੇ ਵਾਲੇ ਜੀ ਤੁਸੀਂ ਸਵਾਰੀ ਲੈ ਕੇ ਜਾਂਦੇ? ਰੋਟੀ ਪਾਣੀ ਵੀਰੇ ਤਕਰੀਬਨ ਦਿੱਲੀ ਨੂੰ ਜਾਂਦਿਆਂ ਨੂੰ ਤਾਂ ਸਾਰੇ ਡਰਾਈਵਰਾਂ ਨੂੰ ਫਰੀ ਹੀ ਹੁੰਦਾ ਵਾ। ਵਿੱਚ ਹੈਗੇ 1-2 ਢਾਬੇ ਜਿਹੜੇ ਸਾਡੇ ਤੋਂ ਰੋਟੀ ਪਾਣੀ ਚਾਹ ਦੇ ਵੀ ਪੈਸੇ ਲੈਂਦੇ ਆ ਤੇ ਪਰ ਉਹ ਚਲੋ ਜਿਹੋ ਜਿਹਾ ਹੁੰਦਾ ਕਈ ਵਾਰੀ ਸਵਾਰੀ ਡਿਮਾਂਡ ਕਰਦੀ ਉੱਥੇ ਰੁਕ ਵੀ ਜਾਈਦਾ ਪਰ ਅਸੀਂ ਕਈ ਵਾਰੀ ਖਾਂਦੇ ਵੀ ਨਹੀਂ ਰੋਟੀ ਫਿਰ ਅਸੀਂ ਆਪਦੇ ਢਾਬੇ 'ਤੇ ਰੁਕ ਕੇ ਖਾ ਲਈਦੀ ਆ ਜਿੱਦਾਂ ਵੀ ਮਤਲਬ ਲੋਟ ਲੱਗਦਾ। ਹਾਂ ਤਕਰੀਬਨ ਵੈਸੇ ਡਿਸਕਾਊਂਟ ਹੁੰਦਾ ਹੀ ਆ ਸਾਰੇ ਢਾਬਿਆਂ 'ਤੇ ਡਰਾਈਵਰ ਨੂੰ ਕਿਉਂਕਿ ਵੀਰੇ ਅਸੀਂ ਰੁਕਾਂਗੇ ਤਾਂ ਹੀ ਉਹਨਾਂ ਦਾ ਕੰਮ ਚੱਲਣਾ। ਹਾਂਜੀ
ਕਈ ਵਾਰੀ ਸਵਾਰੀ ਨੂੰ ਐ ਵੀ ਹੁੰਦਾ ਵਾ ਵੀ ਖਣੀ ਇਹ ਵੀ ਸਾਡੇ ਬਿੱਲ ਚੋਂ ਖਣੀ ਇਹਨਾਂ ਨੂੰ ਪੈਸੇ ਮਿਲਦੇ ਆ, ਜਾਂ ਕਹਿ ਲਓ ਵੀ ਸਾਡੇ ਵੀ ਜਿਹੜਾ ਅਸੀਂ ਖਾਣੇ ਰੋਟੀ ਪਾਣੀ ਉਹਦੇ ਚੋਂ ਇਹ ਸਾਡੇ ਪੈਸੇ ਕੱਢਦੇ, ਪਰ ਇਹੋ ਜਿਹੀ ਕੋਈ ਗੱਲ ਨਹੀਂ ਹੁੰਦੀ। ਮੰਨ ਲਓ ਅਸੀਂ ਕਈ ਵਾਰੀ ਇਕੱਲੇ ਵੀ ਜਾਂਦੇ ਆ ਤਾਂ ਸਾਨੂੰ ਉਹੀ ਰੋਟੀ ਪਾਣੀ ਸਾਰਾ ਕੁਝ ਮਿਲਣਾ, ਸਾਡੇ ਤੋਂ ਕੋਈ ਪੈਸਾ ਨਹੀਂ ਦਿੰਦੇ ਉਸ। ਅੱਛਾ, ਕੋਈ ਵੀ ਜ਼ਰੂਰੀ ਨਹੀਂ ਹੈਗਾ ਅਸੀਂ ਸਵਾਰੀ ਲੈ ਕੇ ਜਾਂਦੇ ਹਾਂ ਅਸੀਂ ਤਾਂ ਹੀ ਸਾਨੂੰ ਮਿਲਦੀ ਆ, ਜਦੋਂ ਮਰਜੀ ਜਿੱਥੇ ਮਰਜੀ ਖੜ ਜੀ ਸਾਨੂੰ ਰੋਟੀ ਉਹਨਾਂ ਨੇ ਦੇਣੀ ਦੇਣੀ। ਹਾਂ, ਕਈ ਢਾਬੇ ਵਾਲੇ ਡਰਾਈਵਰ ਨੂੰ ਨਾ ਨਾਗਣੀ ਜੀ ਦਿੰਦੇ ਨੇ, ਉਹ ਟਰੱਕ ਡਰਾਈਵਰਾਂ ਨੂੰ ਦਿੰਦੇ ਕਿ ਟੈਕਸੀ ਡਰਾਈਵਰਾਂ ਨੂੰ ਵੀ ਦੇ ਦਿੰਦੇ ਨੇ ਖਾਣ ਨੂੰ? ਉਹ ਵੀਰੇ ਯਾਰ ਅੱਡੋ ਅੱਡੀ ਆ, ਕਹਿ ਲਾ ਵੀ ਟੈਕਸੀ ਵਾਲਿਆਂ ਨੂੰ ਵੀ ਦੇ ਦਿੰਦੇ, ਪਰ ਹੁਣ ਉਹ ਟਰੈਂਡ ਘਟਦਾ ਜਾਂਦਾ। ਅੱਗੇ ਹੁੰਦਾ ਸੀਗਾ, ਅੱਗੇ ਅਸੀਂ ਅਸੀਂ ਤਾਂ ਜਾਣਦੇ ਨਹੀਂ ਸੀ, ਹੁਣ ਵੈਸੇ ਜਾਣਦੇ ਆ, ਸੁਣਦੇ ਆ ਵੀ ਕੋਈ ਉਹ ਟੌਫੀਆਂ ਬਣਾ ਵੀ ਦਿੰਦੇ ਰਹੇ ਆ ਢਾਬਿਆਂ ਵਾਲੇ, ਪਰ ਹੁਣ ਨਹੀਂ ਕਦੇ ਸਾਨੂੰ ਤਾਂ ਨਹੀਂ ਕੋਈ ਇਹੋ ਜਿਹਾ ਮਿਲਿਆ ਅੱਜ ਤੱਕ। ਅੱਛਾ ਨਹੀਂ, ਕਿਉਂਕਿ ਹੁਣ ਮਹਿੰਗਾਈ ਬਹੁਤ ਹੋ ਗਈ ਹੈ, ਇੰਨੀ ਬੱਚਤ ਵੀ ਨਹੀਂ ਹੁੰਦੀ ਉਹਨਾਂ ਨੂੰ ਵੀ ਸਾਨੂੰ ਨਾਗਣੀ ਦੇ ਦੇਣ ਉਹ। ਤੇ ਬਾਕੀ ਲੋੜ ਵੀ ਨਹੀਂ ਪੈਂਦੀ ਵੀਰੇ, ਹੁਣ ਸਾਰੇ ਮੁੰਡੇ ਨਵੇਂ ਜਾਂਦੇ ਆ ਤੇ ਇੰਨਾ ਬਾਹਲਾ ਕੋਈ ਹੈ ਨੀ ਗਾ। ਪਰ ਪੁਰਾਣੇ ਟਾਈਮ 'ਚ ਅਸੀਂ ਬਹੁਤ ਸੁਣਦੇ ਢਾਬਿਆਂ ਤੇ ਵੀ ਉਹ ਟੌਫੀਆਂ ਬਣਾ ਦਿੰਦੇ ਰਹੇ ਅਫੀਮ ਦੀਆਂ। ਤੇ ਤੁਸੀਂ ਵੀਰੇ ਜਦੋਂ ਜਾਂਦੇ ਹੋ ਦਿੱਲੀ ਜਾਂ ਕਿਤੇ ਵੀ ਤੁਹਾਨੂੰ ਸਫ਼ਰ ਆ ਜਾਂਦਾ ਹੈ, ਚੰਡੀਗੜ੍ਹ ਮੰਨ ਲਓ ਤੁਹਾਨੂੰ ਫੋਨ ਆ ਗਿਆ, ਤੇ ਕਿੰਨੇ ਘੰਟੇ ਦੀ ਡਿਊਟੀ ਹੁੰਦੀ ਤੁਹਾਡੀ ਇਹ ਟੈਕਸੀ ਦੀ? ਜਿਵੇਂ ਦਿੱਲੀ ਜਾਂਦੇ ਆਪਾਂ ਜੀ, ਦਿੱਲੀ ਜਾਂ ਕਿਤੇ ਵੀ, ਚੰਡੀਗੜ੍ਹ ਗਏ, ਹਿਮਾਚਲ ਗਏ, ਕੋਈ ਤੁਹਾਡਾ ਪੱਕਾ ਹੁੰਦਾ ਵੀ ਅਸੀਂ 8 ਘੰਟੇ ਗੱਡੀ ਚਲਾਣੀ ਹੈ? ਨਹੀਂ ਵੀਰੇ, ਇਹ ਤਾਂ ਕੋਈ ਨਹੀਂ ਹੁੰਦਾ ਗਾ, ਉਹ ਜਿੱਦਾਂ ਆਪਾਂ ਕਰ ਲਈਦਾ। ਜੇ ਤਾਂ ਮੰਨ ਲਓ ਆਪਾਂ ਦੂਰ ਜਾਣਾ ਵਾ ਤਾਂ ਅਗਲੇ ਨਾਲ ਉਸ ਹਿਸਾਬ ਨਾਲ ਕਰ ਲਈਦਾ ਵੀ ਬਾਈ ਆਪਣੇ ਇੰਨੇ ਟਾਈਮ ਦਾ ਕੰਮ ਆ, ਜਾਂ ਕਹਿ ਲਓ ਵੀ ਪਰ ਡੇ ਦੇ ਹਿਸਾਬ ਨਾਲ ਪੈਸੇ ਲੈਣੇ ਆ। ਉਹ 'ਚ ਹੁੰਦਾ ਇਹ ਮੈਕਸੀਮਮ ਵੀ ਇੰਨੀ ਕੁ ਚਲਾਉਣੀ ਆਪਾਂ। ਅਤੇ ਜਿੱਦਾਂ ਦਿੱਲੀ ਦਾ ਤਾਂ ਵੀਰੇ ਐਂ ਹੁੰਦਾ ਵੀ 8-9 ਘੰਟੇ ਜਾਣ ਦੇ ਲੱਗਦੇ ਆ, 8-9 ਉੱਥੋਂ ਆਉਣ ਦੇ ਲੱਗਦੇ, ਉਹ ਤਾਂ ਚਲਾਉਣੀ ਹੀ ਪੈਣੀ ਆਪਾਂ ਨੂੰ, ਉਹ 'ਚ ਕੋਈ ਹੈ ਨਹੀਂ ਵੀ ਆਪਾਂ ਰੈਸਟ ਕਰਨੀ ਆ। ਪਰ ਕਈ ਵਾਰੀ ਜਿੱਦਾਂ ਵੀ ਟਾਈਮ ਲੱਗਦਾ ਰੈਸਟ ਕਰ ਵੀ ਲਈਦੀ ਹੈ। ਬਿਨਾਂ ਸੁੱਤੇ ਭਾਜੀ ਕਿੰਨੀ ਕੁ ਗੱਡੀ ਚਲਾਈ ਹੈ ਮੈਕਸੀਮਮ, ਜਿਹੜਾ ਤੁਹਾਨੂੰ ਯਾਦ ਹੋਵੇ ਕਿ ਮੈਂ ਇੱਦਣ ਯਾਰ ਬਹੁਤ ਕੰਮ ਕੀਤਾ ਸੀ, ਮੈਂ ਇੱਧਰੋਂ ਵੀ ਗੇੜਾ ਲਾ ਲਿਆ, ਉੱਥੋਂ ਮਿਲ ਗਿਆ ਉਹ ਵੀ ਲਾ ਲਿਆ? ਮੈਂ ਨਾ ਹੁਣ ਹੀ ਪਿੱਛੇ ਜੇ ਮੇਰਾ ਨਾ, ਅਸੀਂ ਪਹਿਲਾਂ 2 ਬ੍ਰਦਰ ਹਾਂ ਅਸੀਂ 2, ਇੱਕ ਮੇਰਾ ਛੋਟਾ ਭਰਾ ਵਾ, ਅਤੇ ਪਿਛਲੇ ਸਾਲ ਤੋਂ ਅਸੀਂ ਮਤਲਬ ਵੀ ਬਹੁਤ ਵਧੀਆ ਕੰਮ ਕੀਤਾ ਸਾਡਾ। ਇੱਕ ਦਿਨ ਉਹ ਚਲਿਆ ਜਾਂਦਾ ਸੀ, ਇੱਕ ਦਿਨ ਮੈਂ ਚਲਿਆ ਜਾਂਦਾ ਸੀਗਾ, ਅਤੇ ਉਹ ਪਰ ਹੁਣ ਚਲਿਆ ਗਿਆ ਅਮਰੀਕਾ। ਅਤੇ ਉਹ ਜਦੋਂ ਚਲਿਆ ਗਿਆ ਤਾਂ ਮੈਨੂੰ ਬੜੀ ਦਿੱਕਤ ਆਈ, ਕਿਉਂਕਿ ਮੇਰਾ ਕੰਮ ਬਹੁਤ ਸੋਹਣਾ ਚੱਲਦਾ, ਐਵੇਂ ਕਹੀਏ ਵਾਹਿਗੁਰੂ ਦੀ ਕਿਰਪਾ ਵਾ। ਅਤੇ ਮੈਂ 7 ਦਿਨ ਵੀਰੇ ਲਗਾਤਾਰ ਦਿੱਲੀਆਂ ਲਾਈਆਂ, ਮੈਂ ਸੁੱਤਾ ਵੀ ਆ, ਇਹ ਨਹੀਂ ਗੱਲ ਹੈਗੀ ਵੀ 2 ਘੰਟੇ ਸੌਂ ਗਿਆ, ਘੰਟਾ ਸੌਂ ਗਿਆ, 7 ਦਿਨ ਲਗਾਤਾਰ ਦਿੱਲੀਆਂ ਸੀਗੀਆਂ। ਅਤੇ ਲਾਸਟ ਵਾਲੀ ਦਿੱਲੀ ਵਾਲੇ ਦਿਨ ਮੈਂ ਆਪਦੇ ਫਰੈਂਡ ਨੂੰ ਛੱਡਣ ਜਾਣਾ ਸੀਗਾ, ਅਤੇ ਮੈਨੂੰ ਕਹਿੰਦਾ ਵੀ, ਮੈਂ ਕਿਹਾ ਯਾਰ ਤੂੰ ਵੀ ਮੈਂ ਡਰਾਈਵਰ ਭੇਜ ਦਿੰਦਾ। ਇੱਕ ਤਾਂ ਇਹ ਬਹੁਤ ਸਾਡਾ ਚੱਲਦਾ ਵੀ ਬਾਈ ਤੂੰ ਹੀ ਜਾਣਾ, ਵੀ ਮਤਲਬ ਹਰੇਕ ਨਾਲ ਹੁੰਦਾ ਨਾ ਵੀ ਤੂੰ ਹੀ ਜਾਣਾ, ਇਹ ਵਿੱਚ ਵੀ ਮੈਂ ਬਹੁਤ ਵਾਰੀ ਫਸਿਆ ਵਾਂ। ਅਤੇ ਉਹ ਮੈਨੂੰ ਕਹਿੰਦਾ ਯਾਰ ਤੂੰ ਹੀ ਜਾਣਾ, ਗੱਡੀ ਤਾਂ ਮੈਂ ਵੀ ਚਲਾ ਲੂੰਗਾ। ਅਤੇ ਮੈਂ ਕਿਹਾ ਚੱਲ ਕੋਈ ਨਾ ਯਾਰ ਵੀ ਤੂੰ, ਮੈਂ ਹੀ ਚੱਲ ਵੜਦਾ। ਪਰ ਬਾਈ ਮੇਰੀ ਉਸ ਦਿਨ ਬੱਸ ਹੋ ਗਈ, 7ਵੀਂ ਦਿੱਲੀ ਸੀ, ਅਤੇ ਮੈਂ ਰਾਹ 'ਚ ਢਾਬਾ ਪੈਂਦਾ, ਉੱਥੇ ਮੇਰਾ ਜਿਵੇਂ ਤੁਹਾਨੂੰ ਦੱਸਿਆ ਵੀ ਢਾਬੇ ਵਾਲੇ ਹੈਲਪ ਬਹੁਤ ਕਰਦੇ ਆ। ਅਤੇ ਉੱਥੇ ਜਾ ਕੇ ਫਿਰ ਮੈਂ ਮੁੰਡੇ ਨੂੰ, ਉਹਨੂੰ ਢਾਬੇ ਵਾਲੇ ਨੂੰ ਕਿਹਾ ਯਾਰ, ਮੈਂ ਕਿਹਾ ਮੇਰੇ ਤੋਂ ਜਾਇਆ ਨਹੀਂ ਜਾਣਾ, ਵੀ ਤੂੰ ਅੱਜ ਗੱਡੀ, ਮੈਂ ਇਹਦਾ ਬਹੁਤ ਜ਼ਿੱਦ ਕੀਤੀ, ਕਹਿੰਦਾ ਮੈਂ ਹੀ ਜਾਣਾ। ਮੈਂ ਕਿਹਾ ਵੀ ਤੂੰ ਐਂ ਕਰ, ਤੂੰ ਗੱਡੀ ਚਲਾ ਕੇ ਚੱਲ, ਵੀ ਮੈਂ ਇੱਥੇ ਸੌਂ ਜਾਂਦਾ। ਫਿਰ ਢਾਬੇ 'ਤੇ ਸਾਡੇ ਲਈ ਬਣੇ ਹੁੰਦੇ ਰੈਸਟਰੂਮ, ਫਿਰ ਉਹ ਮੁੰਡੇ ਨੂੰ ਮੈਂ ਭੇਜਿਆ ਉਸ ਦਿਨ ਉੱਥੇ, ਮੈਂ ਕਿਹਾ ਵੀ ਬਾਈ ਤੂੰ ਲਾ ਕੇ ਆ। ਮਤਲਬ ਵੀਰੇ ਚੱਲ ਜਾਂਦੀ ਹੈ, ਐਂ ਨਹੀਂ ਗੱਲ ਹੈਗੀ, ਥੋੜ੍ਹੀ ਬਹੁਤੀ ਰੈਸਟ ਜੇ ਮਿਲ ਜੇ ਨਾ 2 ਘੰਟੇ ਵੀ, ਫਿਰ ਬੰਦਾ ਸਾਰੀ ਦਿਹਾੜੀ ਗੱਡੀ ਚਲਾ ਲੈਂਦਾ। ਅੱਛਾ, ਮੰਨ ਲਓ ਜੇ 2 ਘੰਟੇ ਰੈਸਟ ਮਿਲ ਗਈ, ਇਹਦਾ ਮਤਲਬ 17-18 ਘੰਟੇ ਗੱਡੀ ਤੁਸੀਂ ਚਲਾ ਸਕਦੇ ਹੋ, ਹੈ ਨਾ? ਹਾਂਜੀ। ਮੰਨ ਲਓ 10 ਘੰਟੇ, 17 ਘੰਟੇ ਤਾਂ ਚੱਲਦੀ ਵੀ ਨਹੀਂ ਗੀ, 10 ਘੰਟੇ ਚੱਲਦੀ, ਵੱਧ ਤੋਂ ਵੱਧ ਫਿਰ ਰੈਸਟ ਮਿਲ ਜਾਂਦੀ ਆ। ਹਾਂਜੀ, 2 ਘੰਟਾ ਜਦੋਂ ਬੰਦੇ ਨੀਂਦਰਾ ਹੁੰਦਾ ਉਹ ਤਾਂ ਘੰਟੇ 'ਚ ਵੀ, ਅੱਧੇ ਘੰਟੇ 'ਚ ਵੀ ਨੀਂਦ ਆ ਜਾਂਦੀ ਹੈ। ਠੀਕ, ਮਤਲਬ ਕਿ ਇਹਦੇ 'ਚ ਕਈ ਡਰਾਈਵਰ ਵੀਰ ਨਾ ਜਾਗਣ ਵਾਸਤੇ, ਲੰਬੀ ਗੱਡੀ ਚਲਾਉਣ ਵਾਸਤੇ, ਲੰਬਾ ਸਫ਼ਰ ਤੈਅ ਕਰਨ ਵਾਸਤੇ ਕੁਛ ਨਸ਼ਾ ਕਰਦੇ ਨੇ, ਨਾਗਣੀ ਹੋ ਗਈ ਜਿੱਦਾਂ ਫੀਮ। ਤੁਸੀਂ ਕਦੀ ਕੀਤੀ ਇੱਦਾਂ ਜਾਗਣ ਵਾਸਤੇ ਨਾਗਣੀ ਫੀਮ ਖਾਧੀ ਹੋਵੇ? ਨਹੀਂ ਵੀਰੇ, ਉਹ ਚੀਜ਼ ਦੀ ਤਾਂ ਕਦੇ ਲੋੜ ਨਹੀਂ ਪਈਗੀ। ਆਪਾਂ ਜਿੱਦਾਂ ਇੱਕ ਕਈ ਵਾਰੀ ਜਿਵੇਂ ਮਿੱਠਾ ਖਾ ਲਓ, ਚਿੰਗਮ ਆ ਜਾਂਦੀਆਂ, ਉਹ ਚੀਜ਼ਾਂ ਖਾ ਲਈਦੀਆਂ, ਉਹੋ ਜਿਹਾ ਕਦੇ ਨਹੀਂ ਲੋੜ ਪਈ। ਬਾਕੀ ਚਾਹ ਕੌਫੀ ਬਣੀ ਆ, ਬਸ ਇੰਨਾ ਕੁ ਬਈ ਸਟੇ ਹੋ ਜਾਂਦਾ। ਜਦੋਂ ਮੰਨ ਲਓ 3 ਘੰਟੇ ਚਲਾਈ, ਕੋਈ ਨਾ ਕੋਈ ਢਾਬਾ ਆ ਜਾਂਦਾ, ਬੰਦਾ ਉਤਰਦਾ, ਫਰੈਸ਼ ਹੁੰਦਾ, ਚਾਹ ਚੂ ਪੀ ਕੇ ਫਿਰ ਤੁਰ ਪੈਂਦਾ, ਇੰਨੇ ਨਾਲ ਵਧੀਆ ਸਫ਼ਰ ਲੰਘ ਜਾਂਦਾ। ਬਾਕੀ ਨੀਂਦ ਵੀਰੇ ਉਦੋਂ ਆਉਂਦੀ ਜਦੋਂ ਸਵਾਰੀ ਗੱਲਾਂ ਨਹੀਂ ਕਰਦੀ। ਕਈ ਵਾਰੀ ਤਾਂ ਸਾਨੂੰ ਇੰਨੇ ਵਧੀਆ ਬੰਦੇ ਮਿਲੇ ਆ ਵੀ ਕਹਿ ਲਓ ਵੀ ਪਤਾ ਹੀ ਨਹੀਂ ਲੱਗਦਾ ਕਦੋਂ ਪਿੰਡ ਆ ਜਾਂਦਾ, ਕਹਿ ਲਓ, ਜਾਂ ਮੋਗਾ ਸ਼ਹਿਰ ਆ ਜਾਂਦਾ ਜਿੱਥੇ ਛੱਡਣੇ ਆ, ਵੀ ਸਾਰੀ ਉਹ ਵੀ ਗੱਲਾਂ ਬਹੁਤ ਸੁਣਾਉਂਦਾ, ਆਪਾਂ ਵੀ ਮਾਰਦੇ ਆਉਂਦੇ ਹਾਂ। ਅਤੇ ਕਈ ਵਾਰੀ ਕੋਈ ਇਹੋ ਜਿਹਾ ਮਿਲ ਜਾਂਦਾ ਵੀ ਉਹ ਸਾਰੇ ਦਾ ਸੁੱਤਾ ਹੀ ਆਉਂਦਾ, ਅਤੇ ਸਾਡੇ ਵਰਗਾ ਵੀ ਫਿਰ ਅੱਖਾਂ 'ਤੇ ਝਾਂਕੇ ਮਾਰਦਾ ਹੀ ਆਉਂਦਾ। ਤਕਲੀਫ ਤਾਂ ਆਉਂਦੀ ਆ, ਪਰ ਬਈ ਉਹੋ ਜਿਹਾ ਕੋਈ ਨਸ਼ਾ ਨਹੀਂ ਆਪਾਂ ਕੀਤਾ, ਕਿਉਂਕਿ ਲੋੜ ਨਹੀਂ ਪੈਂਦੀ, ਹੁਣ ਰੈਸਟ ਮਿਲ ਜਾਂਦੀ ਆ। ਹਾਂਜੀ, ਠੀਕ। ਅਤੇ ਵੀਰੇ ਜਦੋਂ ਤੁਸੀਂ ਬਰਾਤ ਲੈ ਕੇ ਜਾਂਦੇ ਹੋ, ਜਾਂ ਦਿੱਲੀ ਗਏ, ਕੋਈ ਗੇੜਾ ਲੈ ਕੇ, ਚੰਡੀਗੜ੍ਹ ਗਏ, ਕੋਈ ਕਿਤੇ ਵੀ ਗਏ ਤੁਸੀਂ, ਪਤਾ ਕੁੜੀਆਂ ਬਹੁਤ ਬਹਿ ਕੇ, ਜਾਂ ਮੁੰਡੇ ਵੀ ਕਹਿੰਦੇ ਹੁੰਦੇ ਭਾਜੀ ਆਹ ਗਾਣਾ ਲਾ ਦਿਓ, ਭਾਜੀ ਆਹ ਗਾਣਾ ਲਾ ਦਿਓ, ਭਾਜੀ ਆਹ ਗਾਣਾ।
ਕਦੀ ਤੰਗ ਆਏ? ਆਪੇ ਲਾ ਲਓ ਮਾਮੇ, ਮੈਨੂੰ ਕਿਉਂ ਡਿਸਟਰਬ ਕਰੀ ਜਾਂਦੇ? ਮੈਂ ਹਾਂ ਸਹੀ ਗੱਲ, ਤੰਗ ਵਾਲੀ ਗੱਲ ਤਾਂ ਹੋ ਜਾਂਦੀ ਹੈ ਕਿਉਂਕਿ ਨਾ ਜੇ ਮੰਨ ਲਓ ਕਈ ਵਾਰੀ ਹੁਣ ਕੁੜੀਆਂ ਬੁੜੀਆਂ ਬਹਿੰਦੀਆਂ, ਸਾਨੂੰ ਬਹੁਤ ਦਿੱਕਤ ਆਉਂਦੀ ਗਾਣੇ ਲਾਉਣ ਦੀ। ਅਸੀਂ ਤਾਂ ਮੈਂ ਲਾਉਂਦਾ ਨਹੀਂ, ਮੈਂ ਆਪਦੀ ਤੁਹਾਨੂੰ ਪਰਸਨਲੀ ਗੱਲ ਦੱਸਦਾ ਵੀ ਜੇ ਮੰਨ ਲਓ ਕੋਈ ਕੁੜੀ ਸਾਡੇ ਨਾਲ ਜਾਂ ਕੋਈ ਸਿਆਣਾ ਬੰਦਾ ਜਾਂ ਬੁੜੀਆਂ ਵੀ ਜਾਂਦੀਆਂ ਨਾ, ਕੁਦਰਤੀ ਮੇਰੀ ਆਦਤ ਆ, ਮੈਂ ਲਾਉਂਦਾ ਨਹੀਂ। ਵੀ ਹਾਂ ਮੈਨੂੰ ਐ ਹੁੰਦਾ ਵੀ ਕਿਤੇ ਇਹ ਕਹਿ ਦੇਣ ਵੀ ਬਾਈ ਗਾਣੇ ਲਾ ਲਾ, ਤਾਂ ਫੇਰ ਲਾ ਲਈਦੇ ਆ। ਤੇ ਦਿੱਕਤ ਤਾਂ ਨਹੀਂ ਆਉਂਦੀ। ਹੁਣ ਬਲੂਟੁੱਥ ਵਾਲਾ ਚੱਲਦਾ, ਅਗਲੇ ਨੂੰ ਕਹਿ ਦਿੱਤਾ ਬਾਈ ਤੂੰ ਅਟੈਚ ਕਰ ਲਾ, ਤੂੰ ਹੀ ਲਾ ਲਾ ਜਿਹੜੇ ਲਾਉਣੇ ਆ। ਸਾਨੂੰ ਐ ਹੁੰਦਾ ਕੋਈ ਮਾੜਾ ਚੰਗਾ ਲੱਗ ਗਿਆ ਹੋਰ ਨਾ ਮੂੰਹ ਬਣਾਵੇ, ਅਗਲੇ ਨੂੰ ਦੇ ਦਿੱਤਾ ਬਈ ਤੂੰ ਹੀ ਲਾ ਲਾ। ਏਦਾਂ ਨਹੀਂ ਕਦੇ ਹੋਇਆ ਕਿ ਬੰਦੇ ਦਾ ਆਪਣਾ ਮੂਡ ਖਰਾਬ ਹੋਵੇ, ਆਪਣਾ ਸੈਡ ਮੂਡ ਹੋਵੇ, ਤੇ ਉਹ ਕਵੇ ਭਾਜੀ ਚੱਕਵੇਂ ਗਾਣੇ ਲਾਓ ਯਾਰ ਭਾਜੀ, ਤੇ ਬੰਦਾ ਆਪ ਘਰੋਂ ਤੰਗ ਹੋਵੇ? ਕਿਸੇ ਬੰਦੇ ਦੇ ਦਿਮਾਗ 'ਚ ਪ੍ਰੋਬਲਮ ਹੁੰਦੀ ਆ? ਹੁੰਦੀ ਤਾਂ ਵੀਰੇ ਚਲੋ ਨਹੀਂ ਹੈਗੀ, ਕਿਉਂਕਿ ਉਹੋ ਜਿਹਾ ਹੋ ਜਾਂਦਾ ਬੰਦਾ ਧਿਆਨ 'ਚ। ਕਹਿ ਲਾ ਵੀ ਗਾਣੇ ਤਾਂ ਚੱਕਵਿਆਂ 'ਚ ਸਕਦਾ ਨਹੀਂ ਨੀਂਦ ਨੂੰਦ ਆਉਂਦੀ, ਸਾਈਡ 'ਚ ਤਾਂ ਸਾਨੂੰ ਵੀ ਨੀਂਦ ਆਉਣ ਲੱਗ ਜਾਂਦੀ ਹੈ ਜੇ ਕੋਈ ਸਾਈਡ ਲਾ ਲਵੇ। ਨਹੀਂ ਕਦੇ ਹੁੰਦਾ ਨਾ ਕਿ ਬੰਦਾ ਚੱਲ ਉਹ ਦੂਜਾ ਦੁਖੀ ਹੋਵੇ ਤੇ ਆਪ ਬੰਦਾ ਖੁਸ਼ ਹੋਵੇ, ਉਹ ਕਵੇ ਨਹੀਂ ਯਾਰ ਮੈਂ ਏਦਾਂ ਦੇ ਗਾਣੇ ਸੁਣਨੇ। ਹਾਂ ਉਹ ਸਾਨੂੰ ਹੋ ਜਾਂਦਾ ਸਗੋਂ ਦੀ, ਹਾਂ ਜੇ ਉਹ ਸਾਈਡ ਲਾਵੇ ਸਾਡੇ ਵਰਗੇ ਨੂੰ ਸਗੋਂ ਦੀ ਹੋ ਜਾਂਦਾ ਵੀ ਯਾਰ ਕਿੱਦਾਂ ਦੇ ਲਾਈ ਜਾਂਦਾ। ਕਈ ਵਾਰੀ ਹੋ ਹੀ ਜਾਂਦਾ, ਇਹ ਤਾਂ ਨਹੀਂ ਗੱਲ ਹੈਗੀ, ਪਰ ਅਗਲੇ ਦੀ ਵੀਰੇ ਸੁਣਨੀ ਪੈਂਦੀ ਕਿਉਂਕਿ ਜਿੱਦਾਂ ਆਪਾਂ ਗੱਡੀ ਆਪਦੀ ਚਾਹੇ ਤੇ ਅਗਲਾ ਮਾਲਕ ਬਣ ਕੇ ਬਹਿੰਦਾ, ਜਦੋਂ ਬਹਿੰਦਾ ਸਾਡੇ ਨਾਲ, ਤੇ ਉਹ ਅਗਲੇ ਦੀ ਹਰੇਕ ਦੀ ਸੁਣਨੀ ਪੈਂਦੀ ਆਪਾਂ ਨੂੰ। ਇੱਕ ਗੱਲ ਮੈਂ ਪੁੱਛਣੀ ਸੀ, ਜਿੱਦਾਂ ਤੁਸੀਂ ਕਿਸੇ ਨਾਲ ਜਾਂਦੇ ਹੋ ਫੈਮਿਲੀ ਨਾਲ, ਮੰਨ ਲਓ ਤੁਸੀਂ ਟ੍ਰਿਪ 'ਤੇ ਚੱਲ ਗਏ, ਕਦੇ ਬੰਦਾ ਬਾਹਰਲੇ ਹੋਟਲ ਲਈ ਕਰਾਉਂਦੇ, ਸ਼ਿਮਲਾ ਕਰਾ ਲਿਆ ਬੁੱਕ, ਕਦੇ ਕਰਾ ਲਿਆ ਹੈ ਨਾ। ਹੁਣ ਫੈਮਿਲੀ ਦਾ ਹੋਟਲ 'ਚ ਰਹਿੰਦੀ ਆ, ਤੇ ਡਰਾਈਵਰ ਵੀਰ ਕਦੇ ਮੈਂ ਦੇਖਿਆ ਕਿ ਸ਼ਾਇਦ ਹੋਟਲ ਵਾਲਿਆਂ ਨੇ ਇੱਕ ਛੋਟੇ ਜਿਹੇ ਕਮਰੇ ਕਦੇ ਵੱਖਰੇ ਬਣਾਏ ਹੁੰਦੇ ਨੇ, ਜਾਂ ਗੱਡੀ 'ਚ ਰਹਿੰਦੇ ਨੇ, ਕੀ ਹਿਸਾਬ ਕਿਤਾਬ ਹੁੰਦਾ? ਨਹੀਂ ਵੀਰੇ ਆਪਾਂ ਨੂੰ ਗੱਡੀ 'ਚ ਹੀ, ਵੈਸੇ ਤਾਂ ਜ਼ਿਆਦਾਤਰ ਤਾਂ ਅਸੀਂ ਵੀਰੇ ਗੱਡੀ 'ਚ ਹੀ ਸੌਂਦੇ ਹਾਂ। ਤੇ ਵੈਸੇ ਕਈ ਵਾਰੀ ਕੋਈ ਵਧੀਆ ਫੈਮਲੀਆਂ ਵੀ ਮਿਲ ਜਾਂਦੀਆਂ ਵੀ ਸਾਨੂੰ ਅਗਲਾ ਨਾਲ ਰੂਮ ਲੈ ਦਿੰਦਾ, ਜਾਂ ਕਹਿ ਲਓ ਵੀ ਕਹਿ ਦਿੰਦੇ ਵੀ ਬਾਈ ਤੂੰ ਇੱਥੇ ਸੌਂ ਜੀ ਹੈ ਨਾ। ਪਰ ਜ਼ਿਆਦਾਤਰ ਕਹਿ ਲਓ ਵੀ ਸਾਨੂੰ ਗੱਡੀ 'ਚ ਹੀ ਸੌਣਾ ਪੈਂਦਾ। ਗਰਮੀ ਵੀ ਬਹੁਤ ਹੁੰਦੀ, ਜਿਵੇਂ ਹੁਣ ਸਾਨੂੰ ਦਿੱਕਤ ਵੀਰੇ ਗਰਮੀਆਂ 'ਚ ਆਉਂਦੀ ਮੇਨ। ਸਰਦੀਆਂ ਸੁਰਦੀਆਂ ਤਾਂ ਚਲੋ ਸਰ ਜਾਂਦਾ, ਗੱਡੀ 'ਚ ਸੌਣਾ ਕੋਈ ਮਾੜਾ ਨਹੀਂ ਹੈਗਾ, ਨਾਲੇ ਤਾਂ ਸੇਫਟੀ ਆ ਆਪਦੀ। ਪਰ ਗਰਮੀ 'ਚ ਸੌਣਾ ਬਹੁਤ ਔਖਾ ਗੱਡੀ 'ਚ, ਫਿਰ ਸਮਝ ਲਓ ਵੀ ਏਸੀ ਲਾ ਕੇ ਸੌਣਾ ਪੈਂਦਾ, ਤੇ ਗੱਡੀ ਦਾ ਤੇਲ ਵੀ ਫੁੱਕਦਾ, ਸਾਰਾ ਕੁਛ ਹੁੰਦਾ ਹੈ ਨਾ। ਨਹੀਂ ਜਦੋਂ ਤੁਹਾਨੂੰ ਬਾਈ ਵਿਆਹ ਸ਼ਾਦੀਆਂ ਤੇ ਵੀ ਲੈ ਕੇ ਜਾਂਦੇ ਨੇ, ਜਿੱਦਾਂ ਫਰੈਸ਼ੀ ਨੇ ਕਿਹਾ ਹੈ ਨਾ ਵੀ ਤੁਹਾਨੂੰ ਵੱਖਰਾ ਰੂਮ ਲੈ ਦਿੰਦੇ ਨੇ, ਜਾਂ ਕਈ ਵਾਰੀ ਤੁਹਾਨੂੰ ਬਾਹਰ ਖੜਾ ਕਰ ਜਾਂਦੇ ਨੇ, ਆਪ ਉਹ ਅੰਦਰ ਚੱਲ ਜਾਂਦੇ ਨੇ। ਮਨ 'ਚ ਆਇਆ ਕਦੀ ਵੀ ਯਾਰ ਇਹ ਸਾਨੂੰ ਬਾਹਰ ਖੜਾ ਕਰਕੇ ਧੁੱਪੇ, ਕਈ ਵਾਰੀ ਪਾਰਕਿੰਗ 'ਚ, ਵਿਆਹਾਂ ਸ਼ਾਦੀਆਂ 'ਚ ਪਾਰਕਿੰਗ 'ਚ ਤੁਸੀਂ ਸਾਰੇ ਡਰਾਈਵਰ ਵੀਰ ਖੜੇ ਹੁੰਦੇ ਹੋ, ਤੇ ਕਦੀ ਤੁਹਾਡੇ ਮਨ 'ਚ ਨਹੀਂ ਆਉਂਦਾ ਯਾਰ ਸਾਨੂੰ ਸੁਲਾ ਨਹੀਂ ਮਾਰੀ ਇਹਨਾਂ ਨੇ, ਜਾਂ ਮਾਰਦੇ ਨੇ ਕਈ? ਬਾਈ ਨਹੀਂ ਇੱਦਾਂ ਵੀਰੇ, ਕਹਿ ਲਓ ਵੀ 100 ਚੋਂ ਕੋਈ 10% ਹੁੰਦੇ ਇੱਦਾਂ ਦੇ ਵੀ ਜਿਹੜੇ ਕੋਈ ਖੜੇ ਕਰ ਜਾਣ। ਉਹ 'ਚ ਮਹਿਸੂਸ ਤਾਂ ਹੁੰਦਾ ਹੀ ਆ ਯਾਰ, ਅਕਸਰ ਆਪਾਂ ਵੀ ਯਾਰ ਹੈ ਨਾ ਵੀ ਕੋਈ ਉਵੇਂ ਨਹੀਂ ਹੈਗੇ, ਘਰਾਂ ਦੇ ਮੁੰਡੇ ਆ ਚੰਗੇ ਹੈ ਨਾ, ਜਿੱਦਾਂ ਵੀ ਆਪਣਾ ਕਾਰੋਬਾਰ ਆ, ਉਦੋਂ ਬੰਦੇ ਦੇ ਮਨ ਨੂੰ ਠੇਸ ਤਾਂ ਪਹੁੰਚਦੀ ਹੋਈ ਆ। ਤੇ ਪਰ ਚਲੋ ਸਾਡੀ ਡਿਊਟੀ ਆ ਬਾਈ, ਜਿੱਥੇ ਬਾਤ ਆ ਉੱਥੇ ਬਹਿਣਾ ਹੀ ਪੈਣਾ ਹੈ ਨਾ। ਤੇ ਉਹ ਪਰ ਐਵੇਂ ਕਹੀਏ 100 ਚੋਂ ਅੱਜ ਕੱਲ੍ਹ, ਕਿਉਂਕਿ ਲੋਕ ਸਾਰੇ ਜਾਣਦੇ ਹੀ ਆ, ਛੇਤੀ ਨਹੀਂ ਕੋਈ ਕਹਿੰਦਾ ਵੀ ਬਾਈ ਆ ਜਾ ਕੋਈ ਨਾ ਅੰਦਰ ਆ ਜਾ ਹੈ ਨਾ, ਖਾਣ ਪੀਣ ਦਾ। ਪਰ ਤਕਰੀਬਨ 100 ਚੋਂ 10% ਇੱਦਾਂ ਹੁੰਦਾ ਹੀ ਆ ਵੀ ਬਾਹਰ ਬਹਿ ਜਾਓ ਬਾਈ ਤੁਸੀਂ, ਤੁਹਾਡਾ ਕਈਆਂ ਵਾਰੀ ਤਾਂ ਡਰਾਈਵਰ ਦਾ ਖਾਣਾ ਹੀ ਅੱਡ ਹੁੰਦਾ, ਤੇ ਜਾਂ ਕਈ ਵਾਰੀ ਹੁੰਦਾ ਹੀ ਨਹੀਂ, ਖਾਣਾ ਵੀ ਨਹੀਂ ਹੁੰਦਾ। ਇਹ ਵੀ ਹੋ ਜਾਂਦਾ ਕਈ ਵਾਰੀ ਵੀ ਤੁਹਾਨੂੰ ਰੋਟੀ ਪਾਣੀ ਵੀ ਨਹੀਂ ਹੁੰਦਾ। ਹਾਂ, ਤੇ ਕੋਈ ਸਵਾਰੀ ਕੀਮਤੀ ਸਮਾਨ ਭੁੱਲ ਗਈ, ਮੋਬਾਈਲ, ਪੈਸੇ? ਅੱਛਾ, ਕੀ ਮਿਲਿਆ ਅੱਜ ਤੱਕ ਮਹਿੰਗੇ ਤੋਂ ਮਹਿੰਗਾ? ਨਹੀਂ ਭੁੱਲੇ ਤਾਂ ਨਹੀਂ ਆਪਾਂ। ਪਰ ਮੇਰੀ ਵੈਸੇ ਆਦਤ ਆ ਪਹਿਲਾਂ ਹੀ ਅਗਲੇ ਨੂੰ ਸਾਰਾ ਕੁਛ ਮੈਂ ਪਹਿਲਾਂ ਹੀ ਚੈੱਕ ਕਰਾ ਦੇਣਾ ਨਾ, ਮੇਰੀ ਤਕਰੀਬਨ ਆਦਤ ਬਣੀ ਹੋਈ ਆ ਵੀ ਬਾਈ ਆਪਦਾ ਸਾਰਾ ਕੁਛ ਚੈੱਕ ਕਰ ਲਓ। ਤੇ ਮੇਰਾ ਨਾ ਫਰੈਂਡ ਆ ਇੱਕ ਮੁੰਡਾ, ਮੇਰੇ ਨਾਲ ਕੰਮ ਕਰਦਾ, ਅਸੀਂ ਇਕੱਠੇ ਕੰਮ ਕਰਦੇ ਹਾਂ। ਤੇ ਉਹ ਮੈਂ ਗੱਡੀ, ਮੇਰੇ ਕੋਲ ਨਾ 3 ਦਿੱਲੀਆਂ ਇਕੱਠੀਆਂ ਆ ਗਈਆਂ ਇੱਕੋ ਦਿਨ ਦੀਆਂ, ਤੇ ਮੇਰੇ ਕੋਲ ਮੈਂ ਕਿਹਾ ਵੀ ਚੱਲ 2 ਤਾਂ ਮੈਂ ਆਪਦੀਆਂ ਗੱਡੀਆਂ ਤੇ ਕਰ ਲਈਆਂ ਐਡਜਸਟ, ਇੱਕ ਮੈਂ ਕਿਹਾ ਵੀ ਤੂੰ ਲਾ ਦੀ। ਉਹ ਨਾ ਮੋਬਾਇਲ ਦਾ ਕਵਰ ਭੁੱਲ ਗਿਆ ਕਿਤੇ ਬੰਦਾ, ਉਹਦੇ ਵਿੱਚ ਕਿਤੇ ਉਹਦਾ ਲਾਇਸੈਂਸ ਸੀਗਾ, ਬਾਹਰ ਜਾਣਾ ਸੀਗਾ। ਤੇ ਉਹ ਕਹਿੰਦਾ, ਉਹਨੇ ਨਾ ਜਿਹੜਾ ਮੇਰਾ ਫਰੈਂਡ ਆ, ਅਸੀਂ ਵਧੀਆ ਇਕੱਠੇ ਕੰਮ ਕਰਦੇ ਹਾਂ, ਤੇ ਤੁਹਾਨੂੰ ਇਹ 'ਚ 2 ਗੱਲਾਂ ਸੁਣਾਊਂਗਾ ਮੈਂ। ਉਹ ਕਹਿੰਦਾ ਨਾ, ਉਹਨੇ ਫੋਨ ਲਾਤਾ, ਕਹਿੰਦਾ ਯਾਰ ਐਂ ਕਰਕੇ ਨਾ ਮੋਬਾਇਲ ਦਾ ਕਵਰ ਲੈ ਗਿਆ ਤੇ ਉਹਦੇ 'ਚ ਲਾਇਸੈਂਸ ਆ। ਤੇ ਅਸੀਂ ਕਿਹਾ ਵੀ ਹਾਂ, ਉਹ ਮੁੰਡੇ ਨੂੰ ਮਿਲ ਗਿਆ, ਉਹਨੇ ਮੈਨੂੰ ਦੱਸਤਾ, ਕਹਿੰਦਾ ਵੀ ਐਂ ਕਰਕੇ ਲਾਇਸੈਂਸ ਮਿਲ ਗਿਆ। ਤੇ ਮੈਂ ਕਿਹਾ ਚੱਲ ਰੱਖ ਲਈ ਯਾਰ, ਵੀ ਜਿੱਦਣ ਕਿਤੇ, ਉਹ ਥੋੜ੍ਹਾ ਮੇਰੇ ਤੋਂ ਦੂਰ ਦਾ ਕੋਟੀ ਸਿੱਖਾਂ ਏਰੀਏ ਦਾ ਮੁੰਡਾ, ਤੇ ਅਸੀਂ ਰਾਹ 'ਚ ਜਦੋਂ ਕਿਤੇ ਇਕੱਠੇ ਹੋਏ ਤੇ ਮੈਂ ਉਹ ਤੋਂ ਫੜ ਲਿਆ ਲਾਇਸੈਂਸ, ਤੇ ਉਹ ਮੇਰੇ ਪਿੰਡ ਦਾ ਹੀ ਸੀ। ਮੈਂ ਜਾ ਕੇ ਫੜਾਤਾ, ਮੈਂ ਕਿਹਾ ਬਾਈ ਆਹ ਤੁਹਾਡਾ ਵੀ ਕਵਰ ਸੀਗਾ ਤੇ ਲਾਇਸੈਂਸ। ਉਹ ਮੈਨੂੰ ਕਹਿੰਦਾ ਇਹਦੇ 'ਚ ਡਾਲਰ ਤਾਂ ਨਹੀਂ ਸੀਗੇ? ਤੇ ਸੱਚਾਈ ਵਾਲੀ ਗੱਲ ਦੱਸਦਾ ਵੀਰੇ, ਮੈਂ ਕਿਹਾ ਵੀਰੇ ਵੀ ਮੈਨੂੰ ਨਹੀਂ ਪਤਾ, ਵੀ ਇੱਦਾਂ ਹੀ ਮੈਂ ਤੁਹਾਨੂੰ ਫੜਾਤਾ ਲਿਆ ਕੇ, ਤੇ ਪਰ ਜੇ ਹੁੰਦੇ ਤੁਸੀਂ ਮੈਨੂੰ ਦੱਸਣਾ ਸੀ ਹੈ ਨਾ, ਤੁਸੀਂ ਵੀ ਮੈਨੂੰ ਦੱਸਿਆ ਨਹੀਂ ਗਾ। ਕਹਿੰਦਾ ਇਹ 'ਚ ਡਾਲਰ ਸੀਗੇ। ਤੇ ਉਹ ਬੰਦਾ ਬਾਹਰ ਚਲਿਆ ਗਿਆ ਸੀ, ਮੰਨ ਲਓ ਵੀ ਜਿਹਨੂੰ ਫੜਾਉਣ ਗਿਆ ਸੀ ਉਹਦੇ ਨਾਲ ਦਾ ਬੰਦਾ ਸੀ। ਮੈਂ ਕਿਹਾ ਯਾਰ ਵੀ ਮੈਂ ਪੁੱਛ ਲੈਂਦਾ, ਮੈਂ ਉਹਦੇ ਮੁੰਡੇ ਨੂੰ ਫੋਨ ਲਾਇਆ, ਮੈਂ ਕਿਹਾ ਯਾਰ ਉਹ ਕਹਿੰਦੇ ਵੀ ਇਹ 'ਚ ਕੋਈ ਡਾਲਰ ਸੀਗੇ? ਕਹਿੰਦਾ ਵੀਰੇ ਆਪਾਂ ਐਂ ਫੜਾਤਾ
ਵੀ ਆਪਾਂ ਨੂੰ ਨਹੀਂ ਪਤਾ। ਤੇ ਉਹਨੇ ਫਿਰ ਮੈਨੂੰ ਫੋਨ ਲਾਇਆ ਬਾਅਦ 'ਚ, ਕਹਿੰਦਾ ਯਾਰ ਵੀ ਡਾਲਰ ਸੀ ਇਹਦੇ 'ਚ, 80 ਪਾਉਂਡ ਸੀ ਅਖੇ ਇਹਦੇ ਵਿੱਚ, ਤੇ ਖਣੀ ਕਿੰਨੇ ਡਾਲਰ ਸੀ, 120 ਡਾਲਰ ਖਣੀ ਕਹਿੰਦਾ ਸੀ ਕਿੰਨੇ ਸੀਗੇ। ਮੈਂ ਕਿਹਾ ਯਾਰ ਜੇ ਤੈਨੂੰ ਲੱਗਦਾ ਵੀਰੇ ਵੀ ਪਰ ਹੈ ਤਾਂ ਹੈ ਨਹੀਂ ਸੀ, ਵੀ ਜੇ ਤੈਨੂੰ ਲੱਗਦਾ ਅਸੀਂ ਦੇ ਦਿਆਂਗੇ। ਮੈਂ ਉਹ ਮੁੰਡੇ ਨੂੰ ਫਿਰ ਫੋਨ ਲਾਇਆ, ਮੈਂ ਕਿਹਾ ਯਾਰ ਆਹ ਚੱਕਰ ਪੈ ਗਿਆ, ਚੱਲ ਕੋਈ ਨਾ ਆਪਾਂ ਪੈਸੇ ਦੇ ਦਿਆਂਗੇ ਹੈ ਨਾ। ਤੇ ਉਹ ਕਹਿੰਦਾ ਯਾਰ ਤੈਨੂੰ ਪਤਾ ਹੀ ਆ, ਕਹਿੰਦਾ ਵੀ ਸਾਡੀ ਆਦਤ ਆ ਵੀਰੇ, ਅਸੀਂ ਨਾ ਆਪਦਾ ਪਰਸ ਪੁਰਸ ਉਵੇਂ ਹੀ ਰੱਖ ਦਿੰਦੇ ਆ। ਇੱਕ ਵਾਰੀ ਸਾਡੇ ਨਾਲ ਕੀ ਹੋਇਆ, ਸਾਡਾ 4000 ਰੁਪਈਆ ਕੱਢ ਕੇ ਸਵਾਰੀ ਸਾਨੂੰ ਹੀ 4000 ਦੇ ਗਈ। ਉਹ ਮੁੰਡਾ ਕਹਿੰਦਾ ਵੀ ਆਪਣੇ ਨਾਲ ਤਾਂ ਅੱਗੇ ਐ ਹੋ ਗਈ ਹੈ ਨਾ, ਵੀ ਰੁਪਈਆ 4000 ਲੈ ਗਏ ਆ। ਤੇ ਕਹਿੰਦਾ ਯਾਰ ਚੱਲ ਕੋਈ ਨਾ, ਕਹਿੰਦਾ। ਤੇ ਮੈਂ ਉਹਨੂੰ ਫੋਨ ਲਾਇਆ, ਮੈਂ ਕਿਹਾ ਯਾਰ ਜੇ ਤੁਹਾਡੇ ਡਾਲਰ ਸੀ ਨਾ ਅਸੀਂ ਪੈਸੇ ਦੇ ਦਾਂਗੇ। ਉਹਨੇ ਬਾਅਦ 'ਚ ਫਿਰ ਬੰਦੇ ਨੂੰ ਬਾਹਰ ਫੋਨ ਲਾਇਆ ਉਹਦੀ ਕਿਤੇ 5 ਮਿੰਟ ਬਾਅਦ, ਤੇ ਉਹ ਕਹਿੰਦਾ ਨਹੀਂ ਇਹ ਮਿਲ ਗਏ, ਮੇਰੇ ਦੂਜੇ ਪਰਸ ਸੀ। ਇਹ ਦਿਨ ਹਫ਼ਤੇ ਦੀ ਗੱਲ ਆ, ਹਫ਼ਤੇ ਦੀ, ਕਹਿੰਦਾ ਮਿਲ ਗਏ। ਮੈਂ ਕਿਹਾ ਯਾਰ ਸਾਨੂੰ ਤਾਂ ਤੁਸੀਂ ਬਦਨਾਮ ਕਰਤਾ ਨਾ, ਸਾਡੇ ਫਿਕਰ ਪੈ ਗਿਆ ਮਨ 'ਚ ਵੀ ਯਾਰ ਤੁਹਾਡੀ ਕੋਈ ਚੀਜ਼ ਰਹਿ ਗਈ ਹੈ ਨਾ, ਉੱਤੋਂ ਤੁਸੀਂ ਕਹਿੰਦੇ ਡਾਲਰ ਆ। ਤੇ ਮੈਂ ਕਿਹਾ ਵੀ ਸਾਨੂੰ ਦੋਨੇ, ਇੱਕ ਮੈਂ ਗੱਡੀ ਦੂਜੀ ਭੇਜੀ ਅਗਲੇ, ਮੈਨੂੰ ਉਹ 'ਤੇ ਵੀ ਯਕੀਨ ਨਹੀਂ ਹੁੰਦਾ ਵੀ ਬੰਦੇ ਨੇ ਖਣੀ ਉਹ ਕਰ ਗਿਆ, ਖਣੀ ਤੁਸੀਂ ਝੂਠ ਮਾਰਦੇ ਆ। ਚਲੋ ਸਾਡਾ ਸੋਲਵ ਹੋ ਗਿਆ। ਤੇ ਪਰ ਕਈ ਵਾਰੀ ਹੋ ਜਾਂਦਾ, ਪਰ ਆਪਾਂ ਹਮੇਸ਼ਾ ਪਹਿਲਾਂ ਹੀ ਚੈੱਕ ਕਰਾਈਦਾ ਬਈ ਆਪਦੀ ਗੱਡੀ ਚੈੱਕ ਕਰ ਲਓ, ਸਾਰਾ ਕੁਛ ਤੁਹਾਡਾ ਜੇ ਹੈਗਾ ਤਾਂ ਕੋਈ ਕੱਢ ਲਓ। ਕਿਉਂਕਿ ਇੱਕ ਵਾਰੀ ਕਈ ਵਾਰੀ ਆਪਾਂ ਕਿੱਸੇ ਸੁਣੇ ਨੇ ਨਾ ਕਿ ਸਰਦਾਰ ਡਰਾਈਵਰ ਦੀ ਗੱਡੀ 'ਚ ਕੋਈ ਬੰਦਾ, ਅਮੀਰ ਬੰਦਾ ਇੰਨੇ ਪੈਸੇ ਭੁੱਲ ਗਿਆ, ਉਹ ਪੂਰੇ ਟੈਚੀ ਉਹਨੂੰ ਦੇਣ ਚੱਲ ਗਿਆ, ਤੇ ਉਹ ਬੜੀ ਉਹਦੀ ਇਮਾਨਦਾਰੀ 'ਚ ਖੁਸ਼ ਹੋਇਆ। ਆਪਾਂ ਬੜੀਆਂ ਗੱਲਾਂ ਸੁਣੀਆਂ। ਮੈਂ ਟੈਕਸੀ ਵੀਰਾਂ ਤੇ ਰਿਸਰਚ ਕਰਨ ਡਿਆ ਸੀ, ਤੇ ਮੈਨੂੰ ਪਤਾ ਲੱਗਾ ਇੱਕ ਥੋੜੇ ਕੁ ਦਿਨ ਪਹਿਲਾਂ ਨਾ ਪੰਜਾਬ ਦੇ ਵਿੱਚ, ਥੋੜੇ ਸਾਲ ਪਹਿਲਾਂ 5-7 ਸਾਲ ਪਹਿਲਾਂ ਨਾ, ਪੰਜਾਬ ਦਾ ਇੱਕ ਟੈਕਸੀ ਡਰਾਈਵਰ ਸੀ, ਉਹਦੇ ਅਕਾਊਂਟ ਦੇ ਵਿੱਚ 98,000 ਕਰੋੜ ਰੁਪਏ ਆ ਗਿਆ ਗਲਤੀ ਦੇ ਨਾਲ। 98,000 ਕਰੋੜ। ਅੱਛਾ ਜੀ। ਹਾਂ, ਫਿਰ ਵਾਪਸ ਲੈ ਲਿਆ ਉਹਦਾ ਬੰਦੇ ਬੈਂਕ ਨੇ, ਪਰ ਜਿਹੜੀ 10 ਮਿੰਟਾਂ ਵਾਸਤੇ ਉਹ ਕਰੋੜਪਤੀ ਬਣ ਗਿਆ ਸੀ। ਨਹੀਂ ਵੀਰੇ ਐਵੇਂ ਕੋਈ ਆਪਣੇ ਕੋਲ ਤਾਂ ਨਾ ਹੀ ਭੁੱਲਿਆ ਕੋਈ, ਤੇ ਜੇ ਭੁੱਲਿਆ ਵੀ ਹੋਊਗਾ ਆਪਾਂ ਅਗਲੇ ਨੂੰ ਫੜਾ ਦਈਦਾ, ਕੋਈ ਇਹਦੇ 'ਚ ਕੋਈ ਵੱਡਾ ਨਹੀਂ ਹੋਣ ਲੱਗਾ। ਸਗੋਂ ਦੀ ਸਾਡੇ ਨਾਲ ਬੰਦਾ ਜੁੜਦਾ ਹੀ ਆ, ਜੇ ਆਪਾਂ ਕਿਸੇ ਨੂੰ ਕੋਈ ਚੀਜ਼ ਦੇ ਦਾਂਗੇ ਨਾ, ਤੇ ਮੰਨ ਲਓ ਆਪਾਂ ਨੂੰ ਸਲਾਹੂਗਾ ਹੀ, ਉਹ ਕਹੂਗਾ ਵੀ ਯਾਰ ਉਹ ਬੰਦੇ ਨੂੰ ਲਗਾਏ ਸੀ, ਉਹ ਬੰਦਾ ਵਧੀਆ ਨਿਕਲਿਆ। ਮੈਂ ਇੱਕ ਹੋਰ ਗੱਲ ਕਰਨ ਲੱਗਾ, ਜਿੱਦਾਂ ਤੁਸੀਂ ਸਫ਼ਰ ਕਰਦੇ ਹੋ, ਕਦੇ ਕਦੇ ਬੰਦੇ ਨੂੰ ਗੱਡੀ ਸਾਈਡ 'ਤੇ ਲਾ ਕੇ ਰੋਕਣੀ ਪੈਂਦੀ, ਕਦੇ ਕਦੇ ਹੈ ਨਾ, ਕਿ ਬੰਦੇ ਕੋਲ ਨਹੀਂ ਡਰਾਈਵ ਹੋ ਰਿਹਾ, ਸੁਨਸਾਨ ਜਗ੍ਹਾ 'ਤੇ ਰੁਕਣਾ ਪੈਂਦਾ, ਕਦੇ ਕਦੇ ਢਾਬਾ ਵੀ ਨਹੀਂ ਹੁੰਦਾ ਕਿਤੇ, ਹੈ ਨਾ। ਹਾਂਜੀ ਹਾਂਜੀ। ਤੇ ਵੈਸੇ ਬੜੇ ਪੋਡਕਾਸਟ ਮੈਂ ਸੁਣੇ, ਲੋਕੀ ਕਹਿਣਗੇ ਕਿ ਅਸੀਂ ਡਰਾਈਵਿੰਗ ਕਰਦੇ ਸੀਗੇ ਤੇ ਸਾਡੇ ਨਾਲ ਇਹੋ ਜਿਹੇ ਐਕਸਪੀਰੀਅੰਸ ਹੋਏ ਕਿ ਭੂਤ ਦਿਖਿਆ ਸਾਨੂੰ, ਕਦੇ ਕੋਈ ਰਸਤੇ ਜਾਂਦੀ ਚੜੇਲ ਦਿਖ ਗਈ, ਕੋਈ ਗਾਣਾ ਕਦੇ ਪੁੱਠਿਆਂ ਪੈਰਾਂ ਨਾਲ ਤੁਰਿਆ ਹੁੰਦਾ, ਕਦੇ ਜ਼ਿੰਦਗੀ 'ਚ ਭਾਜੀ, ਵੈਸੇ ਹੋ ਸਕਦਾ ਬੰਦੇ ਨੂੰ ਨੀਂਦ 'ਚ ਕਦੇ ਉੱਦਾਂ ਹੀ ਲੱਗਦਾ ਹੋਵੇ, ਪਰ ਜ਼ਿੰਦਗੀ 'ਚ ਕਦੇ ਇਹੋ ਜਿਹਾ ਕੋਈ ਐਕਸਪੀਰੀਅੰਸ ਹੋਇਆ? ਨਹੀਂ ਵੀਰੇ, ਮੇਰੇ ਨਾਲ ਐਵੇਂ ਕਹਾਂ ਵੀ ਹਜੇ ਤੱਕ ਕਦੇ ਨਹੀਂ ਹੋਇਆ, ਪਰ ਇਹ ਤਾਂ ਗੱਲਾਂ ਵੈਸੇ ਸਹੀ ਨਹੀਂ ਮੈਨੂੰ ਤਾਂ ਲੱਗਦੀਆਂ। ਪਰ ਇੱਕ ਉਹ ਮੇਰੇ ਨਾਲ ਜ਼ਰੂਰ ਹੋਇਆ ਵੀ ਜਿਵੇਂ ਬਾਹਲਾ ਨੀਂਦਰਾ ਹੋਵੇ ਨਾ, ਇੱਕ ਵਾਰੀ ਜਿਵੇਂ ਮੈਨੂੰ ਬਾਹਲਾ ਨੀਂਦਰਾ ਸੀਗਾ, ਤੇ ਉਹ ਮੈਨੂੰ ਐਂ ਲੱਗਾ ਵੀ ਜਿਵੇਂ ਟਰੱਕ ਆ ਗਿਆ ਹੁੰਦਾ ਉੱਤੇ। ਕਦੀ ਲੱਗਾ ਹੋਵੇ ਵੀ ਤੁਹਾਨੂੰ ਕੋਈ ਬੰਦਾ ਹੱਥ ਦੇ ਰਿਹਾ ਤੇ ਤੁਹਾਨੂੰ ਲੱਗਾ ਹੋਵੇ ਵੀ ਯਾਰ ਇਹ ਗੇਮ ਹੈ, ਜਾਂ ਤੁਹਾਨੂੰ ਕਈ ਥਾਵਾਂ ਦਾ ਇੱਦਾਂ ਦਾ ਪਤਾ ਹੋਵੇ ਵੀ ਯਾਰ ਇੱਥੇ ਗੇਮ ਪੈਂਦੀ, ਇੱਥੇ ਗੱਡੀ ਹੌਲੀ ਨਹੀਂ ਕਰਨੀ, ਉਹ ਹੁੰਦਾ ਕਦੀ? ਉਹ ਆਪਾਂ ਨੂੰ ਪਤਾ ਹੀ ਆ। ਹਾਂਜੀ ਹਾਂਜੀ, ਉਹ ਆਪਾਂ ਨੂੰ ਪਤਾ, ਆਪਾਂ ਕਦੇ ਕੀਤਾ ਨਹੀਂ ਨਾ ਗੱਡੀ ਰੋਕੀਏ ਕਦੇ, ਇਹ ਵੀਰੇ ਆਪਣਾ ਰੋਲ ਹੀ ਆ। ਕਿਉਂਕਿ ਅੱਜ ਕੱਲ੍ਹ ਚੱਲਦਾ ਹੀ ਇਹ ਬਹੁਤ ਕੁਛ ਆ। ਅੱਜ ਕੱਲ੍ਹ ਨਾ ਮੋਬਾਇਲ ਜਗਾ ਕੇ ਸਿੱਟ ਦਿੰਦੇ ਆ ਰਾਹ 'ਚ, ਤੇ ਲੁੱਟਾਂ ਖੋਹਾਂ ਵਾਲਾ ਬਹੁਤ ਚੱਲਦਾ ਕੰਮ। ਮੋਬਾਇਲ ਜਗਾ ਕੇ ਸਿੱਟਤਾ ਜਾਂ ਕੋਈ ਹੱਥ ਦਿੰਦਾ, ਰਾਤ ਨੂੰ ਵੀਰੇ ਰੋਕਣ ਦਾ ਟਾਈਮ ਹੀ ਨਹੀਂ ਹੈਗਾ ਆਪਣਾ, ਹੈ ਨਾ। ਤੇ ਜੇ ਤੁਹਾਨੂੰ ਕੋਈ ਜਗ੍ਹਾ ਦਾ ਪਤਾ ਦੱਸ ਦਿਓ, ਸਾਡੀਆਂ ਜਿਹੜੇ ਦਰਸ਼ਕ ਨੇ ਉਹ ਸੁਚੇਤ ਰਹਿਣਗੇ। ਕੋਈ ਹੈ ਇੱਦਾਂ ਦੀ ਜਗ੍ਹਾ ਜਿੱਥੇ ਗੱਡੀਆਂ ਨੂੰ ਲੁੱਟਿਆ ਜਾਂਦਾ? ਨਹੀਂ ਹੁਣ ਵੀਰੇ ਐ ਨਾ, ਇਹ ਤਾਂ ਕੁਛ ਪਤਾ ਨਹੀਂ ਕਿੱਥੇ ਲੁੱਟਿਆ ਜਾਵੇ, ਹੈ ਨਾ। ਤੇ ਪਰ ਇਹ ਤਾਂ ਆਪਾਂ ਕੁਛ ਵੀ ਨਹੀਂ ਕਹਿ ਸਕਦੇ, ਪਰ ਇੱਦਾਂ ਵਾ ਵੀ ਬਚਾਅ ਚੰਗਾ। ਵੈਸੇ ਤਾਂ ਕਦੇ ਇਹੋ ਜਿਹਾ ਹੋਇਆ ਨੀ ਗਾ। ਤਾਂ ਮੋਬਾਇਲ ਮੂਲ ਜਗਾ ਕੇ ਵਾਲਾ ਤਾਂ ਬਹੁਤ ਵਾਰੀ ਮਿਲਿਆ ਸਾਨੂੰ ਆ, ਜਿਵੇਂ ਆਮ ਪਿੰਡਾਂ ਪੁੰਡਾਂ 'ਚ ਹੁੰਦਾ, ਵੱਡੇ ਰੋਡਾਂ ਤੇ ਘੱਟ ਹੁੰਦਾ ਇਹ। ਕਿਉਂਕਿ ਵੱਡੇ ਗਏ ਸੀ ਭਾਈ ਸਫ਼ਰ ਤੇ ਇੱਕ ਵਾਰੀ, ਸਾਨੂੰ ਤਾਂ ਪਤਾ, ਮੈਨੂੰ ਤੇ ਇਟਲੀ ਵਾਲੇ ਨੂੰ, ਆਪਾਂ ਨੂੰ ਵੀ ਪਤਾ ਨਹੀਂ ਸੀ ਕਿੱਥੇ ਲੁੱਟਿਆ ਜਾਣਾ, ਆਪਾਂ ਵੀ ਕਿਤੇ ਲੁੱਟੇ ਗਏ ਸੀ। ਨਹੀਂ ਕਈ ਨਾ ਅੱਡੇ ਹੁੰਦੇ ਨੇ, ਸਪੈਸ਼ਲ ਅੱਡੇ ਹੁੰਦੇ ਨੇ ਵੀ ਐਸ ਮੋੜ ਤੇ ਨਾ ਬੰਦੇ ਪੱਕੇ ਖੜੇ ਹੁੰਦੇ ਨੇ, ਕਈ ਆਂਡਾ ਸੁੱਟ ਕੇ ਹੌਲੀ ਕਰ ਦਿੰਦੇ ਨੇ ਗੱਡੀ, ਇਦਾਂ ਦੇ ਹੁੰਦੇ ਨੇ ਕਈ ਅੱਡੇ ਨਾ। ਹੁੰਦਾ ਹੈਗਾ, ਪਰ ਵੀਰੇ ਹੁਣ ਇਹ ਨਾ ਵੱਡੇ ਰੋਡਾਂ ਤੇ ਨਹੀਂ ਇਹੋ ਜਿਹਾ ਕੁਛ ਹੁੰਦਾ। ਇਹੋ ਜਿਹਾ ਕੁਛ ਨਾ ਪਿੰਡਾਂ ਪੁੰਡਾਂ ਜਾਂ ਛੋਟੇ ਰੋਡਾਂ ਤੇ ਹੁੰਦਾ, ਕਿਉਂਕਿ ਉੱਧਰ ਆਵਾਜਾਈ ਘੱਟ ਹੁੰਦੀ ਹੈ। ਹੁਣ ਤੁਹਾਨੂੰ ਵੀ ਪਤਾ ਵੱਡੇ ਰੋਡ ਤਾਂ ਸਾਰੀ ਰਾਤ ਚੱਲੀ ਜਾਂਦੇ, ਹੈ ਨਾ ਜੀ, ਤੇ ਉਹਨਾਂ ਤੇ ਛੇਤੀ ਨਹੀਂ ਹੁੰਦਾ ਕੁਛ। ਮੋਬਾਈਲ ਸੱਟ ਕੇ ਕੀ ਹੁੰਦਾ, ਬੜਾ ਜਿਹਾ ਐਕਸਪਲੇਨ ਕਰੋ। ਮੋਬਾਈਲ ਸੱਟ ਕੇ ਕੀ ਕਰਦੇ? ਮੋਬਾਈਲ ਵੀਰੇ ਇੱਦਾਂ ਨਾ, ਜਿੱਦਾਂ ਮੋਬਾਈਲ ਜਾਗਦਾ ਹੁੰਦਾ ਕਹਿ ਲਓ, ਜਾਂ ਫੋਨ ਵੱਜਦਾ ਕਹਿ ਲਓ, ਜਾਂ ਜਾਗਦਾ ਕਹਿ ਲਓ, ਤੇ ਉਹਦੇ ਵਿੱਚ ਆਪਾਂ ਨੂੰ ਇਹ ਲੱਗਦਾ ਵੀ ਸ਼ਾਇਦ ਕੋਈ ਚੀਜ਼ ਪਈ ਆ, ਰੋਕ ਲਈਏ, ਹੈ ਨਾ। ਪਰ ਉਹ ਸਕੀਮ ਹੁੰਦੀ, ਅਗਲੀ ਟਰੈਕ ਹੁੰਦੀ ਆ। ਹਾਂ, ਇਹ ਹੁਣ ਚੱਲਦੀ ਰਹੀ ਪਿੱਛੇ ਜੇ ਬਹੁਤ ਚੱਲੀ ਇਹ, ਤੇ ਪਰ ਇਹ ਬਚਾਅ ਚੰਗਾ ਹੀ ਆ। ਕਈ ਵਾਰੀ ਬੰਦਾ ਡਿੱਗਿਆ ਵੀ ਪਿਆ ਹੁੰਦਾ ਸਾਈਡ ਤੇ। ਮੈਂ ਇੱਕ ਵਾਰੀ ਤੜਕੇ ਆਉਂਦਾ ਸੀ 3 ਵਜੇ, ਤੇ ਆਪਣਾ ਇੱਥੇ ਜਗਰਾਓਂ ਤੋਂ ਜਦੋਂ ਸਾਡੇ ਪਿੰਡ ਨੂੰ ਆਉਂਦੇ ਨਾ ਅਸੀਂ, ਰਾਹ ਦੇ ਵਿੱਚ ਬੰਦਾ ਸਾਈਡ ਤੇ ਪਿਆ ਤੜਕੇ,
ਤੇ ਉਹ ਵੀ ਇਸੇ ਚੱਕਰ 'ਚ ਹੀ ਪਿਆ ਸੀ, ਕੋਈ ਐਡਾ ਤਾਂ ਹੈ ਨਹੀਂ ਵੀ ਤੜਕੇ ਪਿਆ ਹੋ ਜਾਂ ਕਿੱਦਾਂ, ਹੈ ਲੁੱਟਣ ਵਾਲਾ ਹੀ ਹੋਊਗਾ ਕੋਈ। ਤੇ ਤੁਸੀਂ ਰੋਕੀ ਗੱਡੀ ਫਿਰ? ਤੇ ਭਾਜੀ ਜਿੱਦਾਂ ਨਾ ਇੱਥੇ ਨਹੀਂ ਮੈਂ ਕਦੋਂ ਰੁਕਣੀ ਭਰਾਵਾ, ਮੈਂ ਮਰਨਾ ਫਿਰ ਰੋਕ ਕੇ। ਅੱਛਾ ਚਾੜਤੀ ਫਿਰ ਬੰਦੇ ਤੇ? ਨਹੀਂ ਤੁਸੀਂ ਕਹਿੰਦੇ ਸੜਕ ਤੇ ਪਿਆ ਸੀ, ਸਾਈਡ ਤੋਂ ਕੱਢ ਨਹੀਂ ਲਈ ਸੜਕ ਤੇ ਸਾਈਡ ਤੇ, ਉਹ ਐਡਾ ਵੀ ਕਮਲਾ ਨਹੀਂ ਨਾ ਹੁੰਦਾ ਬੰਦਾ ਵੀ ਜਮਾਂ ਰੋਡ ਦੇ ਵਿਚਾਲੇ ਪਊਗਾ, ਥੋੜਾ ਬਹੁਤਾ ਸਾਈਡ ਤੇ ਪਊਗਾ ਵੀ ਹੋ ਸਕਦਾ ਉੱਤੇ ਹੀ ਨਾ ਚੜਾ ਦੇਵੇ, ਪਰ ਪਿਆ ਉਹ ਗੇਮ ਪਾਉਣ ਲਈ ਸੀਗਾ। ਨਹੀਂ ਭਾਜੀ ਜਿੱਦਾਂ ਇੱਥੇ ਸਾਡੇ ਜਿੱਦਾਂ ਟਰੱਕ ਹੁੰਦੇ ਨੇ ਡਰਾਈਵਰ, ਤੇ ਉਹ ਟਰੱਕਾਂ 'ਚ ਇੱਕ ਰੇਡੀਓ ਲੱਗਾ ਹੁੰਦਾ ਵਾ ਕਿ ਅੱਗੇ ਜੇ ਕੋਈ ਪ੍ਰੋਬਲਮ ਆ ਕਿਸੇ ਰੋਡ ਤੇ ਜਾਂ ਕੁਛ, ਉਹ ਪਿੱਛੇ ਵਾਲੇ ਨੂੰ ਦੱਸ ਸਕਦੇ ਨੇ ਕਿ ਇੱਥੇ ਜਿਹੜੇ ਰੋਡ ਤੇ ਆ ਰਹੇ ਨੇ ਉਹ ਸਾਰੇ ਲਈ ਪ੍ਰੋਬਲਮ ਹੈ, ਇੱਦਾਂ ਇਹ ਨਾ ਇੱਥੇ ਧਿਆਨ ਰੱਖਿਓ। ਤੇ ਆਪਣੇ ਟੈਕਸੀ ਵਾਲਿਆਂ ਦਾ ਵੀ ਤੁਹਾਡਿਆਂ ਦਾ ਕੋਈ ਹੁੰਦਾ ਹੋਊਗਾ ਗਰੁੱਪ ਕਿ ਦਿੱਲੀ ਤੋਂ ਆਉਂਦੇ ਹੁੰਦੇ ਕਿ ਯਾਰ ਮੇਰੀ ਗੱਡੀ ਦਾ ਟਾਇਰ ਪੈਂਚਰ ਹੋ ਗਿਆ ਇੱਥੇ, ਤੇ ਯਾਰ ਇੱਥੇ ਤੱਕ ਆਈ, ਜਾਂ ਮੇਰੀ ਸਵਾਰੀ ਤੂੰ ਲੈ ਜਾ ਨਾਲ, ਤੁਹਾਡਾ ਹੈਗਾ ਗਰੁੱਪ ਇਹਦਾ ਆਪਸ ਕੋਈ? ਬਣੇ ਵੀਰੇ, ਮੈਂ ਤੁਹਾਨੂੰ ਦੱਸੀ ਜਾਂਦਾ ਵੀ ਆਪਣੇ ਜਿਹੜੇ ਢਾਬਿਆਂ ਵਾਲੇ ਨਾ, ਜਿਹੜੇ ਤੁਹਾਨੂੰ ਪਹਿਲਾਂ ਦੱਸੀ ਗੱਲ ਵੀ ਆਪਣੇ ਢਾਬਿਆਂ ਦੇ ਗਰੁੱਪ ਬਣੇ ਆ ਆਪਣੇ, ਉਹ ਜਿਹੜੇ ਢਾਬੇ ਤੇ ਅਸੀਂ ਰੁਕਦੇ ਹਾਂ ਤਕਰੀਬਨ ਸਾਰਿਆਂ ਦੇ ਗਰੁੱਪਾਂ 'ਚ ਹੀ ਐਡ ਆ। ਉਹਦੇ ਵਿੱਚ ਸਾਨੂੰ ਸਪੈਸ਼ਲੀ ਇਹ ਚੀਜ਼ ਆਉਂਦੀ ਰਹਿੰਦੀ ਆ ਵੀ ਇੱਥੇ ਜਾਮ ਲੱਗਾ, ਕਿਉਂਕਿ ਤਕਰੀਬਨ ਸਾਨੂੰ ਜਾਮ ਦੀ ਜ਼ਿਆਦਾ ਪ੍ਰੋਬਲਮ ਹੁੰਦੀ ਹੈ ਦਿੱਲੀ ਜਾਂਦਿਆਂ ਨੂੰ, ਅਤੇ ਉਹਦੇ ਵਿੱਚ ਸਾਨੂੰ ਪਹਿਲਾਂ ਹੀ ਆ ਜਾਂਦਾ ਬਈ ਆਪਦਾ ਟਾਈਮ ਰੱਖ ਕੇ ਆਇਓ, ਵੀ ਥੋੜ੍ਹਾ ਟਾਈਮ ਨਾਲ ਵੱਧ ਟਾਈਮ ਲੈ ਕੇ ਆ ਜਾਇਓ, ਹੈ ਨਾ, ਵੀ ਆਹ ਜਗ੍ਹਾ ਜਾਮ ਲੱਗਾ ਜਾਂ ਇੱਥੇ ਗਾਂ ਮਰੀ ਪਈ ਆ। ਹੁਣ ਤਕਰੀਬਨ ਸਾਨੂੰ ਗਾਵਾਂ ਦਾ ਬਹੁਤ ਆਉਂਦਾ ਰਾਤ ਨੂੰ ਤਕਰੀਬਨ, ਕਿਉਂਕਿ ਨਾ ਮੇਨ ਪ੍ਰੋਬਲਮ ਹੀ ਗਾਵਾਂ ਦੀ ਆ ਬਈ, ਇੰਨੇ ਪਸ਼ੂ ਰਾਹ ਦੇ ਵਿੱਚ ਆ ਨਾ, ਤੁਸੀਂ ਛੱਡ ਗੱਲਾਂ ਦਿਓ। ਅਤੇ ਤਕਰੀਬਨ ਹੀ ਲਿਖਿਆ ਹੁੰਦਾ ਵੀ ਇੱਥੇ ਫੁੱਟਪਾਥ ਦੇ ਨਾਲ ਵਿਚਾਲੇ ਪਈ ਆ ਜਾਂ ਕਿਤੇ ਪਈ, ਸਾਡੇ ਗਰੁੱਪਾਂ 'ਚ ਆਉਂਦਾ ਹੀ ਰਹਿੰਦਾ ਤਕਰੀਬਨ ਇਹ ਚੀਜ਼, ਸਾਨੂੰ ਇੱਕ ਦੂਜੇ ਨੂੰ ਅਸੀਂ ਅਲਰਟ ਕਰਦੇ ਰਹਿੰਦੇ ਹਾਂ, ਉਹਦਾ ਫਾਇਦਾ ਬਹੁਤ ਆ ਸਾਨੂੰ। ਨਹੀਂ ਹੁਣ ਗਰੁੱਪਾਂ ਦੀ ਗੱਲ ਤਾਂ ਮੈਂ ਗੱਲ ਕਰਨੀ ਸੀ, ਉਹ ਮੈਂ ਭੂਤਾਂ ਵਾਲੀ ਗੱਲ ਦੁਬਾਰਾ ਫੇਰ ਕਰਨ ਲੱਗਾ। ਕਦੇ ਗਰੁੱਪ 'ਚ ਕਿਸੇ ਨਾਲ ਹੋਈ ਹੋਵੇ ਤੇ ਤੁਹਾਨੂੰ ਦੱਸੀ ਹੋਵੇ ਜਿੱਦਾਂ ਬਹਿ ਜਾਂਦੇ ਮੁੰਡੇ ਕਿ ਯਾਰ ਉੱਥੇ ਮੇਰੇ ਨਾਲ ਇੱਦਾਂ ਹੋਇਆ। ਮੈਂ ਅਸਲ 'ਚ ਗੱਲ ਬਾਰ-ਬਾਰ ਭੂਤਾਂ ਦੀ ਤਾਂ ਕਰਨ ਡਿਆ ਕਿਉਂਕਿ ਮੇਰਾ ਵੀ ਇੱਕ ਰਿਸ਼ਤੇਦਾਰ ਡਰਾਈਵਰ ਸੀਗਾ, ਉਹ ਛੋਟੇ ਹੁੰਦਿਆਂ ਸਾਨੂੰ ਬੜੀਆਂ ਕਹਾਣੀਆਂ ਸੁਣਾਉਂਦਾ ਰਿਹਾ, ਅਤੇ ਉਦੋਂ ਆਪਾਂ ਡਰੀ ਜਾਣਾ, ਆਪਾਂ ਕਹਿਣਾ ਯਾਰ ਕਿਆ ਬਾਤ ਹੈ, ਅੱਛਾ ਇਹਨੂੰ ਇੱਥੇ ਭੂਤ ਦਿਖਿਆ। ਇੱਕ ਵਾਰੀ ਉਹਨੇ ਮੈਨੂੰ ਇੱਦਾਂ ਦੀ ਕਹਾਣੀ ਸੁਣਾਈ, ਕਹਿੰਦਾ ਮੈਂ ਗੱਡੀ 'ਤੇ ਜਾ ਰਿਹਾ ਸੀ, ਸਾਹਮਣੇ ਕਹਿੰਦਾ ਲੇਡੀ ਕੋਈ ਤੁਰੀ ਜਾਵੇ ਚਿੱਟੇ ਕੱਪੜੇ ਪਾ ਕੇ, ਕਹਿੰਦਾ ਮੈਨੂੰ ਪਤਾ ਲੱਗਿਆ ਉਹ ਆ, ਕਹਿੰਦਾ ਮੈਂ ਗੱਡੀ ਚੜਾਤੀ, ਕਹਿੰਦਾ ਮੇਰੇ ਨਾਲ ਜਿਹੜੀ ਸਵਾਰੀ ਬੈਠੀ ਸੀ ਨਾ ਉਹਨੂੰ ਵੀ ਨਾਲ ਦਿਖੀ ਗੱਡੀ 'ਚ ਪਾਸ ਹੁੰਦੀ। ਅਤੇ ਮੈਂ ਤਾਂ ਵਾਰ-ਵਾਰ ਪੁੱਛ ਰਿਹਾ, ਮੈਂ ਕਿਹਾ ਤੁਹਾਡੇ ਵੀ ਕੋਈ ਨਾ ਕੋਈ ਹੋਇਆ ਹੋਊਗਾ ਜਾਣਕਾਰੀ 'ਚ? ਨਹੀਂ ਵੀਰੇ ਤਕਰੀਬਨ ਤਾਂ ਨਹੀਂ ਹੋਇਆ ਗਾ, ਇਹ ਨਾ ਪਹਿਲੀਆਂ ਜ਼ਮਾਨਿਆਂ 'ਚ ਨਾ ਥੋੜ੍ਹਾ ਜਿਹਾ ਜਾਣ ਕੇ ਵੀ ਗੱਲਾਂ ਚੱਲਦੀਆਂ ਹੁੰਦੀਆਂ ਸੀਗੀਆਂ। ਜਿਹੜੇ ਡਰਾਈਵਰ ਹੁੰਦੇ ਸੀ ਨਾ, ਇਹ ਜਿਹੜੇ ਬਾਹਲੇ ਚਤਰ ਡਰਾਈਵਰ ਸੀਗੇ ਕਹਿ ਲਾ ਜਾਂ ਵੇਲੇ ਚਲਾਕ ਸੀਗੇ, ਉਹਨਾਂ ਨੂੰ ਐ ਹੁੰਦਾ ਸੀਗਾ ਵੀ ਇਹ ਬੰਦੇ ਨੂੰ ਥੋੜ੍ਹਾ ਡਰਾ ਲਗੇ, ਹੋ ਸਕਦਾ ਇਹ ਨਾ ਜਾਵੇ, ਸਾਡੇ ਵਰਗੇ ਨੂੰ ਭੇਜਦਾ ਰਹੇ। ਅਤੇ ਉਹ ਇਹ ਵੀ ਗੱਲਾਂ ਚੱਲਦੀਆਂ ਹੁੰਦੀਆਂ ਸੀਗੀਆਂ। ਸਾਨੂੰ ਕਦੇ ਨਹੀਂ ਅੱਜ ਤੱਕ ਇਹੋ ਜਿਹੀ ਕੋਈ ਗੱਲ ਆਈਗੀ, ਗਰੁੱਪ 'ਚ ਵੀ ਕਦੇ ਨਹੀਂ ਆਏਗੀ ਵੀ ਭੂਤਾਂ ਭਾਤਾਂ ਵਾਲੀ, ਨਾ ਹੀ ਵੈਸੇ ਵੀਰੇ ਹੁੰਦਾ ਕਦੇ, ਇਹ ਤਾਂ ਐ ਗੱਲਾਂ ਬਣੀਆਂ ਵਾ, ਹੈ ਨਾ। ਜੇ ਕਦੇ ਹੋਈ ਹੋਊਗੀ ਤਾਂ ਦੱਸ ਵੀ ਦਿਆਂਗੇ, ਪਰ ਸਾਡੇ ਨਾਲ ਕਦੇ ਹੋਈ ਨਹੀਂ। ਪਰ ਇਹ ਪਹਿਲਾਂ ਜ਼ਰੂਰ ਮੈਨੂੰ ਪਤਾ ਵੀ ਇਹ ਡਰਾਉਣ ਲਈ ਹੀ ਕਹਿ ਦਿੰਦੇ ਹੁੰਦੇ ਸੀ ਵੀ ਇਹ ਨਾ ਜਾਵੇ, ਇਹਦੀ ਜਗ੍ਹਾ 'ਤੇ ਮੈਂ ਹੀ ਗੇੜੇ ਲਾਈ ਜਾਵਾਂ। ਇਹ ਬਹੁਤ ਫਰਕ ਪੈਂਦਾ ਵੀਰੇ, ਟਰੱਕਾਂ ਬਹੁਤ ਚੱਲਦੀਆਂ ਇਹ ਵੀ ਅੱਜ ਕੱਲ੍ਹ। ਹੁਣ ਮੈਂ ਤੁਹਾਡੇ ਦਿਮਾਗ 'ਚ ਗੱਲ ਪਾਤੀ, ਹੁਣ ਤੁਹਾਡੇ ਨਾਲ ਸ਼ਾਇਦ ਹੋ ਜਾਏਗੀ। ਮਿੰਟੂ ਵੀਰ, ਤੁਹਾਡੀਆਂ ਤੇ ਆਪਣੀਆਂ 2 ਗੱਡੀਆਂ ਨੇ, ਹੈ ਨਾ, ਪਰ ਤੁਸੀਂ ਦੱਸ ਸਕਦੇ ਹੋ ਕਿ ਇੱਕ ਟੈਕਸੀ ਡਰਾਈਵਰ ਦੀ ਇੰਡੀਆ 'ਚ ਕਿੰਨੀ ਤਨਖਾਹ ਹੁੰਦੀ? ਟੈਕਸੀ ਡਰਾਈਵਰ ਦੀ ਵੀਰੇ ਇੰਡੀਆ ਦਾ ਤਾਂ ਨਹੀਂ ਮੈਂ ਕਹਿ ਸਕਦਾ, ਜਿੱਦਾਂ ਤਨਖਾਹ ਬਹੁਤ ਥੋੜ੍ਹੀ ਹੁੰਦੀ ਹੈ ਜੇ ਪੰਜਾਬ ਦੇ ਵਿੱਚ ਗੱਲ ਕਰੀਏ। ਜਿੱਦਾਂ ਕਹਿ ਲਓ ਵੀ 7000 ਰੁਪਈਆ ਉਹਦੀ ਤਨਖਾਹ ਹੁੰਦੀ ਆ। ਅੱਛਾ। ਅਤੇ 500 ਰੁਪਈਆ ਉਹਦਾ ਹੁੰਦਾ, ਜਿੱਦਾਂ ਵੀ ਉਹ ਜਿੱਦਾਂ ਜਾਂਦਾ, ਉਹ ਕਹਿ ਲਓ ਵੀ ਦਿੱਲੀ ਨੂੰ ਜਾਂਦਾ ਤਾਂ ਉਹਦੀ 500 ਰੁਪਈਆ ਹੁੰਦੀ ਹੈ ਇੱਕ ਟਾਈਮ ਦੀ। ਜੇ ਮੰਨ ਲਓ ਡਬਲ ਪੈਂਦੀ ਆ ਤਾਂ ਉਹਦੀ 1000 ਹੋ ਜਾਂਦੀ ਆ। ਜੇ ਉਹਨੂੰ ਆਪਾਂ ਲੋਕਲ ਭੇਜਦੇ ਹਾਂ ਤਾਂ 300 ਰੁਪਈਆ ਹੁੰਦੀ ਆ। ਮਤਲਬ ਉਹਦੀ ਵੱਜਵੀਂ ਤਨਖਾਹ 7000 ਰੁਪਈਆ ਹੁੰਦੀ ਆ। ਬਾਕੀ ਉਹਨੂੰ ਰਾਊਂਡ ਦਾ ਹੁੰਦਾ ਜਾਂ ਗੇੜੇ ਦਾ ਹੁੰਦਾ ਵਾ, ਆਪਾਂ ਉਹਨੂੰ ਪੈਸੇ ਦੇਣੇ ਆ। ਹੁਣ ਥੋੜ੍ਹੇ ਕੁ ਦਿਨ ਪਹਿਲਾਂ ਹੀ ਮੇਰੀ ਕਿਸੇ ਮੁੰਡੇ ਨਾਲ ਗੱਲ ਚੱਲਦੀ, ਉਹੀ ਦੱਸਣ ਲੱਗਾ ਵੀਰੇ, ਥੋੜ੍ਹੇ ਕੁ ਦਿਨ ਪਹਿਲਾਂ ਹੀ ਮੁੰਡੇ ਨਾਲ ਗੱਲ ਚੱਲਦੀ ਸੀ ਮੇਰੀ। ਮੁੰਡਾ ਇੱਕ ਯੰਗ ਜਿਹਾ ਹੀ ਮੁੰਡਾ, 18-19 ਕੁ ਸਾਲਾਂ ਦਾ, ਉਹ ਮੁੰਡਾ ਨਵਾਂ ਡਰਾਈਵਰੀ ਕਰਦਾ। ਉਹ 7-8000 'ਤੇ ਲੱਗਾ ਹੋਇਆ। ਉਹ ਕਹਿੰਦਾ ਯਾਰ ਆਹ ਮਹੀਨੇ ਕੋਈ ਗੇੜਾ ਹੀ ਨਹੀਂ ਆਇਆ, ਵੀ 7000 ਨਾਲ ਕਹਿੰਦਾ ਘਰ ਨਹੀਂ ਚੱਲਦਾ। ਅਤੇ ਸਰਦੀਆਂ 'ਚ ਵੀਰੇ ਜ਼ਰੂਰ 20000 ਨੂੰ ਬੰਦਾ ਪਹੁੰਚ ਜਾਂਦਾ, 15000 20000 ਨੂੰ ਪਹੁੰਚ ਜਾਂਦਾ, ਇਹ ਤੋਂ ਵੱਧ ਤਾਂ ਨਹੀਂ ਹੁੰਦੀ। ਕਿਉਂਕਿ ਸਿਆਲਾਂ 'ਚ ਵਿਆਹਾਂ ਸ਼ਾਦੀਆਂ ਤੇ ਕੈਨੇਡਾ ਬਾਹਰ ਦੇ ਗੇੜੇ ਆਏ ਹੁੰਦੇ ਨੇ, ਇਸ ਕਰਕੇ। ਹਾਂਜੀ ਹਾਂਜੀ, ਤਕਰੀਬਨ, ਕਿਉਂਕਿ ਉਦੋਂ ਵੀਰੇ ਆਲਮੋਸਟ ਹਰ ਡੇ ਹੀ ਬੰਦਾ ਬੁੱਕ ਆ। ਅਤੇ ਭਾਅ ਜੀ ਜਿੱਦਾਂ ਕਈ OLX ਅਤੇ ਊਬਰ ਚੱਲਦੀ ਕੰਪਨੀਆਂ 'ਚ ਬੰਦੇ ਲੱਗ ਜਾਂਦੇ ਹੁੰਦੇ ਕਦੇ ਕਦੇ, ਉਹਨਾਂ 'ਚ ਹੈ ਕਮਾਈ ਕਿ ਉਹ ਬਸ ਐਵੇਂ ਸ਼ੋਸ਼ਾਈ ਆਪਣੀ ਗੱਡੀ ਪਾ ਕੇ ਤੇ ਸਾਰਾ ਦਿਨ ਖਪਾਈ ਕਰਦੇ? ਉਹਨਾਂ 'ਚ ਨਹੀਂ ਕੋਈ ਐਡੀ ਬੜੀ ਕਮਾਈ ਹੈਗੀ, ਕਿਉਂਕਿ ਉਹਦੇ 'ਚ ਵੀਰੇ ਦੇਖੋ ਜਿਵੇਂ ਸ਼ਹਿਰਾਂ 'ਚ ਚੱਲਣੀ ਹੈ ਨਾ, ਮੰਨ ਲਓ ਭੀੜ ਭੜੱਕੇ 'ਚ ਗੱਡੀ ਚੱਲਣੀ ਆ, ਉਹਦੇ 'ਚ ਕਹਿ ਲਓ ਵੀ ਗੱਡੀ ਦੀ ਤੋੜ ਭੰਨ ਵੀ ਬਹੁਤ ਹੁੰਦੀ ਆ। ਠੀਕ ਆ, ਹੁਣ ਦਿੱਲੀ ਦੇ ਵਿੱਚ ਓਲਾ ਉਬਰ ਚਲਾਉਣ ਦਾ ਤਾਂ ਕੋਈ ਮਤਲਬ ਹੀ ਨਹੀਂ ਬਣਦਾ। ਉਹ 'ਚ ਬੰਦਾ ਉਹਨਾਂ ਜਾਣਾ ਹੁੰਦਾ 50 ਰੁਪਈਏ 'ਚ ਬੰਦੇ ਨੂੰ ਏਅਰਪੋਰਟ ਛੱਡ ਦੇਣਾ, ਉੱਥੋਂ 4 ਕਿਲੋਮੀਟਰ ਤੋਂ 100 'ਤੇ ਛੱਡ ਦੇਣਾ, ਅਤੇ ਉਹਨੇ 'ਚ ਤਾਂ ਉਹਦਾ ਬੰਦੇ ਦਾ ਤੇਲ ਹੀ ਫੁੱਕ ਜਾਂਦਾ, ਜਾਂ ਕਹਿ ਲਓ ਵੀ ਪਾਰਕਿੰਗ ਜਾਂ ਕੋਈ ਹੋਰ ਟਾਈਮ ਲੱਗ ਗਿਆ, ਉਹ 'ਚ ਐਡਾ ਬਾਹਲਾ ਨਹੀਂ ਹੈਗਾ ਬੈਨੀਫਿਟ। ਹੁਣ ਵੈਸੇ ਵੀ ਬੰਦ ਹੋਈ ਜਾਂਦੀਆਂ ਵੀਰੇ ਇਹ,
ਅੱਛਾ, ਬੰਦ ਹੋਈ ਜਾਂਦੀ ਆ। ਆਹ ਮੈਂ ਸੁਣਿਆ ਸੀ ਥੋੜੇ ਕੁ ਦਿਨ ਪਹਿਲਾਂ ਨਾ ਦਿੱਲੀ 'ਚ ਵੀ ਟੈਕਸੀ ਡਰਾਈਵਰਾਂ ਨੇ ਹੜਤਾਲ ਕੀਤੀ ਸੀ ਇਹਨਾਂ ਦੇ ਖਿਲਾਫ। ਹਾਂ ਹਾਂਜੀ ਹਾਂਜੀ ਹਾਂਜੀ, ਉਹ ਇਹਨਾਂ ਨੇ ਕੀਤੀ ਸੀ ਆਪਸ ਵਿੱਚ ਹੀ ਕੋਈ ਇਹਨਾਂ ਦਾ। ਹਾਂ, ਕਿਉਂਕਿ ਕਹਿੰਦੇ ਸਾਡੀ ਆਮਦਨੀ ਤੇ ਨਾ ਅਸਰ ਪੈਂਦਾ। ਹਾਂਜੀ, ਕਮਿਸ਼ਨ ਕੰਪਨੀ ਵੀ ਕਮਿਸ਼ਨ ਜ਼ਿਆਦਾ ਲੈ ਜਾਂਦੀ ਹੈ ਜੀ। ਅੱਛਾ, ਉਬਰ ਵਾਲੇ ਜ਼ਿਆਦਾ ਕਮਿਸ਼ਨ ਲੈ ਲੈਂਦੇ ਨੇ ਹੈ। ਹਾਂਜੀ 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 ਠੀਕ। ਹੁਣ ਜਿਹੜੇ ਮੇਰੇ ਵਰਗੇ ਵੀਰ ਨਹੀਂ ਗਏ, ਕਈ ਸਾਲ ਹੋ ਗਏ ਆਪਾਂ ਇੰਡੀਆ ਨਹੀਂ ਗਏ, ਤੇ ਇੰਡੀਆ ਸਾਡੇ ਟਾਈਮ ਤੇ ਆਪਾਂ ਟੈਕਸੀ ਵਾਲੇ ਨੂੰ ਫੋਨ ਲਾਉਂਦੇ ਸੀ ਜਾਂ ਟੈਕਸੀ ਸਟੈਂਡ ਤੇ ਫੋਨ ਲਾਉਂਦੇ ਸੀ, ਟੈਕਸੀ ਆ ਜਾਂਦੀ ਸੀ। ਹੁਣ ਐਪਾਂ ਆ ਗਈਆਂ ਨੇ, ਤੁਸੀਂ ਐਪ ਤੇ ਬੁੱਕ ਕਰ ਸਕਦੇ ਟੈਕਸੀ, ਕਿ ਜਾਂ ਅਜੇ ਵੀ ਉਹੀ ਸਿਸਟਮ ਹੈ ਫੋਨ ਲਾਓ ਡਰਾਈਵਰ ਨੂੰ? ਨਹੀਂ, ਐਪਾਂ ਵੀ ਆ ਗਈਆਂ ਵੀਰੇ। ਐਪਾਂ ਤਾਂ ਨਹੀਂ, ਹੁਣ ਜਿੱਦਾਂ ਆਪਣਾ ਆਪਾਂ ਐਡ ਕਰਦੇ ਰਹਿੰਦੇ ਹਾਂ, ਜਿੱਦਾਂ ਆਪਾਂ ਇੰਸਟਾਗ੍ਰਾਮ ਤੇ ਕਹਿ ਲਓ ਜਾਂ ਫੇਸਬੁੱਕ ਤੇ ਕਹਿ ਲਓ ਐਡ ਕਰਦੇ ਆ, ਜਾਂ ਪੈਂਪਲੇਟ ਛਪਾਏ ਹੁੰਦੇ ਆਪਣੇ, ਤਕਰੀਬਨ ਵੀਰੇ ਨੈਟਵਰਕ ਬਣਿਆ ਹੀ ਹੋਇਆ ਵਾ। ਤੇ ਦੂਜੀ ਗੱਲ ਇਹ ਆ, ਜਿਵੇਂ ਕੋਈ ਵੀ ਬਾਹਰੋਂ ਆਉਂਦਾ ਵੈਸੇ ਤਾਂ ਉਹ ਆਪਦੇ ਟਰਸਟ ਵਾਲੇ ਬੰਦੇ ਨੂੰ ਹੀ ਕਾਲ ਕਰਦਾ ਜਿਹਦੇ ਨਾਲ ਤੁਹਾਡਾ ਮਤਲਬ ਹੈਗਾ ਵਾ, ਕਨੈਕਸ਼ਨ ਹੈਗਾ ਵਾ। ਜੇ ਹੁਣ ਤੁਸੀਂ ਵੀ ਆਓਗੇ, ਮੰਨ ਲਓ ਤੁਸੀਂ ਆਪਦੇ ਟਰਸਟ ਵਾਲੇ ਬੰਦੇ ਨੂੰ ਕਿਸੇ ਨੂੰ ਕਾਲ ਕਰੋਗੇ, ਕਿਉਂਕਿ ਹੁਣ ਵੀਰੇ ਆ ਪਿੱਛੇ ਜੇ ਕੋਈ ਵਾਰਦਾਤ ਹੋਈ ਆ, ਵੈਸੇ ਉਹ ਐਡੀ ਹੈ ਨਹੀਂ ਸੀਗੀ, ਕਿਉਂਕਿ ਜੇ ਉਹਨਾਂ ਨੇ ਥੋੜ੍ਹੀ ਜ਼ਿਆਦਾ ਬਣਾ ਕੇ ਚੜ੍ਹਾ ਕੇ ਦੱਸੀ ਆ, ਕੋਈ ਐਡੀ ਗੱਲ ਹੈ ਨਹੀਂ ਸੀ। ਤੇ ਪਰ ਫਿਰ ਵੀ ਹਰੇਕ ਬੰਦਾ ਕਾਲ ਸਿੱਧੀ ਵੀ ਕਰ ਲੈਂਦਾ, ਕਿਉਂਕਿ ਨੈਟ ਅੱਜ ਕੱਲ੍ਹ ਨੰਬਰ ਵੀਰੇ ਔਨਲਾਈਨ ਹਰੇਕ ਬੰਦੇ ਕੋਲੇ ਆ। ਹੁਣ ਥੋੜ੍ਹੇ ਕੁ ਦਿਨ ਪਹਿਲਾਂ ਹੀ ਮੈਨੂੰ ਗੇੜਾ ਆਇਆ, ਉਹ ਮੈਨੂੰ ਐਪ ਤੋਂ ਹੀ ਆਇਆ, ਔਨਲਾਈਨ ਉਹਨੇ ਸਰਚ ਕੀਤਾ ਬੰਦੇ ਨੇ, ਦਿੱਲੀ ਦਾ ਬੰਦਾ ਸੀਗਾ, ਤੇ ਇੱਥੇ ਮੌੜ ਤੋਂ ਛੱਡਣੇ ਸੀਗੇ, ਆਪਣੇ ਦਿੱਲੀ ਛੱਡਣੇ ਸੀਗੇ, ਕੋਈ ਡੇਰੇ ਦੇ ਵਿੱਚ ਸੀਗੇ ਆਪਣੇ, ਆਹ ਨਹੀਂ ਹੁੰਦੇ ਕੋਈ ਰਾਧਾ ਸਵਾਮੀਆਂ ਦੇ ਕਹਿ ਲਓ ਜਾਂ ਹੋਰ, ਉੱਥੋਂ ਛੱਡਣੇ ਸੀਗੇ। ਉਹਨੇ ਮੇਰਾ ਔਨਲਾਈਨ ਨੰਬਰ ਕੱਢ ਕੇ ਮੈਨੂੰ ਕਾਲ ਕੀਤੀ ਸੀ ਬੰਦੇ ਨੇ, ਤੇ ਬੰਦਾ ਬਹੁਤ ਵਧੀਆ ਸੀ। ਉਹਨੂੰ ਐ ਸੀਗਾ ਵੀ ਬੰਦਾ ਟਰਸਟ ਵਾਲਾ ਚਾਹੀਦਾ, ਉਹਨੇ ਸਰਚ ਕੀਤਾ ਵੀ ਇਹ ਬੰਦਾ ਸਹੀ ਆ, ਜਾਂ ਕਹਿ ਦਿਓ ਵੀ ਇਹਦਾ ਫੋਲੋਇੰਗ, ਜਾਂ ਕਹਿ ਦਿਓ ਵੀ ਇਹਦੇ ਰਿਵਿਊ ਵਧੀਆ ਆਏ ਹੋਏ ਆ, ਤਾਂ ਹੀ ਉਹਨੇ ਮੈਨੂੰ ਕਾਲ ਕੀਤੀ ਸੀ। ਅੱਛਾ, ਤੁਸੀਂ ਆਪਣੀ ਜਾਣੀ ਕਿ ਬਣਾਈ ਹੋਈ ਐਪ ਹੈ ਨਾ? ਹਾਂਜੀ ਹਾਂਜੀ, ਐਪ ਨਹੀਂ ਕਹਿ ਸਕਦੇ, ਜਿੱਦਾਂ ਇੰਸਟਾਗ੍ਰਾਮ ਤੇ ਜਾਂ ਗੂਗਲ ਦੇ ਉੱਤੇ ਆਪਣਾ ਬਿਜ਼ਨਸ ਅਕਾਊਂਟ ਬਣਾਇਆ ਹੋਇਆ। ਹਾਂਜੀ, ਠੀਕ ਠੀਕ ਠੀਕ। ਹਾਂ, ਮੈਂ ਕਹਿਣ ਡਿਆ ਸੀ ਜਦੋਂ ਗੂਗਲ ਐਪ ਦੀ ਗੱਲ ਤੁਸੀਂ ਕੀਤੀ, ਤੇ ਵੈਸੇ ਵੀ ਤੁਸੀਂ ਗੇੜੇ ਲੈ ਕੇ ਜਾਂਦੇ ਰਹਿੰਦੇ ਆ, ਤੇ ਮੈਂ ਕਦੇ ਦੇਖਿਆ, ਮੈਂ ਟੈਕਸੀ ਵਾਲਾ ਬੰਦਾ ਕਦੇ ਭਾਈ ਮੈਪ ਦੇਖਦਾ ਨਹੀਂ ਦੇਖਿਆ। ਜਿਹੜੇ ਬੰਦੇ ਡਰਾਈਵਰ ਟੈਕਸੀ ਵਾਲੇ ਹੁੰਦੇ ਨੇ, ਕਦੇ ਉਹ ਮੈਪ ਐਪ ਨਹੀਂ ਦੇਖਦੇ। ਤੁਹਾਨੂੰ ਸਾਰੇ ਨਕਸ਼ੇ ਯਾਦ ਹੁੰਦੇ ਨੇ ਕਿ ਮਤਲਬ ਕਿ ਪਿੰਡਾਂ ਪੁੰਡਾਂ ਦੇ, ਕਿ ਅੰਦਾਜ਼ਾ ਹੀ ਹੈ ਬਸ? ਨਹੀਂ, ਅੰਦਾਜ਼ਾ ਤਾਂ ਨਹੀਂ ਗਾ ਵੀਰੇ। ਹੁਣ ਆਪਾਂ ਜਦੋਂ ਜਾਣਾ, ਕਹਿ ਲਓ ਵੀ ਪਹਿਲਾਂ ਹੀ ਆਪਾਂ ਉਹਨੂੰ ਜਸਟੀਫਾਈ ਕਰ ਲਈਦਾ ਵੀ ਆਪਾਂ ਕਿਹੜੇ ਰੂਟ ਤੋਂ ਜਾਣਾ ਜਾਂ ਕਿੱਦਾਂ ਜਾਣਾ। ਤੇ ਵੈਸੇ ਦਿੱਲੀ ਜਾਂਦੇ ਨੂੰ ਸਾਨੂੰ ਵੈਸੇ ਤਕਰੀਬਨ ਪਤਾ ਹੀ ਹੁੰਦਾ ਵਾ, ਪਰ ਹੁਣ ਵੀਰੇ ਮੈਂ ਤੁਹਾਨੂੰ ਸਹੀ ਗੱਲ ਦੱਸਾਂ, ਮੈਪ ਯੂਜ਼ ਕਰਨਾ ਚਾਹੀਦਾ ਜਿਹੜਾ, ਕਿਉਂਕਿ ਨਾ ਹੁਣ ਟੈਕਨੋਲੋਜੀ ਵੱਧ ਗਈ ਆ। ਹੁਣ ਤਾਂ 2-2 ਮਿੰਟ ਬਾਅਦ ਗੂਗਲ ਮੈਪ ਵੀ ਦੱਸ ਦਿੰਦਾ ਵੀ ਇੱਥੇ ਜਾਮ ਆ, ਇੱਥੇ ਟ੍ਰੈਫਿਕ ਆ, ਠੀਕ ਆ। ਤੇ ਇਹਦਾ ਕੋਈ ਬਾਹਲਾ ਇਹ 'ਚ ਕੋਈ ਆਪਣਾ ਕੋਈ ਨੁਕਸਾਨ ਨਹੀਂ ਗਾ। ਵੀ ਜੇ ਮੈਂ ਵੀ ਡੇਲੀ ਜਾਂਦਾ, ਐਵੇਂ ਕਹਾਂ ਮੈਂ ਯੂਜ਼ ਕਰਦਾ, ਮੈਂ ਭਾਵੇਂ ਡੇਲੀ ਦਿੱਲੀ ਜਾਂਦਾ ਵਾਂ, ਤੇ ਮੈਂ ਉਹਨੂੰ ਮੈਪ ਨੂੰ ਯੂਜ਼ ਕਰਦਾ ਹੀ ਕਰਦਾ, ਕਿਉਂਕਿ ਉਹਦੇ 'ਚ ਵੀਰੇ ਇੱਕ ਤਾਂ ਸਾਨੂੰ ਇਹ ਪਤਾ ਲੱਗ ਜਾਂਦਾ ਵੀ ਇੰਨੇ ਵਜੇ ਅਸੀਂ ਪਹੁੰਚਦੇ ਹਾਂ। ਦੂਜੀ ਗੱਲ, ਉੱਥੇ ਜਾਮ ਕਿਉਂਕਿ 2 ਮਿੰਟ ਬਾਅਦ ਹੀ ਅਪਡੇਟ ਹੋ ਜਾਂਦਾ, ਤੇ ਫਿਰ ਸਵਾਰੀ ਨੂੰ ਵੀ ਪਤਾ ਹੁੰਦਾ, ਇੱਕ ਟਾਈਮ ਦਿਸੀ ਜਾਂਦਾ। ਸਾਡੀ ਜ਼ਿੰਮੇਵਾਰੀ ਇਹ ਹੁੰਦੀ ਜਦੋਂ, ਕਿਉਂਕਿ ਉਹ ਸਕਰੀਨ 'ਤੇ ਆਈ ਜਾਂਦਾ ਵੀ ਇੰਨੇ ਵਜੇ ਪਹੁੰਚਦੇ ਆ, ਫਿਰ ਰੁਕਦੀ ਵੀ ਉਸ ਹਿਸਾਬ ਨਾਲ, ਇਹਨੂੰ ਕਹਿ ਦਿੰਦਾ ਭਾਈ ਆਪਾਂ ਇੰਨੇ ਵਜੇ ਪਹੁੰਚਦੇ ਆ, ਤੇ ਤੁਸੀਂ ਆਪਦਾ ਰੋਟੀ ਪਾਣੀ ਇੰਨੇ ਟਾਈਮ 'ਚ ਖਾ ਲਓ। ਜੇ ਉਹ ਲੇਟ ਹੁੰਦੇ ਫਿਰ ਜ਼ਿੰਮੇਵਾਰੀ ਉਹਨਾਂ ਦੀ ਹੋ ਜਾਂਦੀ। ਮੈਪ ਲਾਉਣ ਦਾ ਫਾਇਦਾ ਹੁੰਦਾ ਹੈ। ਇਹ ਵੀਰੇ ਮੈਂ ਨਾ ਇੱਕ ਗੱਲ ਜਾਣਨਾ ਚਾਹੁੰਦਾ ਸੀ, ਜਿਹੜੇ ਇੰਡੀਆ 'ਚ ਇੱਕ ਲਾਇਸੈਂਸ ਬਣਦਾ ਹੈ ਜਦੋਂ ਬੰਦਾ 18 ਸਾਲਾਂ ਦਾ ਹੋ ਗਿਆ, ਗੱਡੀ ਚਲਾਉਣ ਦਾ ਲਾਇਸੈਂਸ ਬਣਦਾ ਇੱਕ ਡਰਾਈਵਰ ਦਾ ਲਾਇਸੈਂਸ ਵੱਖਰਾ ਹੁੰਦਾ ਇੰਡੀਆ 'ਚ, ਟੈਕਸੀ ਡਰਾਈਵਰ ਦਾ ਲਾਇਸੈਂਸ? ਪਹਿਲਾਂ ਹੁੰਦਾ ਸੀ ਵੀਰੇ, ਜਿੱਦਾਂ ਅੱਜ ਤੋਂ 2 ਸਾਲ ਪਹਿਲਾਂ ਨਾ, ਜਿੱਦਾਂ ਪਹਿਲਾਂ ਛੋਟਾ ਲਾਇਸੈਂਸ ਬਣਦਾ ਸੀ ਸਕੂਟਰ ਕਾਰ ਦਾ, ਉਦੋਂ ਬਾਅਦ 'ਚ ਬਣਦਾ ਸੀ LTV ਲਾਇਸੈਂਸ। ਉਹਦੇ ਵਿੱਚ ਆਪਾਂ ਕੋਈ ਮਤਲਬ 7 ਸੀਟਰ ਗੱਡੀ ਚਲਾ ਸਕਦੇ ਸੀਗੇ, ਜਾਂ ਵੀ ਟੈਂਪੂ ਟਰੈਵਲ ਤੱਕ ਚਲਾ ਸਕਦੇ ਸੀਗੇ। ਹੁਣ ਵੀਰੇ ਉਹਨਾਂ ਨੇ ਉਹ ਚੱਕਤਾ। ਅੱਛਾ, ਹੁਣ ਜਿੱਦਾਂ ਆਪਣਾ ਇਹੀ ਚੱਲਦਾ ਸੈਂਪਲ ਸਕੂਟਰ ਕਾਰ ਦਾ, ਉਹਦੇ 'ਤੇ ਆਪਾਂ ਮਤਲਬ 7 ਸੀਟਰ ਤੱਕ ਗੱਡੀ ਚਲਾ ਸਕਦੇ ਹਾਂ। ਜੇ ਆਪਾਂ ਮਤਲਬ ਟੈਂਪੂ ਟਰੈਵਲ ਜਾਂ ਕੋਈ ਵੱਡੀ ਗੱਡੀ ਚਲਾਉਣੀ, ਉਹਦੇ ਲਈ ਹੈਵੀ ਬਣਦਾ। ਤੇ ਹਿੱਲ ਦਾ ਲਾਇਸੈਂਸ ਜ਼ਰੂਰ ਬਣਦਾ, ਜਦੋਂ ਆਪਾਂ ਪਹਾੜਾਂ 'ਚ ਜਾਣਾ ਤਾਂ ਉਹ ਹਿੱਲ ਦਾ ਲਾਇਸੈਂਸ ਬਣਦਾ, ਉਹ ਵੱਖਰਾ ਹੁੰਦਾ ਇੱਕ। ਅੱਛਾ, ਉਹ ਵੱਖਰਾ ਹੁੰਦਾ ਵੀ ਪਹਾੜੀ ਏਰੀਆ ਵਾਸਤੇ। ਹਾਂਜੀ, ਉਹ ਉੱਥੋਂ ਹੀ ਬਣਦਾ ਜਦੋਂ ਆਪਾਂ ਜਾਂਦੇ। ਜਦੋਂ ਇੰਡੀਆ 'ਚ ਕਿਸੇ ਨੇ ਡਰਾਈਵਰ ਬਣਨਾ ਹੁੰਦਾ, ਉਹਦੀਆਂ ਵੱਖਰੀਆਂ ਕਲਾਸਾਂ ਇਹਦਾ ਮਤਲਬ ਨਹੀਂ ਹੁੰਦੀਆਂ ਫਿਰ? ਨਹੀਂ ਵੀਰੇ, ਤਕਰੀਬਨ ਤਾਂ ਨਹੀਂ ਹੁੰਦੀਆਂ ਕਲਾਸਾਂ। ਵੈਸੇ ਤਾਂ ਲਾਇਸੈਂਸ ਕਲਾਸਾਂ ਲਾ ਕੇ ਹੀ ਬਣਦਾ ਵਾ ਆਪਣਾ। ਜਦੋਂ ਹੈਵੀ ਲਾਇਸੈਂਸ ਬਣਾਉਂਦੇ ਆ ਆਪਾਂ, ਤੇ ਉਹਦੇ ਲਈ ਕਲਾਸਾਂ ਲੱਗਦੀਆਂ ਸਪੈਸ਼ਲ, ਤੇ ਉਹ ਹਰੇਕ ਦੀਆਂ ਹੀ ਲੱਗਣੀਆਂ। ਕਿਉਂਕਿ ਬਾਹਰ ਸਿਸਟਮ ਇੱਦਾਂ ਹੈ ਕਿ ਜੇ ਮੈਂ ਆਪਣੇ ਪਰਸਨਲ ਯੂਜ਼ ਵਾਸਤੇ ਲਾਇਸੈਂਸ ਲੈਣਾ ਨਾ, ਉਹਦਾ ਵੱਖਰਾ ਲਾਇਸੈਂਸ ਹੈ, ਤੇ ਜੇ ਮੈਂ ਟੈਕਸੀ ਚਲਾਣੀ ਹੈ ਨਾ, ਤੇ ਉਹਦੇ ਵਾਸਤੇ ਮੈਨੂੰ ਵੱਖਰਾ ਲਾਇਸੈਂਸ ਵੀ ਕਰਨਾ ਪੈਣਾ ਹੈ। ਤੇ ਜਿਹੜੇ ਸ਼ਹਿਰ 'ਚ ਮੈਂ ਚਲਾਣੀ ਹੈ, ਹੁਣ ਸਾਡੇ ਮੁੰਡੇ ਬਾਰਸੀਲੋਨਾ 'ਚ ਬਹੁਤ ਟੈਕਸੀਆਂ ਚਲਾਉਂਦੇ ਨੇ, ਸਪੇਨ ਦੀ ਰਾਜਧਾਨੀ ਬਾਰਸੀਲੋਨਾ, ਤੇ ਉਹ ਬਾਰਸੀਲੋਨਾ ਦੀ ਗਲੀ ਗਲੀ ਦਾ ਮੁੰਡਿਆਂ ਨੂੰ ਪਤਾ ਹੈ। ਹਾਲਾਂਕਿ ਮੋਬਾਈਲ ਆ ਗਏ ਨੇ, ਪਰ ਉਹ ਮੋਬਾਈਲ ਨਹੀਂ ਯੂਜ਼ ਕਰਦੇ, ਬਾਅਦ 'ਚ ਕਰ ਲੈਂਦੇ ਨੇ।
ਪਰ ਜਦੋਂ ਉਹਨਾਂ ਨੇ ਇਮਤਿਹਾਨ ਦੇਣਾ ਹੁੰਦਾ ਨਾ ਉਹਦੇ 'ਚ ਮੋਬਾਈਲ ਨਹੀਂ ਯੂਜ਼ ਕਰਦੇ। ਉਹ ਜਦੋਂ ਗਲੀ ਪੁੱਛਦੇ ਨੇ ਨਾ ਤੇ ਉਹ ਇੱਕ ਯਕਦਮ ਤੁਹਾਨੂੰ ਹੁਣ ਬਾਰਸੀਲੋਨਾ ਦੇ ਵਿੱਚ ਘੱਟੋ ਘੱਟ 50,000 ਗਲੀਆਂ ਨੇ ਪਰ ਉਹਨਾਂ ਨੂੰ 1 ਮਿੰਟ 'ਚ ਯਾਦ ਆ ਜਾਂਦੀ। ਮਤਲਬ ਕਿ ਇੰਨੀ ਸਟੱਡੀ ਤੇਜ਼ ਹੁੰਦੀ। ਇਹ ਮੈਂ ਪੁੱਛਣਾ ਚਾਹ ਰਿਹਾ ਵੀ ਇੰਡੀਆ 'ਚ ਵੀ ਇੱਦਾਂ ਦੀ ਸਟੱਡੀ ਹੁੰਦੀ? ਨਹੀਂ ਵੀਰੇ, ਕਲਾਸਾਂ ਦਾ ਤਕਰੀਬਨ ਆਪਾਂ ਛੋਟਾ ਲਾਇਸੈਂਸ ਵੀ ਬਣਾਉਣੇ ਨਾ ਇੱਥੇ, ਮੰਨ ਲਓ ਆਪਾਂ ਨੋਰਮਲ ਵੀ ਬਣਾਉਣੇ, ਉਹਦੀਆਂ ਵੀ ਲੱਗਦੀਆਂ ਵਾ ਸਹੀ ਮੈਨੇ ਤਾਂ। ਉਹ ਲਾਇਸੈਂਸ ਦੇ ਲਈ ਆਪਣਾ ਟ੍ਰੇਨਿੰਗ ਸਕੂਲ ਦਾ ਸਰਟੀਫਿਕੇਟ ਲੱਗਦਾ ਇੱਥੇ, ਅਤੇ ਉਹ ਲੱਗ ਕੇ ਹੀ ਲਾਇਸੈਂਸ ਬਣਦਾ ਪੰਜਾਬ 'ਚ ਵੀ। ਅਤੇ ਪਰ ਤਕਰੀਬਨ ਇੱਥੇ ਵੀਰੇ ਉੱਦਾਂ ਹਰੇਕ ਸਿੱਖਿਆ ਹੀ ਹੁੰਦਾ ਵਾ, ਅਤੇ ਟ੍ਰੇਨਿੰਗ ਸਕੂਲ ਵਾਲੇ ਸਰਟੀਫਿਕੇਟ ਉਹਦੀ ਟਰਾਈ ਲੈ ਕੇ ਦੇ ਦਿੰਦੇ ਉਹਨੂੰ ਵੀ, ਕਿਉਂਕਿ ਅੱਜ ਕੱਲ੍ਹ ਆਪਣੇ ਤਾਂ ਹਿੱਲ ਦਾ ਲਾਇਸੈਂਸ ਵੱਖਰਾ ਲੈਣਾ ਪੈਂਦਾ ਪਹਾੜੀਆਂ ਦਾ। ਹਾਂਜੀ, ਉਹਦੀ ਟੈਸਟ ਕਿੱਥੇ ਹੁੰਦੀ ਹੈ? ਮਤਲਬ ਕਿ ਉਹਦੀ ਵੀ ਬਸ ਇੱਦਾਂ ਹੀ ਬਸ ਲਾਇਸੈਂਸ ਦੇ ਦਿੰਦੇ ਕਿ ਜਾਂ ਉਹਦੀ ਪਹਾੜਾਂ 'ਤੇ ਜਾ ਕੇ ਟੈਸਟ ਹੁੰਦਾ? ਹਾਂ, ਨਹੀਂ ਉੱਥੇ ਹੀ ਬਣ ਜਾਂਦਾ ਜਦੋਂ ਆਪਾਂ ਐਂਟਰ ਕਰਦੇ ਹਾਂ ਨਾ, ਮੰਨ ਲਓ ਜਿੱਦਾਂ ਵੀ ਹਿਮਾਚਲ ਜਾਣਾ ਜਾਂ ਉੱਥੇ ਉਹ ਦਿੰਦੇ ਉਹਨਾਂ ਦਾ ਕੋਈ ਬਣਿਆ ਹੋਇਆ ਅਦਾਰਾ, ਅਤੇ ਉਹਦੇ ਵਿੱਚ ਆਪਾਂ ਜਦੋਂ ਜਾਣਾ ਅਤੇ ਉਹਨਾਂ ਨੇ 1000 ਰੁਪਈਆ ਲੱਗਦਾ ਉਹ ਲਾਇਸੈਂਸ ਦਾ। ਅਤੇ ਉਹ 6 ਮਹੀਨੇ ਲਈ ਮੇਰੇ ਹਿਸਾਬ ਨਾਲ ਵੈਲਿਡ ਹੁੰਦਾ, ਉਹ 6 ਮਹੀਨੇ ਲਈ ਉਹ ਹਿੱਲ ਦਾ ਲਾਇਸੈਂਸ ਹੁੰਦਾ। ਉਹ ਜ਼ਰੂਰੀ ਹੁੰਦਾ ਵੈਸੇ ਤਾਂ, ਅਤੇ ਉਹ ਤਕਰੀਬਨ ਤਾਂ ਹੀ ਉੱਧਰ ਬਣਾਉਂਦੇ ਆ ਕਿਉਂਕਿ ਉਹ ਆਪਣੇ ਆਮ ਲਾਇਸੈਂਸ 'ਚ ਨਹੀਂ ਬਣਦਾ। ਉਹ ਜਿਹੜਾ ਕਹਿ ਲਓ ਵੀ ਆਪਣਾ ਆਮ ਲਾਇਸੈਂਸ ਮਿਲਦਾ ਆਪਾਂ ਨੂੰ, ਉਹਦੇ ਵਿੱਚ ਕੰਡੀਸ਼ਨ ਨਹੀਂ ਹੈਗੀ ਹਿੱਲ ਦੇ ਲਾਇਸੈਂਸ ਦੀ। ਉਹ ਉੱਧਰ ਏਰੀਆ 'ਚ ਹੀ ਬਣਦਾ, ਜਿਵੇਂ ਉੱਤਰਾਖੰਡ ਕਹਿ ਲਓ ਜਾਂ ਹਿਮਾਚਲ 'ਚ ਕਹਿ ਲਓ, ਉੱਧਰ ਹੀ ਬਣਦਾ। ਠੀਕ ਆ। ਅਤੇ ਵੀਰੇ ਜਿਹੜੇ ਜੁਰਮਾਨੇ ਹੁੰਦੇ ਨੇ, ਕਿਉਂਕਿ ਤੁਸੀਂ ਤਾਂ ਹੁਣ ਤੁਹਾਡੀ ਤਾਂ ਆਪਣੀਆਂ ਟੈਕਸੀ ਹੈ, ਅਤੇ ਜਿਹੜਾ ਡਰਾਈਵਰ ਮੰਨ ਲਓ ਤੁਸੀਂ ਮੁੰਡਾ ਡਰਾਈਵਰ ਰੱਖਿਆ ਹੈ, ਜੁਰਮਾਨੇ ਡਰਾਈਵਰ ਨੇ ਤਾਰਨੇ ਹੁੰਦੇ ਕਿ ਤੁਸੀਂ ਮਾਲਕ ਨੇ? ਨਹੀਂ ਉਹ ਵੀਰੇ ਆਪਾਂ ਹੀ ਤਾਰਨੇ ਹੁੰਦੇ, ਮਾਲਕ ਨਹੀਂ। ਜੇ ਤਾਂ ਮੰਨ ਲਓ ਹੁਣ ਡਰਾਈਵਰ ਵਿਚਾਰੇ ਦੀ ਜੇ ਤਾਂ ਕੋਈ ਗਲਤੀ ਉਹਦੀ ਹੋ ਗਈ ਮੰਨ ਲਓ, ਫਿਰ ਵੀ ਆਪਾਂ ਹੀ ਤਾਰਨੇ, ਕਿਉਂਕਿ ਉਹਨੂੰ ਸਮਝਾਇਆ ਹੀ ਹੁੰਦਾ, ਐਡੀ ਤਾਂ ਕੋਈ ਗੱਲ ਨਹੀਂ ਹੈਗੀ, ਉਹਦਾ ਕਿਹੜਾ ਕੋਈ ਕਸੂਰ ਆ। ਪਰ ਜੇ ਕੋਈ ਜਾਣਬੁੱਝ ਕੇ ਕਰੇ ਤਾਂ ਫਿਰ ਆਪਾਂ ਨੂੰ ਵਾਰਨਿੰਗ ਤਾਂ ਦੇਣੀ ਹੈ ਇੱਕ ਵਾਰੀ। ਅਤੇ ਵੈਸੇ ਜੁਰਮਾਨੇ ਆਪਾਂ ਮਾਲਕ ਨਹੀਂ ਤਾਰਨੇ ਹੁੰਦੇ ਵੀਰੇ। ਅਤੇ ਜੁਰਮਾਨੇ ਤਾਂ ਹੁੰਦੇ ਨਹੀਂ ਗੇ ਕੋਈ, ਕਿਉਂਕਿ ਹੁਣ ਸਾਰੇ ਕਹਿ ਲਓ ਵੀ ਜਾਣਕਾਰ ਹੀ ਆ ਬੰਦੇ, ਅਤੇ ਪੇਪਰ ਵਰਕ ਪੂਰਾ ਲੈ ਕੇ ਜਾਈਦਾ ਆਪਾਂ, ਅਤੇ ਛੇਤੀ ਤਾਂ ਕੁਛ ਹੁੰਦਾ ਨਹੀਂ ਗਾ। ਪ੍ਰਾਈਵੇਟ ਗੱਡੀਆਂ ਨੂੰ ਬਹੁਤ ਔਖਾ ਹੁੰਦਾ। ਜਿੱਦਾਂ ਤੁਸੀਂ ਡਰਾਈਵਰ ਰੱਖੇ ਨੇ, ਉਹ ਕਦੇ ਪੈਟਰੋਲ ਦਾ ਟੰਕਾ ਟੁੱਕਾ ਲਾ ਲੈਂਦੇ ਵਿੱਚ, ਕਦੇ ਮਤਲਬ ਥੋੜ੍ਹਾ ਬਹੁਤਾ ਕੱਢ ਕੁੱਢ ਲਿਆ, ਕਦੇ ਘਰ ਘੁਰ ਵਰਤਣ ਵਾਸਤੇ ਜਿੱਦਾਂ ਮੋਟਰਸਾਈਕਲ 'ਚ ਪਾ ਲਿਆ, ਕੁਛ ਦਾ ਕਰ ਲਿਆ, ਲਾ ਵੀ ਲੈਂਦੇ ਵੀਰੇ। ਉਹ 'ਚ ਹੁਣ ਆਪਾਂ ਕੀ ਕਹਿ ਸਕਦੇ ਹਾਂ, ਪਰ ਆਪਾਂ ਨੂੰ ਪਤਾ ਲੱਗ ਜਾਂਦਾ। ਪਰ ਮੈਂ ਕਦੇ ਕਿਹਾ ਨਹੀਂ ਉਹਨਾਂ ਨੂੰ, ਜੇ ਕੋਈ ਲਾ ਵੀ ਲਵੇ ਮੈਂ ਕਿਹਾ ਨਹੀਂ, ਪਰ ਪਤਾ ਤਾਂ ਲੱਗ ਹੀ ਜਾਂਦਾ ਕਿਉਂਕਿ ਡਰਾਈਵਰਾਂ ਕਿਉਂਕਿ ਆਪਾਂ ਨੂੰ, ਮੈਂ ਵੀ ਡਰਾਈਵਰ ਰਿਹਾ ਅਸਲ 'ਚ ਨਾ, ਮਾਲਕ ਨਹੀਂ ਜਿਹੜੇ ਹੁੰਦੇ, ਤੁਸੀਂ ਮਾਲਕ ਹੁੰਦੇ ਕੰਜੂਸ ਸੋਰੀ, ਪਰ ਕਈ ਮਾਲਕ ਹੁੰਦੇ ਕੰਜੂਸ। ਫਿਰ ਡਰਾਈਵਰ ਜਿਹਦੀ ਤਨਖਾਹ ਘੱਟ ਹੁੰਦੀ ਨਾ, ਉਹ ਫਿਰ ਵਿਚਾਰਾ ਇੱਦਾਂ ਟਾਂਗਾ, ਕਦੀ ਉਹ ਤੇਲ 'ਚ ਲਾ ਲਏਗਾ ਟਾਂਕਾ, ਕਦੀ ਉਹ ਕੌਫੀ 'ਚ ਜਿਹੜਾ ਉਹਨੂੰ ਤੇਲ ਪਾਣੀ ਰੋਟੀ ਪਾਣੀ ਦੇ ਪੈਸੇ ਮਿਲਦੇ, ਫਿਰ ਰੋਟੀ ਪਾਣੀ ਵੀ ਨਹੀਂ ਵਿਚਾਰਾ ਕਈ ਵਾਰੀ ਖਾਂਦਾ। ਹਾਂਜੀ ਵੀਰੇ, ਬੜੇ ਜਗਾੜ ਕਰਦੇ ਰਹਿੰਦੇ। ਤੁਹਾਡੀ ਗੱਲ ਜਮਾਂ ਸਹੀ ਆ। ਉਹ ਇੱਦਾਂ ਵਾ ਯਾਰ ਵੀਰੇ, ਆਪਾਂ ਨੂੰ ਹੁਣ ਪਤਾ ਵਾ ਵੀ ਜੇ ਆਪਾਂ ਬੰਦਾ ਕੋਈ ਵਧੀਆ ਰੱਖਾਂਗੇ ਹੈ ਨਾ, ਜੇ ਉਹਨੂੰ 1000 2000 ਵੱਧ ਵੀ ਦੇ ਦਾਂਗੇ, ਉਹ ਉਹਨਾਂ ਆਪਣਾ ਫਾਇਦਾ ਵੀ ਕਰ ਦਿੰਦਾ ਜੇ ਆਪਾਂ ਸਹੀ ਮਾਇਨੇ 'ਚ ਸਹੀ ਹੈਗੇ ਆ। ਅਤੇ ਪਰ ਕਈ ਹੈਗੇ ਵੀ ਆ ਵੀ ਇੰਨੇ ਕੀ ਦੇਣੇ ਆ, ਉਹ ਫਿਰ ਉਹੋ ਜਿਹੀ ਕੁੰਡੀ ਕੰਡੀ ਉਹਨਾਂ ਨੂੰ ਲੱਗੀ ਵੀ ਜਾਂਦੀ ਹੈ, ਉਹ ਤਾਂ ਲਾ ਹੀ ਲੈਂਦੇ ਜਿਹਨੇ ਲਾਉਣੀ। ਠੀਕ ਆ। ਇਹ ਸਰਕਾਰ ਵੱਲੋਂ ਤੁਹਾਨੂੰ ਕੋਈ ਮਦਦ ਮਿਲਦੀ, ਕੋਈ ਭੱਤਾ ਡਰਾਈਵਰਾਂ ਨੂੰ ਜਾਂ ਜਿਨ੍ਹਾਂ ਨੇ ਟੈਕਸੀਆਂ ਪਾਈਆਂ ਕੋਈ ਸਾਲ ਬਾਅਦ ਮਿਲਦਾ ਹੋਵੇ? ਨਹੀਂ ਜੀ, ਆਪਾਂ ਨੂੰ ਕੋਈ ਮਦਦ ਨਹੀਂ ਮਿਲਦੀ ਗੀ। ਆਪਾਂ ਤਾਂ ਸਗੋਂ ਸਰਕਾਰ ਨੂੰ ਪੈਸਾ ਪੇ ਕਰਦੇ ਹਾਂ, ਆਪਾਂ ਟੈਕਸ ਤਾਰਦੇ ਹਾਂ। ਠੀਕ ਆ ਜੀ, ਮੰਨ ਲਓ ਆਪਣਾ ਜਿਹੜਾ ਆਪਣਾ ਪੰਜਾਬ ਦੀ ਗੱਡੀ ਆ ਤਾਂ ਆਪਾਂ ਪੰਜਾਬ ਦੇ ਵਿੱਚ ਸਾਰਾ ਟੈਕਸ ਤਾਰਨਾ, ਪਰਮਿਟ ਹੁੰਦਾ ਉਹਦਾ ਸਾਲ ਦਾ ਹੈ ਨਾ, ਅਤੇ ਆਲ ਇੰਡੀਆ ਪਰਮਿਟ ਹੁੰਦਾ ਆਪਣਾ। ਅਤੇ ਫਿਰ ਆਪਾਂ ਜਿਹੜੀ ਸਟੇਟ 'ਚ ਜਾਣਾ ਵਾ, ਮੰਨ ਲਓ ਟੈਕਸੀ ਗੱਡੀ ਨੇ ਜਾਣਾ ਵਾ, ਉਸ ਸਟੇਟ ਦਾ ਜੇ ਅਸੀਂ ਹਰਿਆਣੇ 'ਚ ਐਂਟਰ ਕਰਦੇ ਹਾਂ ਤਾਂ ਸਾਨੂੰ 100 ਰੁਪਈਆ ਜਾਂ 350 ਰੁਪਈਆ ਗੱਡੀ ਦੀਆਂ ਸੀਟਾਂ ਦੇ ਹਿਸਾਬ ਨਾਲ, ਪਾਸਿੰਗ ਦੇ ਹਿਸਾਬ ਨਾਲ ਆਪਾਂ ਨੂੰ ਟੈਕਸ ਪੈਂਦਾ। ਦਿੱਲੀ ਜਾਂਦੇ ਹਾਂ, ਦਿੱਲੀ ਦਾ ਸਾਨੂੰ ਪੈਂਦਾ। ਸਗੋਂ ਦੀ ਅਸੀਂ ਸਰਕਾਰ ਨੂੰ ਪੈਸਾ ਪੇ ਕਰਦੇ ਹਾਂ, ਸਾਨੂੰ ਸਰਕਾਰ ਵੱਲੋਂ ਕੋਈ ਮਦਦ ਨਹੀਂ ਹੈਗੀ ਵੀ ਇਹਨਾਂ ਨੂੰ ਕੋਈ ਖਾਸ ਸਹੂਲਤ ਆ। ਕੋਈ ਇੰਸ਼ੋਰੈਂਸ ਨਹੀਂ, ਕੋਈ ਇੰਸ਼ੋਰੈਂਸ ਦੀ ਕੋਈ ਸਹੂਲਤ ਨਹੀਂ ਹੈਗੀ ਜੀ, ਕੋਈ ਮੈਡੀਕਲ ਲਈ ਇੰਸ਼ੋਰੈਂਸ ਦੀ ਵੀ ਕੋਈ ਸਹੂਲਤ ਨਹੀਂ ਹੈਗੀ ਗੀ। ਅਤੇ ਸਗੋਂ ਦੀ ਟੈਕਸੀ ਵਾਲੇ ਬੰਦੇ ਸਾਰੇ ਹੀ ਪੈਸੇ ਤਾਰਦੇ ਆ। ਜੇ ਹੁਣ ਹਿਮਾਚਲ ਜਾਂਦੇ ਸਾਨੂੰ 500 ਰੁਪਈਆ ਤਾਂ ਪਰ ਡੇ ਦਾ ਟੈਕਸ ਹੀ ਆ, ਜੇ ਰਾਜਸਥਾਨ ਜਾਂਦੇ ਸਾਨੂੰ 250 ਰੁਪਈਆ ਪਰ ਡੇ। ਤੁਸੀਂ ਕਹਿ ਰਹੇ ਹੋ ਆਲ ਇੰਡੀਆ ਪਰਮਿਟ, ਉਹ ਕਿੰਨੇ ਕੁ ਦਾ ਬਣਦਾ? ਉਹ ਵੀਰੇ ਜਿੱਦਾਂ ਹੁਣ ਆਪਾਂ ਨਵੀਆਂ ਗੱਡੀਆਂ ਲਈਆਂ ਸੀ, ਆਪਣਾ ਮੰਨ ਲਓ 20,000 ਰੁਪਈਆ ਲੱਗਾ ਸੀਗਾ। ਉਹਦੇ ਵਿੱਚ ਸਾਡਾ ਜਿਵੇਂ 5 ਸਾਲ ਦਾ ਪਰਮਿਟ ਆ, ਅਤੇ ਸਾਲ ਦਾ ਹੁੰਦਾ ਆਪਣਾ ਪੰਜਾਬ ਦਾ। ਸਾਲ ਬਾਅਦ ਹੁਣ ਸਾਡਾ 5,000 ਰੁਪਈਆ ਲੱਗਦਾ ਹੁੰਦਾ ਨਿਊ ਕਰਾਉਣ ਦਾ। ਠੀਕ ਆ। ਅਤੇ ਵੀਰੇ ਇੱਕ ਪਰਸਨਲ ਕੁਐਸਚਨ ਹੈ, ਤੁਸੀਂ ਜਵਾਬ ਦੇਣਾ ਦੇ ਦਿਓ, ਤੁਹਾਡੀ ਮਰਜ਼ੀ ਹੈ, ਨਹੀਂ ਦੇਣਾ ਨਾ ਦਿਓ। ਤੁਸੀਂ ਵਿਆਹੇ ਹੋ ਵੈਸੇ? ਨਹੀਂ ਵੀਰੇ। ਅੱਛਾ। ਅਤੇ ਇਨ ਫਿਊਚਰ ਜੇ ਤੁਸੀਂ ਵਿਆਹ ਕਰਾਓਗੇ ਹੈ ਨਾ, ਅਤੇ ਤੁਹਾਡਾ ਆਪਣਾ ਕਾਰੋਬਾਰ ਆ, ਆਪਣੇ ਬੱਚੇ ਨੂੰ ਇਹ ਕੰਮ 'ਚ ਪਾਓਗੇ
ਕਿ ਮੈਂ ਕਿ ਤੁਸੀਂ ਤਾਂ ਦੇਖਿਆ ਹੰਢਾਇਆ ਹੈ ਨਾ ਡਰਾਈਵਰ ਦਾ, ਤੁਹਾਨੂੰ ਪਤਾ ਚੰਗੇ ਮਾੜੇ ਦਿਨ ਆਉਂਦੇ ਰਹਿੰਦੇ ਨੇ, ਆਪਣੇ ਬੱਚੇ ਨੂੰ ਇਹ ਕੰਮ 'ਚ ਪਾਓਗੇ? ਵੀਰੇ ਦੇਖੋ ਮਜਬੂਰੀਆਂ ਨੇ ਇੱਥੇ ਤੱਕ ਲਿਆਂਦਾ ਆਪਾਂ ਨੂੰ, ਹੈ ਨਾ। ਅਤੇ ਗਾਂਹ ਜੇ ਆਪਾਂ ਬੱਚੇ ਨੂੰ ਪਹਿਲਾਂ ਤਾਂ ਹਰੇਕ ਮਾਂ ਪਿਓ ਨੂੰ ਐਂ ਹੁੰਦਾ ਵੀ ਇਹਨੂੰ ਪੜ੍ਹਾਈਏ, ਹੈ ਨਾ। ਅਤੇ ਜੇ ਪੜ੍ਹ ਕੇ ਉਹ ਜੇ ਕਾਬਲ ਹੋਊਗਾ ਤਾਂ ਕਿਸੇ ਹੋਰ ਫਿਊਚਰ 'ਚ ਵੀ ਪਾਸ ਪੈ ਸਕਦਾ, ਅਤੇ ਪਰ ਜੇ ਉਹ ਨਹੀਂ ਕਾਬਲ ਹੋਊਗਾ ਤਾਂ ਫਿਰ ਇਹ ਕੰਮ 'ਚ ਪਾਵਾਂਗੇ। ਪਰ ਨਹੀਂ, ਮੇਰੀ ਸੋਚ ਤਾਂ ਇਹ ਆ ਵੀ ਮੈਂ ਉਹਨੂੰ ਵਧੀਆ ਪੜ੍ਹਾਊਂਗਾ, ਕਿਉਂਕਿ ਵੀਰੇ ਇਹ ਕੰਮ ਦੇ ਵਿੱਚ ਨਾ ਧੱਕੇ ਬਹੁਤ ਆ। ਤੁਹਾਨੂੰ ਮੈਂ ਸਹੀ ਗੱਲ ਦੱਸਾਂ, ਆਪਣੀਆਂ ਤਾਂ ਮਜਬੂਰੀਆਂ, ਇਹ 'ਚ ਚੰਗੇ ਮਾੜੇ ਆਪਾਂ ਨੂੰ ਮਿਲਦੇ ਲੋਕ, ਹੈ ਨਾ, ਰੋਜ਼ ਦੇ। ਅਤੇ ਕਈ ਵਾਰੀ ਕਿੰਨਾ ਟਾਈਮ ਬਾਹਰ ਰਹਿਣਾ ਪੈ ਜੇ, ਇਹ ਨਹੀਂ ਪਤਾ, ਕਈ ਵਾਰੀ ਅਸੀਂ ਭੁੱਖੇ ਵੀ ਰਹਿੰਦੇ ਹਾਂ। ਇਹ ਨਹੀਂ ਗੱਲ ਵੀ ਸਾਨੂੰ ਹਮੇਸ਼ਾ ਰੋਟੀ ਮਿਲਦੀ ਆ, ਕਈ ਵਾਰੀ ਭੁੱਖੇ ਵੀ ਰਹਿੰਦੇ ਹਾਂ ਰਾਤ ਨੂੰ। ਕਈ ਵਾਰੀ ਸੋਚ ਕੇ ਪੈਸੇ ਵੀ ਲਾਈਦੇ ਵੀ ਯਾਰ ਇੱਥੇ ਰੋਟੀ ਨਾ ਖਾਈਏ, ਹੈ ਨਾ, ਗਾਂਹ ਖਾ ਲਾਂਗੇ। ਟੈਕਸੀ ਡਰਾਈਵਰ ਦਾ ਤਾਂ ਚਲੋ ਇੰਡੀਆ 'ਚ ਫਿਊਚਰ ਨਹੀਂ ਹੈਗਾ, ਕਿਉਂਕਿ ਤਨਖਾਹਾਂ ਘੱਟ ਨੇ ਅਤੇ ਸਰਕਾਰ ਵੱਲੋਂ ਵੀ ਕੋਈ ਮਦਦ ਨਹੀਂ ਮਿਲਦੀ। 10-20 ਹਜ਼ਾਰ ਰੁਪਏ ਤਨਖਾਹ ਮਹੀਨੇ ਦੀ ਟੈਕਸੀ ਡਰਾਈਵਰ ਦੀ। ਮੈਂ ਨੈੱਟ 'ਤੇ ਵੀ ਪੜ੍ਹਨ ਡਿਆ ਸੀ, ਦਿੱਲੀ ਬੰਬੇ ਹੈ 20-40 ਹਜ਼ਾਰ ਜਿਹੜੇ ਤਗੜੇ ਨੇ ਡਰਾਈਵਰ ਅਮੀਰ ਬੰਦਿਆਂ ਦੇ। ਅਤੇ ਬਾਈ ਜੀ ਚਲੋ ਡਰਾਈਵਰ ਦੇ ਫਿਊਚਰ ਨਹੀਂ ਹੈ ਇੰਡੀਆ 'ਚ ਅਜੇ ਤੱਕ। ਬਾਹਰ ਹੈ, ਅਮਰੀਕਾ 'ਚ ਹੈ ਡਰਾਈਵਰ, ਕੈਨੇਡਾ 'ਚ ਫਿਊਚਰ ਹੈ ਟੈਕਸੀ ਡਰਾਈਵਰ ਦਾ, ਇੰਡੀਆ 'ਚ ਨਹੀਂ ਹੈ। ਪਰ ਮਾਲਕਾਂ ਦਾ ਫਿਊਚਰ ਹੈ ਜਿਹਦੀਆਂ 2-3 ਗੱਡੀਆਂ ਨੇ, ਜਿਹੜਾ ਆਪ ਗੱਡੀ ਪਾ ਰਿਹਾ। ਵੀਰੇ ਮੈਂ ਤੁਹਾਨੂੰ ਦੱਸਦਾ, ਮੈਂ ਅੱਗੇ ਵੀ ਗੱਲ ਵੀਰੇ ਨੂੰ ਪਹਿਲਾਂ ਦੱਸਦਾ ਸੀ ਜਦੋਂ ਆਪਣੀ ਰਿਕਾਰਡਿੰਗ ਨਹੀਂ ਸੀਗੀ, ਵੀ ਕੰਪੀਟੀਸ਼ਨ ਬਹੁਤ ਆ, ਕੰਪੀਟੀਸ਼ਨ ਬਹੁਤ ਆ। ਪੈਸਾ ਹੈਗਾ ਵੀ ਆ, ਪਰ ਵੀਰੇ ਸਹੀ ਮੈਨੇ ਦੱਸਾਂ ਇਹ 'ਚ ਵੀ ਨਾ ਆਈ ਚਲਾਈ ਆ, ਜੇ ਬੰਦਾ ਸਹੀ ਤਰੀਕੇ ਨਾਲ ਦੇਖੇ। ਹੁਣ ਮੈਂ ਆਪਦੇ 'ਤੇ ਤੁਹਾਨੂੰ ਦੱਸ ਦਿੰਦਾ ਵੀ ਆਪਣੇ ਕੋਲ ਜੇ ਨਵੀਆਂ ਗੱਡੀਆਂ, ਠੀਕ ਆ, ਅਤੇ ਸਮਝ ਲਓ ਵੀ 50,000 ਕਿਲੋਮੀਟਰ 'ਤੇ ਤਾਂ ਇਹਨਾਂ ਦੇ ਟਾਇਰ ਪੈ ਜਾਂਦੇ। ਮੰਨ ਲਓ ਜੇ ਆਪਾਂ ਸਹੀ, ਕਿਉਂਕਿ ਆਪਾਂ ਨੂੰ ਇਹਦਾ ਮੇਨਟੇਨ ਰਵੇ, ਹੈ ਨਾ, ਵੱਧ ਤੋਂ ਵੱਧ 60-70 'ਤੇ ਪੈ ਜਾਣਗੇ। ਅਤੇ ਦਿੱਲੀ ਦੇ ਵੀਰੇ ਇੱਕ ਗੇੜੇ ਦੇ ਵਿੱਚ ਮੰਨ ਲਓ 800 ਕਿਲੋਮੀਟਰ ਗੱਡੀ ਚੱਲਦੀ ਹੈ, ਅਤੇ ਉਹਦੇ ਵਿੱਚ 3000 ਰੁਪਈਆ ਬੰਦੇ ਨੂੰ ਮੈਕਸੀਮਮ ਆਪਦੀ ਦਿਹਾੜੀ ਦੂੜੀ ਕੱਢ ਕੇ ਬਚਦਾ। ਸਹੀ ਮਿੰਟ 'ਚ 3000 ਜਾਂ 4000 ਬਚਦਾ, ਠੀਕ ਆ। ਅਤੇ ਜੇ ਉਹ ਬੰਦਾ 10 ਗੇੜੇ ਦਿੱਲੀ ਦੇ ਲਾਊਗਾ ਨਾ ਮੰਨ ਲਓ, ਫਿਰ ਤਾਂ ਉਹ ਟਾਇਰ ਪਵਾਊਗਾ, ਅਤੇ 10 ਗੇੜਿਆਂ 'ਚ ਹੀ ਸਰਵਿਸ ਆ ਜਾਂਦੀ ਆ। ਫਿਰ ਇੰਸ਼ੋਰੈਂਸ 40,000 ਦੇ ਨੇੜੇ ਦੇ ਗੱਡੀ ਦਾ ਇੰਸ਼ੋਰੈਂਸ ਆ। ਐਡੀ ਬਾਹਲੀ ਬੱਚਤ ਹੈ ਨਹੀਂ ਗੀ, ਜੇ ਕਹਿ ਲਈਏ ਵੀ ਬਿਜ਼ਨਸ ਦੇ ਇਹਦੇ ਵਿੱਚ ਵੀ ਬਹੁਤ ਬੱਚਤ ਆ। ਪਰ ਠੀਕ ਆ ਬਾਈ, ਆਈ ਚਲਾਈ ਰੋਟੀ ਪਾਣੀ ਬੰਦੇ ਦਾ ਵਧੀਆ ਚੱਲੀ ਜਾਂਦਾ, ਇਹ ਨਹੀਂ ਗੱਲ ਹੈਗੀ ਬੰਦਾ। ਪਰ ਕਈ ਮੁੰਡੇ ਜਿਹੜੇ ਨਵੇਂ ਆ, ਗੱਡੀਆਂ ਵਿਕਾਊ ਲੈ ਬਹੁਤ ਲਈਆਂ। ਆਹ ਸਾਲ ਦੇ ਵਿੱਚ ਵੀਰ ਜੀ ਸਮਝ ਲਓ ਵੀ 9-10 ਹਜ਼ਾਰ ਟੈਕਸੀ ਗੱਡੀ ਆਈ ਆ 7-8 ਮਹੀਨਿਆਂ 'ਚ। ਮੈਂ ਵੀਰੇ ਨਾਲ ਗੱਲ ਦੱਸਦਾ ਵੀ ਈ ਸੀਰੀਜ਼ ਨਵੀਂ ਚੱਲੀ ਆ, ਇਹਦੇ ਵਿੱਚ ਸਾਰੀ ਆਲਮੋਸਟ ਫੁੱਲ ਹੋ ਗਈ 6 ਮਹੀਨਿਆਂ ਦੇ ਵਿੱਚ। 10,000 ਗੱਡੀ ਟੈਕਸੀ ਪੰਜਾਬ ਦੇ ਵਿੱਚ ਨਵੀਂ ਆ ਗਈ। ਅਤੇ ਕੰਪੀਟੀਸ਼ਨ ਬਹੁਤ ਆ, ਮਾਲਕਾਂ ਨੂੰ ਵੀ ਪੈਸੇ ਬਚਦੇ ਆ, ਪਰ ਇੰਨੇ ਵੀ ਨਹੀਂ ਬਚਦੇ ਜੇ ਕਹਿ ਲਈਏ ਵੀ ਇੰਸ਼ੋਰੈਂਸ ਕੱਢ ਕੇ। ਹੁਣ ਆਹ ਮਹੀਨੇ ਤਾਂ ਬਈ ਅਸੀਂ ਕਿਸ਼ਤਾਂ ਵੀ ਪੱਲਿਓਂ ਭਰੀਆਂ, ਜੇ ਆਹ ਮਹੀਨਾ ਦੇਖਿਆ ਜਾਵੇ, ਜਿਹੜਾ ਆਹ ਮਹੀਨਾ ਲੰਘਿਆ। ਅੱਛਾ। ਅਤੇ ਉਦੋਂ ਪਹਿਲਾਂ ਸਾਰੇ ਖਰਚੇ ਗੱਡੀਆਂ ਕੱਢਦੀਆਂ, ਮਤਲਬ ਕਿ ਕਿਉਂਕਿ ਆਹ ਮਹੀਨੇ ਦੇ ਵਿੱਚ ਕੋਈ ਕੰਮ ਹੈ ਨਹੀਂ। ਹਾਂਜੀ, ਕਈ ਵਾਰੀ ਇੱਦਾਂ ਵੀ ਹੁੰਦਾ ਕਿ ਪੂਰਾ ਮਹੀਨਾ ਕੰਮ ਆ ਗਿਆ ਤੁਹਾਨੂੰ ਕੰਮ, ਅਤੇ ਕਈ ਵਾਰੀ ਇੱਦਾਂ ਹੁੰਦਾ ਵੀ 4-5 ਦਿਨ ਹੀ ਕੰਮ ਆਇਆ ਮਹੀਨੇ ਦਾ। ਹਾਂਜੀ ਹਾਂਜੀ, ਜਿਵੇਂ ਇਹ ਹੋਇਆ ਵੀਰੇ ਮੇਰਾ ਹੁਣ ਪਿਛਲੇ ਅਕਤੂਬਰ ਤੋਂ ਲੈ ਕੇ, ਪਿਛਲੇ ਸਾਲ ਦੀ ਗੱਲ ਕਰਾਂ, ਨਵੰਬਰ ਅਕਤੂਬਰ ਤੋਂ ਲੈ ਕੇ, ਅਤੇ ਮੇਰਾ ਬਹੁਤ ਸੋਹਣਾ ਕੰਮ ਚੱਲਿਆ। ਅਤੇ ਪਰ ਜਿਹੜਾ ਆਹ ਮਹੀਨਾ ਚੱਲ ਰਿਹਾ ਹੁਣ, ਅਤੇ ਇਹ ਮਹੀਨੇ ਦੇ ਵਿੱਚ ਸਿਰਫ ਮੇਰੇ ਕੋਲ 5-6 ਗੇੜੇ ਆਏ ਆ ਮੰਨ ਲਓ ਦਿੱਲੀ ਦੇ। ਮੇਨ ਤਾਂ ਵੀਰੇ ਦਿੱਲੀ ਨੂੰ ਹੀ ਜਾਂਦੀਆਂ ਗੱਡੀਆਂ, ਕਿਉਂਕਿ ਲੋਕਲ ਤਾਂ ਵੀਰੇ ਅੱਜ ਕੱਲ੍ਹ ਆਮ ਹੀ ਲਈ ਫਿਰਦਾ, ਠੀਕ ਆ। ਲੋਕਲ ਦਾ ਕੋਈ ਚੱਕਰ ਨਹੀਂ ਹੈਗਾ, ਲੋਕਲ ਤਾਂ ਆਮ ਹੀ ਲਈ ਫਿਰਦਾ। ਦਿੱਲੀ ਨੂੰ ਗੱਡੀ ਜਾਂਦੀ ਆ, ਕਿਉਂਕਿ ਉਹਨਾਂ ਨੂੰ ਹੁੰਦਾ ਵੀ ਅਸੀਂ ਸੇਫ ਜਾਈਏ, ਹੈ ਨਾ। ਇੱਕ ਜਿਹੜੇ ਨੇ ਜਾਣਾ ਹੁੰਦਾ ਬੰਦੇ ਨੂੰ ਹੁੰਦਾ ਵੀ ਯਾਰ ਅਸੀਂ ਆਪਦਾ ਇੰਜੋਏ ਕਰਦੇ ਜਾਈਏ, ਜੇ ਅਸੀਂ ਆਪਦੀ ਗੱਡੀ ਲੈ ਕੇ ਜਾਵਾਂਗੇ ਸਾਡਾ ਇੰਜੋਏ ਨਹੀਂ ਹੋਣਾ। ਹਰੇਕ ਬੰਦੇ ਨੂੰ ਹੁੰਦਾ ਵੀ ਆਪਦਾ ਅਸੀਂ ਖਾਂਦੇ ਪੀਂਦੇ ਜਾਈਏ, ਹੈ ਨਾ, ਜਾਂ ਕਈ ਗੱਲਾਂ ਹੁੰਦੀਆਂ। ਪਰ ਵੀਰੇ ਟੈਕਸੀ ਵਾਲਾ ਧੰਦਾ ਥੋੜ੍ਹਾ ਟਾਈਮ ਹੀ ਚੱਲਣਾ, ਕਿਉਂਕਿ ਨਵੇਂ ਵੱਡੇ ਰੋਡ ਬਣੀ ਜਾਂਦੇ ਆ, ਅਤੇ ਮੇਰੇ ਹਿਸਾਬ ਨਾਲ ਤਾਂ ਆਉਣ ਵਾਲੇ ਟਾਈਮ 'ਚ ਲੋਕਾਂ ਨੇ ਆਪਦੀਆਂ ਗੱਡੀਆਂ ਲੈ ਜਾ ਕਰਨੀਆਂ। ਸਾਡੇ ਨੂੰ ਤਾਂ ਪੁੱਛਣਾ ਹੀ ਨਹੀਂ, ਜਿਹੜੇ ਹਾਲਾਤ ਬਣੀ ਜਾਂਦੇ। ਹਾਂ, ਤੁਹਾਨੂੰ ਇਹਦਾ ਲੱਗਦਾ? ਪਰ ਮੈਨੂੰ ਨਹੀਂ ਲੱਗਦਾ ਟੈਕਸੀ ਕਦੀ ਖਤਮ ਹੋਏਗੀ। ਫਰੈਸ਼ੀ ਭਾਜੀ, ਤੈਨੂੰ ਲੱਗਦਾ ਟੈਕਸੀ ਕਦੀ ਖਤਮ ਹੋਏਗੀ? ਨਹੀਂ ਭਾਜੀ, ਤਰੀਕੇ ਬਦਲ ਜਾਣਗੇ, ਪਰ ਮੈਨੂੰ ਲੱਗਦਾ ਕੰਮ ਰਹੇਗਾ, ਇੰਡਸਟਰੀ ਰਹੇਗੀ, ਲੋਕਾਂ ਦੇ ਤਰੀਕੇ ਬਦਲ ਜਾਣਗੇ। ਜਿੱਦਾਂ ਹੁਣ ਅੱਜ ਕੋਲ ਉਬਰ ਓਲਾ ਆ ਗਈ ਨਾ, ਉੱਦਾਂ ਦੀ ਚੀਜ਼ਾਂ ਹੋਰ ਅੱਗੇ ਹੋ ਜਾਣਗੀਆਂ। ਕੀ ਪਤਾ ਕੰਪਨੀਆਂ, ਅੱਜ ਕੱਲ੍ਹ ਕੰਪਨੀਆਂ ਪਰ ਪ੍ਰੋਫਿਟ ਸੋਚਦੀਆਂ ਨੇ, ਕੀ ਪਤਾ ਅੱਗੇ ਡਰਾਈਵਰਾਂ ਦਾ ਵੀ ਸੋਚਣ, ਡਰਾਈਵਰ ਮਿਲ ਕੇ ਕੋਈ ਆਪਣੀ ਯੂਨੀਅਨ ਬਣਾ ਦੇਣ। ਜਿੱਦਾਂ ਇੱਕ ਅਮੁਲ ਆ, ਤੁਹਾਨੂੰ ਪਤਾ ਇੰਡੀਆ 'ਚ ਚੱਲਦੀ ਹੈ ਨਾ ਦੁੱਧ ਵਾਲਿਆਂ ਦੀ, ਉੱਦਾਂ ਕੁਛ ਹੋ ਸਕਦਾ ਇਨ ਫਿਊਚਰ ਕੋਈ ਆਪਣੀ ਐਪ ਬਣ ਜਾਏ। ਹੁਣ ਜੇ ਤੁਹਾਡੇ ਨੇ ਯੂਰਪ 'ਚ ਆ ਭਾਜੀ, ਯੂਰਪ 'ਚ ਉਬਰ ਨਹੀਂ ਚੱਲਣ ਦਿੱਤੀ ਉਹਨਾਂ ਨੇ। ਮੈਂ ਦੇਖਿਆ ਕਿਤੇ ਵੀ ਯੂਰਪ 'ਚ ਉਬਰ ਨਹੀਂ ਹੈ, ਉਹਨਾਂ ਨੇ ਆਪਣੀ ਟੈਕਸੀ ਵਾਲਿਆਂ ਨੇ ਯੂਨੀਅਨ ਬਣਾ ਕੇ ਕੁਛ ਕੀਤਾ, ਅਤੇ ਸ਼ਾਇਦ ਮੈਨੂੰ ਲੱਗਦਾ ਫਿਊਚਰ ਤਾਂ ਰਹੇਗਾ। ਆਪਣੇ ਵੀ ਇਹ ਚੱਲ ਰਿਹਾ ਵੀਰੇ, ਵੈਸੇ ਓਲਾ ਉਬਰ ਦੇ ਉੱਤੇ ਥੋੜ੍ਹਾ ਬੰਦ ਕਰੀ ਜਾਂਦੇ ਆ, ਤਕਰੀਬਨ ਤਾਂ ਬੰਦ ਹੋ ਹੀ ਗਈ ਆ, ਅਤੇ ਥੋੜ੍ਹੀ ਬਹੁਤੀ ਵੀ ਰਹਿ ਗਈ ਆ। ਅਤੇ ਇਹਦਾ ਨੁਕਸਾਨ ਕੀ ਓਲਾ ਉਬਰ ਦਾ? ਚਲੋ ਮੈਂ ਸਮਝ ਗਿਆ ਇਹਨਾਂ ਨੂੰ, ਤੁਹਾਨੂੰ ਹੈ, ਪਬਲਿਕ ਨੂੰ ਨੁਕਸਾਨ ਹੈ ਇਹਦਾ ਉਬਰ ਓਲਾ ਦਾ? ਮਾਲਕਾਂ ਨੂੰ? ਪਬਲਿਕ ਨੂੰ ਤਾਂ ਕੋਈ ਨੁਕਸਾਨ ਨਹੀਂ ਵੀਰੇ। ਪਬਲਿਕ ਨੂੰ ਤਾਂ ਸਸਤੀ ਗੱਡੀ ਮਿਲਦੀ ਹੈ, ਮੈਂ ਕਹਿ ਲਓ, ਹੈ ਨਾ। ਅਤੇ
ਮੰਨ ਲਓ ਸਾਡੇ ਵਰਗਿਆਂ ਨੂੰ ਨੁਕਸਾਨ ਆ। ਬਾਕੀ ਪਿੰਡਾਂ ਦੇ ਵਿੱਚ ਤਾਂ ਓਲਾ ਉਬਰ ਵੈਸੇ ਹੀ ਨਹੀਂ ਚੱਲਦੀ, ਪਿੰਡਾਂ 'ਚ ਤਾਂ ਵੈਸੇ ਹੀ ਲਿਜਾਣਾ ਪੈਂਦਾ, ਆਪਣੇ ਵਰਗੇ ਨੂੰ ਹਾਇਰ ਕਰਕੇ ਲਿਜਾਣਾ ਪੈਂਦਾ। ਅਤੇ ਬਾਕੀ ਹੁਣ ਤਾਂ ਐਪ ਉਪ ਬਥੇਰੇ ਆ ਗਏ ਵੀਰੇ, ਅੱਜ ਕੱਲ੍ਹ ਸਾਰਾ ਹਰੇਕ ਬੰਦੇ ਦਾ ਨੈਟਵਰਕ ਆ। ਬਾਕੀ ਤਕਰੀਬਨ ਪਿੰਡਾਂ ਦੇ ਵਿੱਚ ਹਰੇਕ ਥਾਂ ਕੋਈ ਨਾ ਕੋਈ ਗੱਡੀਆਂ ਹੈਗੀਆਂ ਹੀ ਆ। ਤੁਹਾਡੀ ਯੂਨੀਅਨ ਹੈ? ਮੇਰਾ ਹਾਂਜੀ ਯੂਨੀਅਨ ਹੈਗੀ ਆ। ਹਾਂਜੀ ਠੀਕ, ਕੰਮ ਕਰਦੇ ਯੂਨੀਅਨ ਦੇ ਵਿੱਚ ਤੁਹਾਡੇ? ਕਦੀ ਸੁਣਵਾਈ ਹੁੰਦੀ? ਸੁਣਿਆ ਯੂਨੀਅਨ ਸੁਣਵਾਈ, ਹਾਂਜੀ ਪੂਰੀ ਸੁਣਵਾਈ ਆ ਜੀ। ਪੰਜਾਬ ਦੇ ਵਿੱਚ ਆਜ਼ਾਦ ਟੈਕਸੀ ਯੂਨੀਅਨ ਆ, ਉਹਨਾਂ ਦੇ ਵਿੱਚ ਸਾਰੇ ਬੰਦਿਆਂ ਦੀ ਫੁੱਲ ਸੁਣਵਾਈ ਆ, ਅਤੇ ਪੂਰਾ ਵੱਡੇ ਲੈਵਲ ਦੀ ਯੂਨੀਅਨ ਆ ਉਹ। ਹਾਂਜੀ, ਉਹ ਜਿਹੜਾ ਵੀ ਕੋਈ ਪ੍ਰੋਬਲਮ ਆਉਂਦੀ ਆ ਟੈਕਸੀ ਡਰਾਈਵਰਾਂ ਨੂੰ, ਅਤੇ ਉਹ ਪਹਿਲ ਦੇ ਆਧਾਰ 'ਤੇ ਮੂਹਰੇ ਹੋ ਕੇ ਹੱਲ ਕਰਾਉਂਦੇ ਆ ਬੰਦੇ। ਕਦੀ ਐਮਰਜੈਂਸੀ ਫੋਨ ਆਇਆ ਵੀ ਭਾਜੀ ਬੰਦਾ ਸਾਡਾ ਕੋਠੇ ਤੋਂ ਡਿੱਗ ਗਿਆ ਜਾਂ ਹਾਰਟ ਅਟੈਕ ਆ ਗਿਆ, ਅਤੇ ਤੁਸੀਂ ਮਰੀਜ਼ ਨੂੰ ਹਸਪਤਾਲ ਲੈ ਕੇ ਗਏ ਹੋਵੋ ਅਤੇ ਉਹ ਵਿਚਾਰਾ ਮਰ ਗਿਆ ਹੋਵੇ, ਫਿਰ ਤੈਨੂੰ ਘਰ ਆ ਕੇ ਸੁਪਨਿਆਂ 'ਚ ਉਹਨੇ ਸਤਾਇਆ ਹੋਵੇ ਕਿ ਤੂੰ ਤੇਜ਼ ਗੱਡੀ ਨਹੀਂ ਚਲਾਈ, ਤੇਰੇ ਕਰਕੇ ਮੈਂ ਮਰਿਆ, ਭੂਤ ਬਣ ਗਿਆ? ਹਾਂਜੀ, ਨਹੀਂ ਐ ਤਾਂ ਨਹੀਂ ਕੋਈ ਕਦੇ ਹੋਇਆਗਾ, ਤੇ ਪਰ ਮਹਿਸੂਸ ਨਹੀਂ ਕਰਨਾ ਚਾਹੀਦਾ ਆਪਾਂ ਨੂੰ। ਹਾਂਜੀ, ਪਰ ਇਹ ਮਹਿਸੂਸ ਤਾਂ ਹੁੰਦਾ ਹੀ ਆ। ਮੰਨ ਲਓ ਜੇ ਕਿਸੇ ਨਾਲ ਕੋਈ ਹਾਦਸਾ ਹੋ ਜੇ ਤੇ ਮਹਿਸੂਸ ਤਾਂ ਹੁੰਦਾ ਹੀ ਆ। ਤੇ ਪਰ ਕਹਿ ਲਓ ਵੀ ਆਪਣਾ ਲੇਟ ਹੋ ਜਾਈਏ, ਆਪ ਦੇ ਆਪ ਨੂੰ ਹੁੰਦਾ ਯਾਰ ਵੀ ਜੇ ਉਹਨੂੰ ਖਿੱਚ ਕੇ ਲੈ ਜਾਂਦੇ। ਪਰ ਮੈਂ ਕਦੇ ਸੋਚਿਆ ਨਹੀਂ ਗਾ, ਆਪਾਂ ਜੇ ਕੋਈ ਇਹੋ ਜਿਹਾ ਆ ਜਾਏ ਤਾਂ ਪਹਿਲ ਦੇ ਆਧਾਰ 'ਤੇ ਜਾਈਦਾ ਵੀਰੇ, ਵੀ ਆਪ ਜਿੰਨਾ ਹੋ ਜੇ ਵੀ ਉਵੇਂ ਹਫੜਾ ਦਫੜੀ ਚਲੇ ਜਾਓ, ਹੈ ਨਾ। ਅਤੇ ਤਕਰੀਬਨ ਕੋਈ ਹਜੇ ਤੱਕ ਇਹੋ ਜਿਹੀ ਹੋਈ ਵੀ ਨਹੀਂ ਗੀ ਕੋਈ ਚਾਂਸ ਵੀ ਕੋਈ ਦੀ ਡੈਥ ਹੋ ਗਈ ਹੋਵੇ। ਅਤੇ ਹਾਂ, ਪਰ ਐਮਰਜੈਂਸੀ ਗਿਆ ਬਹੁਤ ਆ ਰਹੀ, ਇਹ 'ਚ ਕੋਈ ਗੱਲ ਨਹੀਂ। ਥੋੜ੍ਹੇ ਚਿਰ ਪਹਿਲਾਂ ਇੱਕ ਫਿਲਮ ਦੇਖੀ ਸੀ ਟੈਕਸੀ ਨੰਬਰ 9211, ਉਹਦੇ 'ਚ ਇੱਕ ਸੀਨ ਆ ਬਈ ਟੈਕਸੀ ਦਾ। ਉਹ ਬੰਦੇ ਨੇ ਨਾ ਕਦੇ ਬਹੁਤ ਛੇਤੀ ਪਹੁੰਚਣਾ ਹੁੰਦਾ ਅਤੇ ਉਹ ਨਾ ਉਹਨੂੰ ਕਹਿੰਦਾ ਜਲਦੀ ਪਹੁੰਚਾ, ਉਹ ਪਹੁੰਚਾ ਨਹੀਂ ਸਕਦਾ, ਉਹ ਪੈਸੇ ਰੱਖੀ ਜਾਂਦਾ, ਆਹ ਲੈ 500 ਰੁਪਈਆ ਹੋਰ, ਸਪੀਡ ਹੋਰ ਖਿੱਚ, ਉਹ ਫਿਰ ਖਿੱਚਦਾ 500 ਰੁਪਈਆ ਹੋਰ। ਇੱਦਾਂ ਕਦੇ ਹੋਇਆ ਕਿਸੇ ਨੇ ਕਿਹਾ ਯਾਰ ਮੈਨੂੰ ਬਹੁਤ ਜਲਦੀ ਦਿੱਲੀ ਪਹੁੰਚਣਾ, ਤੂੰ ਬਸ ਮੇਰੇ ਕੋਲ ਜਿੰਨੇ ਪੈਸੇ ਲੈਣੇ ਲੈ ਲਾ, ਮੈਨੂੰ ਪਹੁੰਚਾ ਦੇ ਬਸ? ਹੋਇਆ ਵੀਰੇ ਯਾਰ, ਇੱਕ ਵਾਰੀ ਬੰਦਾ ਲੇਟ ਹੀ ਗਿਆ ਸੀਗਾ, ਅਤੇ ਪੈਸਿਆਂ ਦੀ ਤਾਂ ਨਹੀਂ, ਚਲੋ ਪੈਸੇ ਤਾਂ ਮਜਬੂਰੀ ਹੁੰਦੀ ਆ, ਹੈ ਨਾ, ਪੈਸੇ ਦਾ ਪਿੱਛੇ ਤਾਂ ਆਪਾਂ ਕਦੇ ਕੀਤਾ ਨਹੀਂ ਗਾ। ਅਤੇ ਪਰ ਮੇਰਾ ਨੁਕਸਾਨ ਜ਼ਰੂਰ ਹੋਇਆ ਸੀ ਉਹਦੇ 'ਚ। ਮੇਰੇ 2 ਚਲਾਨ ਹੋ ਗਏ ਸੀ ਓਵਰ ਸਪੀਡ ਦੇ। ਬੰਦਾ ਪਹਿਲਾਂ ਹੀ ਲੇਟ ਤੁਰਿਆ, ਹੈ ਨਾ, ਕੋਈ ਉਹਦੀਆਂ ਸੀਗੀਆਂ, ਤੁਹਾਨੂੰ ਪਤਾ ਕਈ ਵਾਰੀ ਨਿਕਲਦੇ ਨਹੀਂ। ਅੱਜ ਕੱਲ੍ਹ ਪਤਾ ਕੀ ਗੱਲ ਆ ਵੀਰੇ, ਅਗਲਾ ਨਾ ਮੈਪ ਲਾ ਲੈਂਦਾ ਵੀ ਮੈਪ 'ਤੇ ਦੇਖ ਲੈਂਦਾ ਵੀ ਦਿੱਲੀ ਖਣੀ 5 ਘੰਟਿਆਂ 'ਚ ਚਲੇ ਜਾਣਾ, ਪਰ ਜੇ ਮੈਕਸੀਮਮ ਦੇਖਿਆ ਜਾਵੇ 7-8 ਘੰਟੇ ਲੱਗਦੇ ਆ। ਠੀਕ ਆ ਨਾ, ਬੰਦੇ ਨੇ ਯਾਰ ਚਾਹ ਪਾਣੀ ਪੀਣਾ ਜਾਂ ਰੋਟੀ ਖਾਣੀ, ਕਈ ਵਾਰੀ ਵੈਸੇ ਹੀ ਕੋਈ ਟ੍ਰੈਫਿਕ ਪੈ ਗਿਆ, ਹੈ ਨਾ, ਅਤੇ ਉਹ ਬੰਦਾ ਨਿਕਲਿਆ ਹੀ ਨਹੀਂ। ਮੈਨੂੰ ਕਹਿੰਦਾ ਬਾਅਦ 'ਚ ਕਰੇ ਬਾਈ ਛੇਤੀ ਚੱਲ ਛੇਤੀ ਚੱਲ। ਮੈਂ ਕਿਹਾ ਯਾਰ ਹੁਣ ਮੈਂ ਇਹਨੂੰ ਛੇਤੀ ਕਿੱਥੇ ਕਰਾਂ, ਅਤੇ ਛੇਤੀ 'ਚ ਮੇਰੇ 2-2000 ਦੇ 2 ਚਲਾਨ ਹੋ ਗਏ। ਅਤੇ ਪਰ ਉਹਨੂੰ ਤਾਂ ਮੈਂ ਕੋਈ ਕਹਿ ਨਹੀਂ ਸਕਦਾ ਸੀ। ਮੈਂ ਕਿਹਾ ਚੱਲ ਯਾਰ ਬੰਦੇ ਨੂੰ ਟਾਈਮ 'ਤੇ ਲਾ ਦਈਏ, ਅਤੇ ਪੈਸੇ ਪੂਸਿਆਂ ਵਾਲੀ ਤਾਂ ਗੱਲ ਕਦੇ ਹੋਈ ਨਹੀਂ। ਪਰ ਬੰਦੇ ਮੈਨੂੰ ਬਹੁਤ ਚੰਗੇ ਮਿਲੇ ਆ, ਅਤੇ ਵਿਚਾਰੇ ਕਈ ਵਾਰੀ ਪੈਸੇ ਵੱਧ ਵੀ ਦੇ ਜਾਂਦੇ ਆ, ਇਹ ਜੀ ਗੱਲ ਨਹੀਂ। ਬਹੁਤ ਚੰਗੇ ਚੰਗੇ ਬੰਦੇ ਬੈਠੇ ਆ, ਕਰ ਮਾੜੇ ਵੀ ਮਿਲੇ ਆ ਕਈ ਵਾਰੀ। ਬਾਕੀ ਇੱਕ ਡਰਾਈਵਰਾਂ ਦੀ ਨਾ ਸ਼ਾਇਰੀ ਨਾਲ ਬੜਾ ਪਿਆਰ ਏ। ਜੁੱਤੀ ਝਾੜ ਕੇ ਚੜੀ ਮਟਿਆਰੇ, ਬੜੀ ਵੱਖਰੀ ਸ਼ਾਇਰੀ ਲਿਖੀ ਹੁੰਦੀ। ਤੁਸੀਂ ਵੀ ਲਿਖਾਈ ਗੱਡੀ ਦੇ ਪਿੱਛੇ ਕੋਈ ਸ਼ਾਇਰੀ ਸ਼ੁਰੀ? ਵੀਰੇ ਉਹ ਟਾਈਮ ਦੇ ਨਾਲ ਚੀਜ਼ਾਂ ਬਦਲ ਜਾਂਦੀਆਂ ਨਾ। ਹੁਣ ਜਿੱਦਾਂ ਪਹਿਲਾਂ ਲਿਖਾਈਆਂ ਹੁੰਦੀਆਂ ਸੀ, ਹੁਣ ਉਹ ਚੀਜ਼ਾਂ ਮਤਲਬ ਕਹਿ ਲਓ ਵੀ ਨਹੀਂ ਵਧੀਆ ਲੱਗਦੀਆਂ ਗੀਆਂ, ਅਤੇ ਨਾ ਹੀ ਹੁਣ ਕਦੇ ਆਪਾਂ ਕਿਹਾ ਕਿਸੇ ਨੂੰ। ਉਹ ਪਹਿਲਾਂ ਗਾਣਿਆਂ ਦੇ ਵਿੱਚ ਆਉਂਦੀਆਂ, ਪਹਿਲਾਂ ਬਹੁਤ ਸੋਹਣੀਆਂ ਲੱਗਦੀਆਂ ਸੀ, ਪਹਿਲਾਂ ਪੁਰਾਣੇ ਬੰਦੇ ਬਹੁਤ ਲਿਖਾਉਂਦੇ ਰਹੇ ਆ। ਹੁਣ ਤਾਂ ਇੱਦਾਂ ਵੀ ਸਿੰਪਲ ਹੀ ਗੱਡੀਆਂ ਬਾਹਲੀਆਂ ਸੋਹਣੀਆਂ ਲੱਗਦੀਆਂ, ਵੀ ਮਿਹਰ ਕਰੀ ਦਾਤਿਆ ਜਾਂ ਨਿਰਭਉ ਨਿਰਵੈਰ, ਜਿਹੜੀਆਂ ਇਹ ਚੀਜ਼ਾਂ ਚੱਲਦੀਆਂ ਜ਼ਿਆਦਾਤਰ ਇਹੀ ਲਿਖਾਉਂਦੇ, ਕੋਈ ਬਾਹਲੀ ਵੱਡੀਆਂ ਚੀਜ਼ਾਂ ਕੋਈ ਨਹੀਂ ਲਿਖਾਉਂਦਾ। ਹਾਂ, ਨਹੀਂ ਪਹਿਲਾਂ ਤੇ ਬੜਾ ਪਰਾਂਦਾ ਲਟਕਾਉਂਦੇ ਸੀ ਗੱਡੀ ਦੇ ਥੱਲੇ, ਨਿੰਬੂ, ਬੜਾ ਕੁਛ ਹਾਰ ਸ਼ਿੰਗਾਰ ਕਰਦੇ ਹੁੰਦੇ ਸੀ। ਜੋ ਟਾਟਾ ਸੁਮੋ ਚੱਲਦੀਆਂ ਹੈ, ਕੁਐਲਸ ਚੱਲਦੀ ਹੁੰਦੀ ਸੀ। ਪਰ ਹੁਣ ਵਾਕਈ ਜ਼ਮਾਨਾ ਬੜਾ ਬਦਲ ਗਿਆ। ਉਹਦੀ ਵਜ੍ਹਾ ਇਹ ਵੀ ਹੈ ਕਿ ਕਿਉਂਕਿ ਗੱਡੀਆਂ ਦੇ ਵਿੱਚ ਹੁਣ ਪਹਿਲਾਂ ਕੰਪਨੀਆਂ ਹੀ ਬੜੇ ਸੋਹਣੇ ਸੋਹਣੇ ਡਿਜ਼ਾਈਨ ਪਾ ਕੇ ਭੇਜਦੀਆਂ ਨੇ, ਬਣਾ ਕੇ ਭੇਜਦੀਆਂ, ਜਿਹੜੀ ਲੋੜ ਹੀ ਨਹੀਂ ਪੈਂਦੀ। ਹਾਂਜੀ ਨਹੀਂ, ਪਰਾਂਦੀ ਤਾਂ ਹੁਣ ਵੀ ਲਿਸ਼ਕਾਉਂਦੇ ਆ। ਹਾਂ ਵੀਰੇ, ਤੁਸੀਂ ਕੋਈ ਆਪਣਾ ਨੰਬਰ ਦੇ ਦਿਓ, ਤੁਹਾਨੂੰ ਕੋਈ ਵੀਰ ਭੈਣ ਕੰਟੈਕਟ ਕਰ ਲੈਣਗੇ, ਫਿਰ ਆਪਾਂ ਸਮਾਪਤੀ ਕਰੀਏ ਪੋਡਕਾਸਟ। ਹਾਂਜੀ ਵੀਰੇ, ਮੇਰਾ ਇੰਦਰ ਦੇ ਨਾਂ 'ਤੇ, ਇੰਦਰ ਟੂਰ ਐਂਡ ਟਰੈਵਲ ਦੇ ਨਾਂ 'ਤੇ ਮੇਰਾ ਇੰਸਟਾਗ੍ਰਾਮ 'ਤੇ ID ਆ, ਅਤੇ ਪਰਸਨਲ ਮੇਰਾ ਨਾਮ ਪਰਮਿੰਦਰ ਸਿੰਘ ਮਾਨ ਆ, ਅਤੇ ਮੇਰਾ ਪਰਸਨਲੀ ਨੰਬਰ ਹੈਗਾ ਵਾ 9700700003। ਪੂਰੇ ਇੰਡੀਆ 'ਚ? ਹਾਂਜੀ, ਪੰਜਾਬ ਇੰਡੀਆ ਤੋਂ ਕਿਤੇ ਵੀ ਮੰਨ ਲਓ ਗੱਡੀ ਦੀ ਹੈਗੀ ਸਹੂਲਤ ਆਪਣਾ, ਕਿਉਂਕਿ ਕੰਟੈਕਟ ਬਹੁਤ ਸੋਹਣਾ ਬਣ ਗਿਆ 3-4 ਸਾਲਾਂ ਦੇ ਵਿੱਚ। ਅਤੇ ਆਪਾਂ ਕਿਤੇ ਵੀ ਗੱਡੀ ਬੰਦੇ ਨੂੰ ਚਾਹੀਦੀ ਆ, ਜੇ ਕਿਸੇ ਨੂੰ ਪਿੰਡ 'ਚ ਚਾਹੀਦੀ ਆ 1 ਘੰਟੇ ਦੇ ਅੰਦਰ ਜਾਂ ਏਅਰਪੋਰਟ 'ਤੇ ਚਾਹੀਦੀ ਆ ਤਾਂ ਉਹਨੂੰ 15 ਮਿੰਟਾਂ ਦੇ ਵਿੱਚ ਗੱਡੀ ਮੰਨ ਲਓ ਆਪਾਂ ਪ੍ਰੋਵਾਈਡ ਕਰਾ ਦਿਆਂਗੇ ਕਿਸੇ ਵੀ ਏਅਰਪੋਰਟ 'ਤੇ। ਠੀਕ ਹੈ ਰਾਸ਼ੀ ਭਾਜੀ, ਜਦੋਂ ਇੰਡੀਆ ਜਾਣਾ ਭਾਜੀ ਦੀ ਗੱਡੀ ਕਰਾਇਓ ਜ਼ਰੂਰ ਭਾਈ, ਜ਼ਰੂਰ ਕਰਾਵਾਂਗੇ। ਨਾਲੇ ਵਧੀਆ ਗੱਲਾਂ ਬਾਤਾਂ, 4-5 ਗੱਡੀਆਂ ਰੱਬ ਹੋਰ ਦੇਵੇ।
ਹਾਂਜੀ ਹਾਂਜੀ, ਨਹੀਂ ਕੰਮ ਬਹੁਤ ਆਪਣਾ ਠੀਕ ਹੈ ਵੀਰੇ ਕੰਮ। ਚੰਗੇ ਦੇਣ, ਡਰਾਈਵਰ ਚੰਗੇ ਦੇਵੇ ਜਿਹੜੇ ਟੰਕੇ ਨਾਲ ਲਾਉਣ ਵਿੱਚ। ਬਾਈ ਪੰਗਾ ਇਹੀ ਪੈਂਦਾ ਨਾ, ਡਰਾਈਵਰ ਚੰਗੇ ਵੈਸੇ ਵਧੀਆ ਮਿਲਦੇ ਮੁੰਡੇ ਅੱਜ ਕੱਲ੍ਹ, ਨਵੇਂ ਮੁੰਡੇ ਵੈਸੇ ਵਧੀਆ ਹੀ ਆ ਜੀ। ਭਾਈ ਏਦਾਂ ਹੀ ਕਰਦੇ ਆਪਾਂ ਪੋਡਕਾਸਟ ਦਾ ਹਨਾ ਸਮਾਪਤੀ ਕਰਦੇ ਹਾਂ ਤੇ ਮਿਲਦੇ ਹਾਂ ਅਗਲੇ ਪੋਡਕਾਸਟ 'ਚ ਹਨਾ। ਆਪਾਂ ਇਹ ਕੋਸ਼ਿਸ਼ ਸਾਡੀ ਪੋਡਕਾਸਟ ਕਰਨ ਦੀ ਕਿ ਆਪਾਂ ਸਾਰੇ ਵੀ ਆਮ ਜਿੰਨੇ ਵੀ ਕਿੱਤੇ ਨੇ ਉਹਨਾਂ ਸਾਰਿਆਂ ਦੇ ਬੰਦੇ ਲੈ ਕੇ ਆਈਏ। ਤੇ ਭਾਈ ਤੋਂ ਸ਼ੁਰੂਆਤ ਕੀਤੀ ਹੈ ਤੇ ਤੁਹਾਨੂੰ ਸ਼ਾਇਦ ਪਸੰਦ ਆਇਆ ਹੋਊਗਾ। ਫਿਰ ਬੁਲਾ ਦਿਓ ਫਤਿਹ ਸਾਰੇ ਜਣੇ। ਤੇ ਅਗਲਾ ਵੀ ਦੱਸਿਓ ਵੀ ਕਿਹੜੇ ਪ੍ਰੋਫੈਸ਼ਨ ਵਾਲੇ ਬੰਦੇ ਨੂੰ ਲੈ ਕੇ ਆਈਏ, ਤੇ ਜੇ ਤੁਹਾਡਾ ਕੋਈ ਫੇਵਰੇਟ ਹੈ ਬੰਦਾ ਉਹਦਾ ਵੀ ਨਾਂ ਕਮੈਂਟ ਕਰਕੇ ਦੱਸ ਦਿਓ। ਵੈਸੇ ਜਿਹੜੇ ਤੁਸੀਂ ਰეკਮੈਂਡ ਨਹੀਂ ਸਾਨੂੰ ਕਰਦੇ ਹੁੰਦੇ ਵੀ ਭਾਜੀ ਆਹ ਬੰਦੇ ਨੂੰ ਲੈ ਕੇ ਆਓ, ਬੰਦੇ ਨੂੰ ਲੈ ਕੇ, ਉਹ ਤੇ ਬੰਦੇ ਜਵਾਬ ਹੀ ਨਹੀਂ ਸਾਨੂੰ ਦਿੰਦੇ। ਸਾਨੂੰ ਜਵਾਬ ਦਿੰਦੇ ਨੇ ਆਮ ਬੰਦੇ, ਤੇ ਅਸੀਂ ਆਮ ਬੰਦੇ ਹੀ ਹੁਣ ਲੈ ਕੇ ਆਇਆ ਕਰਨੇ। ਠੀਕ ਹੈ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਫਰੈਸ਼ੀ ਭਾਜੀ। ਲੋ ਜੀ ਠੀਕ ਹੈ ਫਰੈਸ਼ੀ ਭਾਜੀ, ਸੋਹਣਾ ਆ ਗਿਆ ਭਾਜੀ।